लो जी अज नहीं गोल्फ खेडी जानी साडा फोन ता आफ्टरनून च मीन दसी जांदा फिर की करांगे तुहाडी सेवा करांगे चुप करो जी सवेरे ही शुरू हो जाने हो चाचा जी करेले दा जूस आ टेस्ट जे करा के मैं ता पंगा ही ले लिया पता नहीं की पियोंगे चुप करके पी लो तुहानू किन्ने वारी आखे मैं चंगा पला पावे मिट्टी दी ट्राली लुआ के वेख लो कई नाल चाचा जी हुन तोड़ी नी टॉक कर दी चलनी है चुप चाप पी लो चंगा भाई पी लेने और नाले रुपिंदर नू आवाज मार दी सरदारनी दे लाडले नू गरेवाल साहब मेरी कल्ली दा ते लाडला नहीं ना काली खा दी है आजूगा ओए आहो ਉਹਨੇ ਕਿਹੜਾ ਦਫ਼ਤਰ ਜਾਣਾ ਹੈ ਗੁੱਡ ਮਾਰਨਿੰਗ ਮਾਮ ਗੁੱਡ ਮਾਰਨਿੰਗ ਬੇਟਾ ਹਾਂਜੀ ਡੈਡ ਗੁੱਡ ਮਾਰਨਿੰਗ ਲੈ ਆ ਵੀ ਚੰਨੋ ਪਰੌਂਠੇ ਛਾੜੇ ਲਿਆ ਨਾਲੇ ਮੱਖਣ ਵੀ ਲੈ ਆਈ ਡੈਡ ਤੁਸੀਂ ਤਾਂ ਪਾਓ ਆਪਣੀ ਕੋਲੀ ਚ ਕੰਦਮੂਲ ਸਵੇਰੇ ਸਵੇਰੇ ਪਿਓ ਤੇ ਤਵਾ ਤੁਸੀਂ ਨਹੀਂ ਲੈ ਸੀ ਮੇਤੇ ਕਹਿੰਦੇ ਇਹਨੇ ਕਿਹੜਾ ਦਫ਼ਤਰ ਜਾਣਾ ਬੋਲੋ ਹੁਣ ਚੁੱਪ ਕਿਉਂ ਕਰਕੇ ਲੈ ਬੋਲਣਗੇ ਕੀ ਇਹਨਾਂ ਸਾਨੂੰ ਕੰਮ ਕਰਨ ਜੋਗਾ ਛੱਡਿਆ ਹੀ ਨਹੀਂ ਇੰਨਾ ਬਣਾਤਾ ਕਿ ਚਾਰ ਪੁਸ਼ਤਾਂ ਵੀ ਬਹਿ ਕੇ ਖਾਈ ਜਾਣ ਤਾਂ ਨਹੀਂ ਮੁੱਕਦਾ ਓਏ ਐਸ਼ ਕਰ ਓਏ ਪਿਓ ਦੇ ਸਿਰ ਤੇ ऐश तो फुल करी दी है जी थोड़े सिर से डक्का तोड़ना नहीं नक्का मोड़ना नहीं ओए किसे बाहरले मुल्क दा ही गेड़ा छेड़ा मारिया क्यों जावा एवी आह परौंठे परौंठे बना बना कौन खवाऊगा बाहर प्यारा नू तुहानू नहीं मिलदा तुसी अपने कॉर्नफ्लेक्स खाओ हाँ पोली दस की बनिया जिथे रुपिंदर दे साग दी गल तोरी सी ना हाँ उथे गल नहीं बननी ओ ता मासी एनआरआई मुंडा पाल दे है हद होगी आप ता कदी मोगा नहीं टप्पे ते कुड़ी ले मुंडा पाल दे ने एनआरआई जवाब दे दे साडे वल्लो मैं नहीं व्याहना मुंडा उथे वड्डे आए कीदा सी आजकल जेनू देखो ओनू बाहर दा बुखार चढ़िया होया कहंदे ने मुंडा एनआरआई चाहिदा है क्यों पंजाब दे मुंडिया नू खुरक पई वी है राइट पेड़ा नू जुकाम हो गया है मेरे मुंडे नू ना कह के उन्होंने अपनी किस्मत नू ताला हमेशा ली ला ले मेरा मुंडा चाहे तो 50 एनआरआई दो एम्प्लॉई रख ले है ना क्यों है? मैं किया था सी जे तू बाहर गया हुंदा ता कुड़ियां वाले तेरे मगर मगर तुरे फिर दे डैड है थोड़ा किसे कुड़ी नाल भी ब्याह करा सकदे मैं ता उस कुड़ी नाल ब्याह कराऊंगा जिनू मैं वेखा ते ते की होए तोते उठ जान ओए ध्यान नाल पुत ਇਹ ਤੋਤੇ ਉਡਾਉਣ ਵਾਲੀਆਂ ਨਾ ਬੰਦੇ ਨੂੰ ਤੋਤਾ ਬਣਾ ਕੇ ਪਿੰਜਰੇ ਚ ਡੱਕ ਲੈਣੀ ਹੈ ਅੱਛਾ ਵਾਟ ਡੂ ਯੂ ਮੀਨ ਕੀ ਮਤਲਬ ਹੈ ਤੁਹਾਡਾ ਮਤਲਬ ਹੈ ਕਿ ਮਮ ਨੇ ਤੁਹਾਨੂੰ ਪਿੰਜਰੇ ਚ ਪਾ ਕੇ ਰੱਖਿਆ ਓ ਮੈਂ ਥੋੜੀ ਆਖਿਆ ਯਾਰ ਹੈ ਇੱਕ ਤਾਂ ਤੁਹਾਡਾ ਸਾਰਾ ਟਾਈਮ ਖਿਆਲ ਰੱਖਦੀ ਉਪਰੋਂ ਮੈਨੂੰ ਇਹੋ ਜਿਹੀਆਂ ਗੱਲਾਂ ਸੁਣਾਉਂਦੇ ਹੋ ਲੈ ਦੱਸ ਰੋ ਜੀ ਮੈਂ ਨਹੀਂ ਤੇਰਾ ਖਿਆਲ ਰੱਖਦਾ ਮੇਰੀ ਇਹ ਤੋਤੀਏ ਬੇਟਾ ਕਿੱਥੇ ਜਾ ਰਿਹਾ ਇਨ ਸਰਚ ਆਫ ਤੋਤੇ ਉਡਾਉਣ ਵਾਲੀ ਗੁੱਡ ਲੱਕ ਜੀਤ ਜਗਾੜੀ ਇਹ ਕੀ ਸੱਪ ਕੱਢ ਰਹੇ ਓ ਹੈਲੋ ਮਿਸਟਰ ਪਹਿਲਾਂ ਤੁਸੀਂ ਆ ਫਾਰਮ ਫਿਲ ਕਰੋ ਫੇਰ ਤੁਹਾਨੂੰ ਮਿਲਾਵਾਂਗੇ ਸਰ ਨਾਲ ਸਰ ਹੋਊਗਾ ਤੇਰਾ ਮੇਰਾ ਤਾਂ ਯਾਰ ਹੈ ਓ ਬੱਲੇ ਬੱਲੇ ਕੱਲੇ ਕੱਲੇ ਬਣਾ ਲੈ ਜੋੜਾ ਹੱਥ ਮਿਲਾ ਹੱਥ ਨੂੰ ਵੀ ਛੱਡ ਪਤੰਦਰਾ ਤੂੰ ਜੱਫੀ ਪਾ Good to see you after so long, Same buddy. ਬਾਲਾ ਜਗਾੜ ਲੈ ਵੇਖ ਲੈ ਲੱਗੀਆਂ ਰੌਣਕਾਂ ਨਹੀਂ ਪੂਰੀਆਂ ਹਾਂ ਓਹੋ ਆ ਕੀ ਹੈ ਸਿੱਧਾ ਉਹ ਮੈਨੂੰ ਪੈ ਗਿਆ ਇਹ ਨਕਲੀ ਹੈ ਨਾ ਨਾ ਬਿਲਕੁਲ ਅਸਲੀ ਓਬਾਮਾ ਆਪਾਂ ਹੀ ਨਕਲੀਆਂ ਭੇਜਿਆ
मित्र प्यार पूरी दुनिया अपने हथा हेठ आ ਗਲੋਬ ਦੇ ਉੱਤੇ ਨਾ ਅੱਖਾਂ ਮੀਟ ਕੇ ਜਿਹੜੇ ਮਰਜ਼ੀ ਮੁਲਕ ਤੇ ਉਂਗਲੀ ਰੱਖਦੇ ਕਿੱਥੋਂ ਦੀ ਕਰਨਿਆ ਚਾਹੀਦੀ ਹੈ ਤੂੰ ਤਾਂ ਵੈਸੇ ਵੀ ਪਤੰਦਰਾ ਹੀਰੋ ਮਟੀਰੀਅਲ ਆ ਸਾਡਾ ਤੈਨੂੰ ਤਾਂ ਜਹਾਜ਼ ਦੀ ਵੀ ਲੋੜ ਨਹੀਂ ਪੈਣੀ ਅਗਲੀ ਨੇ ਹੱਥਾਂ ਤੇ ਚੱਕ ਕੇ ਲੈ ਜਾਣਾ ਆ ਸਾਰੀਆਂ ਫੋਟੋਆਂ ਬਾਹਰਲੀਆਂ ਦੀ ਆਈਆਂ ਛਾਂਟ ਲਾ ਕੋਈ ਚੂਚਕ ਦੀ ਬੇਟੀ ਬਾਹਰ ਤਾਂ ਮੈਂ ਜਦ ਮਰਜ਼ੀ ਨਿਕਲ ਜਾਵਾਂ ਘਰ ਦੇ ਇਕੱਲੇ ਪੈ ਜਾਣਗੇ हेलो किधर निकल गए जवाना बायर ही हो गए आ कॉफी गर्मा गर्म आई सी कोल्ड ड्रिंक बना ली तोते उड़ गया भाई इन्ने साल दे जिन्हों लभदा सी ओ लभ गई अच्छा ले असी भी देखी केड़ी हूर परी है जिन्हें साडे यार दे तोते उड़ा ले वो ये तो देसन है इधर ली फिर तो बन गई गल रेस तो पैर चक ब्रेक ला इंजन ठंडा रख का क्यों कदे तो सीधे रहा तुर पिया कर कॉलेज भी नॉन मेडिकल ना पंगा ले ले सी मुड़ के सपलियां देंदा रह गया सी ना अब फिर गलत चीज ते हाथ रखी जन ओ पहली बारी किसे सही चीज नु हाथ लाया तू गलत रखी जन ओ भाई एदा प्यो ना अपनी कुड़ी किसे एनआरआई मंगते नाल ब्याह दूगा इधर ले राजे नु भी ना ओ एड्डी केड़ी गल है तू एदा ना टिकाना दे मेनू मैं देखदा चल भाई जे इन्ना ही पिछे पै गए फिर ना पता भी पिछे लिखिया होया तो चक लो दिशा ढिलों डॉक्टर ऑफ दिलीप सिंह ढिलों पिंड खेड़ी 98152 9359 यार तो फिर चले किधर दिशा वाल रुपिंदर ਜੇ ਕੁੜੀ ਤੈਨੂੰ ਪਸੰਦ ਹੈ ਨਾ ਤੇ ਮੈਨੂੰ ਵੀ ਪਸੰਦ ਹੈ ਕੀ ਨਾਂ ਹੈ ਉਹਦਾ ਕਿੱਥੇ ਦੀ ਹੈ ਦਿਸ਼ਾ ਢਿੱਲੋਂ ਡਾਕਟਰ ਆਫ ਦਿਲੀਪ ਸਿੰਘ ਢਿੱਲੋਂ ਪਿੰਡ ਐਂਡ ਆਖਾਂ ਨਖੇੜੀ ਆ ਨਾਲ ਪੇ ਲੈ ਬਈ ਸਰਦਾਰ ਨਹੀਂ ਹੈ ਮੁੰਡੇ ਦੇ ਰੰਗ ਟੰਗ ਦੱਸ ਰਹੇ ਹੈ ਕਿ ਤੈਨੂੰ ਇਸੇ ਕੁੜੀ ਤੋਂ ਪਾਣੀ ਵਾਰਨਾ ਪੈਣਾ ਤੁਹਾਨੂੰ ਤਾਂ ਮਜ਼ਾਕ ਹੀ ਸੁੱਝਦਾ ਹੈ ਮੈਂ ਕਰਦੀ ਹਾਂ ਉਹਦੇ ਕਰਦਿਆਂ ਨਾਲ ਗੱਲ ਓਏ ਹੈਲੋ ਮੈਂ ਕੱਲੀਆਂ ਗੋਲੀਆਂ ਖਾਣ ਨੂੰ ਨਹੀਂ ਮੈਂ ਗੱਲਾਂ ਵੀ ਕਰ ਲੈਣਾ ਹੁੰਨਾ ਕਰਦੀ ਹਾਂ ਮੈਂ ਗੱਲ ਓਏ ਹਾਂ ਬਈ ਕੋਈ ਨੰਬਰ ਨੰਬਰ ਹੈ ਉਹਨਾਂ ਦਾ 98152 9235 क्यों बे काका कर दे फिर फोन कर दो जी देखी जाऊगी 98152 9235 अच्छा
हेलो टिल्लो स्पीकिंग। सत श्री अकाल टिल्लो साहब। सत श्री अकाल। मैं हरजीत सिंह गरेवाल बोल रहा हूं जी, गिल्ला तो गरेवाल। हां जी फरमाओ। मैं अपने बेटे दे रिश्ते लिए तुहानू मिलना चाहुंदा सी जी। मोस्ट वेलकम जी, एनी टाइम आओ हैं, इफ यू डोंट माइंड। दसोगे अपना काका करदा की है? करोड़ करोड़ नु किल्ला होया पे, 50 किल्ले जमीन है, कल्ला कल्ला मुंडा है। तुसी पुछदे हो काका करदा की है? गरेवाल साहब, वैसे तो तुसी कदे भी आओ, पर डोंट माइंड, मैं अपनी धी लई कोई एनआरआई मुंडा लभ रहा। की गल टिल्लो साहब, पंजाब दे मुंडे गैस ते चलदे है बई, इत्थे नहीं भी आना धी नू। तुसी मेरी बेइज्जती कर रहे हो गरेवाल साहब। बेइज्जती तां तुसी सारे पंजाब दी करी जांदे हो टिल्लो साहब। मैं घर दा दर नहीं खोलिया, तुसी मेरे कोठे ते धुप सेकण नू फिरदे हो। मेरी धी है, मैं जिथे मर्जी व्यावां। मैनू तां तुहाडी गल दी समझ नहीं आई टिल्लो साहब। लोकी खानदान वेखदे है, मुंडा वेखदे है, तुसी सिर्फ एनआरए दे पिछे पए वे हो। माफ करना, मैनू कोई खुशी नहीं हुई तुहाडे नाल गल करके। मैनू भी कोई बाला चा नहीं चढ़िया गरेवाल साहब। चंगा होगा आपा गल इत्थे मुका दिए। गल खत्म करन कोई मंत्र पढ़ने है? डैड आ फोन बंद कर दे, आपे गल बंद होगी। ओ गल तां खत्म ही है, अगे तो गलती नाल भी मैनू फोन ना मिला लियो किते। तुसी तां फाड़ करके मार दियो अगले दे सिर ते। ए कोई तरीका है गल करन दा? की सिखावां तुहानू? सॉरी पुत, मैं तेरे आखण ते ओहदे नाल गल तां कर ली, पर ये टिल्लो बहुत टेढ़ा बंदा लगे मैनू। तू उस कुड़ी नू भुल जा डैड, आपा कोई होर रिश्ता लभांगे। ना ओ हुंदा कौन है मैनू मत देण वाला? मैं अपनी कुड़ी बाहर भेजनी है। बाहरले बंदे ऐ गल कर दिया किते? ना इन्ने माड़े भी नहीं साडे लोक। तू रहन दे वकालत करन नू, मैं 2 साल जर्मन रह के बहुत कुछ देख लिया। जोन दा सलीका ता सिर्फ बाहर लिया नू है। मेरी प्रॉब्लम दा की बनू? ओदा हल हैगा अपने को। की भुल जा ओनू? धर फेटे मूं, केहो जिहा बंदा है तू? कदे प्यार नहीं कीता तैं? दिल आ गया मेरा ओते। तुहाडा तां दिल आ गया भाई साहब, पर ओदे पिओ नूं एनआरआई चाहीदा ते ओ तू है नहीं, सो इस करके तेरी लव स्टोरी दा तां इत्थे दी एंड हो जांदा काका जी। ऐ किवें दी एंड हो जांदा है? मेरी जिंदगी दा तां हुण इक्को ही मकसद है, दिशा नूं हासिल करना। ओए होए दिल नूं ही ला गया तू ते शेरा, जे एडी गल है फिर की मसला है? बन जा एनआरआई। तेरा मतलब है पहला मैं बाहर जावां, उत्थे सैटल होवां, फिर वापस आवां? उन्ने चिर च ओहदे बुड़े ने उहनूं तोड़ देना किसे मस्कट वाले नाल। काका जी मैं तुहानूं एनआरआई होण वास्ते नहीं, सिर्फ बनन वास्ते कह रहा। ट्राई टू अंडरस्टैंड व्हाट आई मीन टू से। क्यों छित्र पाउण वाली गल करदा है? बल्ले करनियां मुहब्बतां ते डरना छित्रां तों। वाह जाली बन के किन्ना चिर रह लांगे? जद तक बापू नहीं मानदा ओहदा होर की। जदों बाद च पता लग्गिया फिर? फिर की है ओ कुड़ी नूं आप ही तू कह रही यार भाई तेनूं हासिल करना से ड्रामा करना पे, ओदां तेरे डैडी ने नहीं सी मनना। कुड़ी ने लापा करके डक्कर देना है, इन्ना सौखा नहीं हुंदा। यस इत्थे तू रहूंगा। दरअसल काका जिहड़ा इश्क दा महारोग हुंदा ना, ये जदों एक वारी लग जे ना, इहदा दुनिया च इलाज ही कोई नहीं, पेशेंट नूं जिथे मर्जी लै जाओ। बस एक वारी मिठियां मिठियां जिहियां मार के ना उहनूं जानू जानू ते लिया, जदों एक वारी उहने कहता ना जानू, फिर घरदिआं नूं आप ही कहूगी मैं ना वानू। होर कोई हिला नहीं हैगा? ਜਿਹੜਾ ਪਹਿਲਾਂ ਦੱਸਿਆ ਸੀ ਤੈਨੂੰ ਭੁੱਲ ਜਾ ਉਹਨੂੰ। ਹੁਣ ਤਾਂ ਬੀਬੀ ਮੈਮਰੀ ਕਾਰਡ 'ਚ ਫੀਡ ਹੋ ਚੁੱਕੀ ਹੈ, ਹੁਣ ਨਹੀਂ ਨਿਕਲ ਸਕਦੀ। ਬਸ ਠੀਕ ਹੈ ਫਿਰ, ਫਿਰ ਕਿਹੜੀ ਗੱਲ? ਫਿਰ ਪਾ ਦੇ ਰੌਲਾ, ਦੱਸ ਦੇ ਦੁਨੀਆ ਨੂੰ ਕਿ ਅੱਜ ਦੀ ਮੰਡੀਰ 'ਚ ਵੀ ਕਮਿਟਮੈਂਟ ਹੈਗੀ ਹੈ। ਔਰ ਰਾਂਝੇ ਨੇ ਹੀਰ ਵਾਸਤੇ 12 ਸਾਲ ਮੱਝਾਂ ਚਾਰੀਆਂ, ਤੂੰ ਤੇ ਘੜੀ ਦੀ ਘੜੀ ਹੀਰ ਦਾ ਡੈਡੀ ਚਾਰਨਾ। ਬਸ ਡਰ ਜਿਹਾ ਲੱਗਦਾ, ਪਰ ਕੋਈ ਗੱਲ ਨਹੀਂ, ਦੇਖੀ ਜਾਓ। चल खिच तैयारी। खिच तैयारी का की मतलब भाई? तैयारी तू खिचनी है भाई साहब, दैट्स योर जॉब। वीरे तू इस फिल्म दा डायरेक्टर है, जे कुछ गलत होया तो तू ही सांभेगा ना? नहीं खैर सांस सुन तो लेंदा हुंदा मैं, एडी तो गल कोई नहीं, पर ये भी मैं शुरू शुरू च नाल रहूंगा, फिर मैं फिल्म शुरू करा के आ जाना, एंड ते तू आप लेके जाना फिल्म नु। ठीक है ठीक है, पर तेरी फिल्म दा हीरो है केड़ी कंट्री दा? ਉਹ ਤਾਂ ਕਿੱਦਾਂ ਫਿਰ ਕਿਹੜੀ ਮਰਜ਼ੀ ਕੰਟਰੀ ਦਾ ਹੋਵੇ, ਕਿੱਦੇ ਸਾਰੇ ਸੇਮ ਹੀ ਹੁੰਦੇ ਆ। ਕਿੱਦਾਂ ਗੋਡ ਆ, ਕਿੱਦਾਂ ਗ੍ਰੇਟ ਆ।
ਸੋ ਇਹ ਨਕਸ਼ਾ ਹੈ ਮੈਂ ਕਦੋਂ ਕਿਹਾ ਘੋੜਿਆਂ ਦੀ ਪੇਂਟਿੰਗ ਹੈ ਉਹ ਯਾਰ ਦੱਸ ਰਿਹਾ ਤੈਨੂੰ ਵੈਸੇ ਸਾਊਥ ਹਾਲ ਕਿੱਥੇ ਹੈ ਸਾਊਥ ਹਾਲ ਵੀਰੇ ਦਰਅਸਲ ਨਾ ਮੈਂ ਵੀ ਕਾਲੀ ਕਾਲੀ ਨੈਟ ਤੋਂ ਕੱਢਿਆ ਨਕਸ਼ਾ ਸਾਊਥ ਹਾਲ ਮੈਨੂੰ ਨਹੀਂ ਦੱਸਿਆ ਪਰ ਹੈ ਦੇ ਵਿੱਚ ਹੀ ਆ ਕਿਤੇ ਬਸ ਤੂੰ ਮੋਟੀ ਜੀ ਗੱਲ ਯਾਦ ਰੱਖਣੀ ਆ ਵੀ ਆਪਾਂ ਗਿਲਫਰਡ ਸਟਰੀਟ ਤੇ ਤੂੰ 118 ਚ ਰਹਿਣਾ ਤੇ ਮੈਂ 119 ਚ ਰਹਿਣਾ ਤੇ ਲੰਡਨ ਬਾਰੇ ਬਹੁਤੀ ਟੈਨਸ਼ਨ ਨਹੀਂ ਲੈਣੀ ਸੂਈ ਸਾਊਥ ਹਾਲ ਤੇ ਰੱਖਣੀ ਹੈ ਲੰਡਨ ਚ ਨਾ ਮੈਂ ਦੋ ਤਿੰਨ ਮੋਟੀਆਂ ਮੋਟੀਆਂ ਚੀਜ਼ਾਂ ਇੱਕ ਯਾਦ ਰੱਖੀ ਤੂੰ ਉੱਥੇ ਲੰਡਨ ਬ੍ਰਿਜ ਇੱਕ ਯਾਦ ਰੱਖਣਾ ਆਪਣਾ ਬਿਗ ਬੈਨ ਵੱਡਾ ਸਾਰਾ ਘੰਟਾ ਘਰ ਹੈ ਇੱਕ ਤੂੰ ਲੰਡਨ ਆਈ ਯਾਦ ਰੱਖ ਲੰਡਨ ਆਈ ਕੀ ਲੰਡਨ ਆਈ ਜਿੱਦਾਂ ਆਪਣੇ ਪਿੰਡਾਂ 'ਚ ਨਹੀਂ ਲੱਕੜ ਦਾ ਝੂਲਾ ਹੁੰਦਾ ਗੋਰੇ ਨੇ ਬਹੁਤ ਵੱਡਾ ਸਾਰਾ ਲੋਹੇ ਦਾ ਲਵਾਇਆ ਹੋਇਆ ਉੱਥੇ ਚੱਲ ਤੂੰ ਦਫਾ ਕਰ ਬਾਕੀ ਪਿਕਾਰਡਲੀ ਸਰਕਸ ਸਰ ਮਤਲਬ ਉਹਦਾ ਬੜਾ ਜ਼ਿਕਰ ਜ਼ੁਕਰ ਨਹੀਂ ਉਹਦਾ ਕਰਨਾ ਆਪਾਂ ਸਾਡੇ ਗੰਦੇ ਮੰਦੇ ਜੇ ਸ਼ੋਅ ਹੁੰਦੇ ਉੱਥੇ ਪੰਜਾਬੀ ਜਾਂਦੇ ਬਹੁਤ ਦੇਖਣ ਪਰ ਆਪਾਂ ਨਹੀਂ ਜਾਂਦੇ ਸਾਡੇ ਨੰਬਰ ਡਾਊਨ ਹੁੰਦੇ ਆਪਣੇ ਓਕੇ ਸਾਊਥ ਹਾਲ ਬਾਰੇ ਹੋਰ ਕੁਝ ਹੋਰ ਬਸ ਤੂੰ ਸਿੰਪਲ ਇਹ ਯਾਦ ਰੱਖਣਾ ਵੀ ਆਪਾਂ ਗਲਾਸੀ ਜੰਕਸ਼ਨ ਤੇ ਸ਼ਾਮ ਨੂੰ ਬਹਿ ਕੇ ਗਲਾਸੀ ਖੜਕਾਈ ਦੀ ਹੈ ਪਾਰਕ ਐਵਨਿਊ ਚ ਵਿਸਾਖੀ ਦਾ ਮੇਲਾ ਵੇਖਣ ਜਾਈਦਾ ਤੇ ਜਲੇਬੀ ਜੰਕਸ਼ਨ ਤੇ ਬਹਿ ਕੇ ਕਾਈ ਪੀਵੀ ਦਾ ਬਾਕੀ ਜਿੱਥੇ ਅੜ ਜਾਵੇਂ ਬਸ ਵੱਡੇ ਗੁਰਦੁਆਰੇ ਤੇ ਆ ਜਾਣਾ ਜੀ ਵੱਡੇ ਗੁਰਦੁਆਰੇ ਬਹੁਤ ਜਾਈਦਾ ਜੀ ਆਪਾਂ ਬਸ ਇਦੋਂ ਬਾਹਰ ਨਹੀਂ ਜਾਣਾ ਇਦੋਂ ਬਾਹਰ ਗਿਆ ਤੇ ਸਿੱਧੇ ਅੰਦਰ ਆ ਫਿਰ ਆਪਾਂ ਬਸ ਫਿਰ ਬਣ ਗਈ ਗੱਲ ਗੋਡਿਆ ਬਾਕੀ ਆਪਾਂ ਡਿਸਕਸ ਕਰਦੇ ਰਵਾਂਗੇ ਜਿੱਦਾਂ ਕਿਨੀ ਪਾਈਏ ਚੱਲੇ ਪਾਈਏ ਚੱਲੇ ਖੜ ਜਾ ਖੇੜੀ ਪਿੰਡ ਵੱਡੀ ਭੂਆ ਰਹਿੰਦੀ ਹੈ ਜਾ ਕੇ ਰਹਿਣਾ ਕਿਤੇ ਕੋਲ ਤੇਰੇ ਰਹਿਣ ਦਾ ਇੰਤਜ਼ਾਮ ਤੇ ਕਰ ਲਈਏ ਸਰ ਕਰ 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 ਹੈਲੋ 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 ਹਾਂ ਦੀਪੇ ਕੀ ਹਾਲ ਹੈ ਉਹ ਵਧੀਆ ਜਗਾੜੀ ਭਾਜੀ ਤੁਹਾਡੇ ਕਰਕੇ ਲੰਡਨ ਫਿਰਦੇ ਆ ਨਹੀਂ ਤਾਂ ਹੁਣ ਤੱਕ ਲੁਧਿਆਣੇ ਦਾ ਪੋਲੂਸ਼ਨ ਇੰਜੋਏ ਕਰਦੇ ਹੋਣਾ ਸੀ ਅੱਛਾ ਗੱਲ ਸੁਣੇ ਕੰਮ ਹੈ ਤੇਰੇ ਨਾਲ ਉਹ ਖੇੜੀ ਪਿੰਡ ਦਾ ਤੁਹਾਡਾ ਫਾਰਮ ਹਾਊਸ ਹੈ ਨਾ ਉੱਥੇ ਅਸੀਂ ਦੋ ਜਣੇ ਜਾ ਕੇ ਰਹਿਣਾ ਹੈ ਕੁਝ ਦਿਨ ਉਹ ਗੱਲ ਹੀ ਕੋਈ ਨਹੀਂ ਭਾਜੀ ਉੱਥੇ ਮੇਰਾ ਕਹਿੰਦੇ ਨੇ ਮੋਹ ਨਹੀਂ ਰਹਿੰਦਾ ਮੈਂ ਫੋਨ ਕਰ ਦੂੰਗਾ ਆਹੋ ਉਹਨੂੰ ਫੋਨ ਕਰਕੇ ਕਹਿ ਦੇ ਵੀ ਮੇਰੇ ਦੋ ਦੋਸਤ ਆ ਰਹੇ ਆ ਯੂਕੇ ਤੋਂ ਸੋਰੇ ਜ਼ੀਰਕਪੁਰ ਨਾ ਕਹਿ ਦੀ ਕਿਤੇ ਯੂਕੇ ਤੋਂ ਕਹਿਣਾ ਓਕੇ ਇਹ ਕੀ ਜਗਾੜ ਆ ਹੁਣ ਭਾਜੀ ਜਗਾੜ ਤੈਨੂੰ ਫੇਰ ਦੱਸ ਦਿਆਂਗੇ ਤੂੰ ਫੋਨ ਤਾਂ ਕਰ ਪਈ ਯੂਕੇ ਤੋਂ ਆ ਰਹੇ ਆ ਮਿੱਤਰ ਤੇਰੇ ਬਾਏ ਆ ਸਾਲਾ ਚੰਗਾ ਜਗਾੜ ਲੱਭਿਆ ਤੈਂ ਓਇਆ ਸਾਲਾ ਸੂਲਾ ਨਹੀਂ ਚੱਲਣਾ ਉੱਥੇ ਯੂਕੇ 'ਚ ਨਹੀਂ ਮੁੰਡੇ ਕੁੜੀਆਂ ਕੱਢਦੇ ਸਾਲਾ ਸਾਲਾ ਗਾਲਾਂ ਉੱਥੇ ਉਹ ਇਸ਼ਾਰੇ ਵਾਲੀਆਂ ਗਾਲਾਂ ਚੱਲਦੀਆਂ ਤੈਨੂੰ ਉਹ ਵੀ ਸਿਖਾ ਦੂੰਗਾ ਮੈਂ ਠੀਕ ਹੈ ਹੁਣ ਜੇ ਸਿਲੇਬਸ ਪੂਰਾ ਹੋਵੇ ਚੱਲੀਏ ਆਪਾਂ ਕਿੱਦਾਂ ਜਾਣਾ ਹੀ ਪੈਣਾ ਹੀ ਆ ਵੇ ਹੋਇਆ ਨਹੀਂ ਤੇਰਾ ਬੰਬਰ ਖਾਲੀ ਅਜੇ ਖੜ ਜਾ 2 ਮਿੰਟ ਗਾਹਾਂ ਸਰਕਾਰੀ ਖਜ਼ਾਨਾ ਵੀ ਝੱਟ ਖਾਲੀ ਹੋ ਜੂ ਹੈ ਉਹ ਵੇਖੀ ਕਿਤੇ ਸੰਗ ਚੁੰਗਲਾ ਮਾਰ ਮਾਰ ਕੇ ਡੇਲੇ ਹੀ ਨਾ ਬਾਹਰ ਕੱਢ ਲਈ ਉਹ ਜਿਹੜੀਆਂ ਅੱਖਾਂ ਤੈਨੂੰ ਦੇਖਣ ਗਿੱਜੀਆਂ ਹੋਣ ਉਹ ਬਾਹਰ ਕਿਵੇਂ ਗਿਰ ਸਕਦੀਆਂ ਨੇ ਦੇਸੀ ਦਾ ਇੱਕ ਤੋਪਾ ਨਹੀਂ ਰਹਿਣ ਦਿੱਤਾ ਅੰਦਰ ਦੀਪੇ ਦਾ ਫੋਨ ਆਇਆ ਸੀ ਸਕਾਚ ਆਉਣ ਵਾਲੀ ਆ ਯੂਕੇ ਨਹੀਂ ਆਇਆ ਨਹੀਂ ਗੁਲਗਲੇ ਪਹਿਲਾਂ ਹੀ ਕੱਢਣ ਲੱਗ ਜਾ ਭਾਬੀ ਜੀ ਹਾਂ ਗੁਲਗਲੇ ਬਾਜ ਕੱਢਿਓ ਕੀੜਾ ਲੈ ਕੇ ਆਇਆ ਕਿਸੇ ਨੂੰ ਮੋਣੀ ਚਾਚੇ ਓਏ ਆ ਥੋੜੇ ਪ੍ਰਾਹਣੇ ਆਏ ਨੇ ਹੋਰੂ ਜੀਆਂ ਬੂਥੀਆਂ ਵਾਲੇ ਜਿਉਂਦਾ ਰਹਿ ਕੀੜਿਆ ਆ ਗਏ ਸਕਾਚ ਦੇ ਬੱਦਲ ਹੱਥ ਬਾਲ ਘੱਟ ਕੇ ਮਿਲਾਉਂਦੀ ਬਹੁਤ ਫਰੈਂਕ ਆ ਹੱਥ ਮਿਲਾਉਣ ਨੂੰ ਕਿੱਦਾਂ ਬਾਕੀ ਉਹਦਾ ਨਾਈਸ ਕਪਲ ਨਹੀਂ ਚੱਪਲ ਤਾਂ ਨੀ ਜੁੱਤੀ ਹੈ ਉਹ ਸੈਂਡਲ ਵਾਲਾ ਵੀ ਹੈ ਕਦੇ ਕਦੇ ਵਿਆਹ ਨੂੰ ਪਾਏ ਤੀ ਇੱਕ ਵਾਰੇ ਨੇ ਯਾਰ ਬੜਾ ਲੇਟ ਹੋ ਗਏ ਤੁਸੀਂ ਮੇਰਾ ਤਾਂ ਮੂੰਹ ਸੁੱਕ ਗਿਆ ਤੁਹਾਨੂੰ ਉਡੀਕਦਿਆਂ ਦਾ ਮੇਰੀ ਬੱਸ ਲੇਟ ਹੋ ਏਅਰਬੱਸ ਏਅਰਬੱਸ ਪਲੇਨ ਨੂੰ ਕਿੱਦਾਂ ਏਅਰਬੱਸ ਕਹਿੰਦੇ ਆ ਕਿ ਸੇਵੇਂ ਹੀ ਆ ਸ਼ੁਕਰ ਮਨਾ ਵੀ ਮੈਂ ਟੱਕਰ ਗਿਆ ਇਹਨਾਂ ਨੂੰ ਇਹ ਤਾਂ ਹੋਟਲੇ ਫਿਰਦੇ ਸੀ ਚੰਗਾ ਟੈਲੀਫੋਨ ਐਕਸਚੇਂਜ ਮੈਂ ਚੱਲਦਾ ਸਤਿ ਸ੍ਰੀ ਅਕਾਲ ਕਿੱਦਾਂ ਤੇ ਜੋਕਾ ਮਾਰਦਾ ਆ ਯਾ ਆਈ ਨੋ ਹੀ ਇਜ਼ ਅ ਫਨੀ ਗਾਇ ਯਾ ਆਈ ਲਾਈਕ ਇਟ ਨਾਈਸ ਪਲੇਸ ਹੈ ਬਾਜੀ ਦੀਪਾ ਬਣਾ ਗਿਆ ਜੀ ਸਾਡੇ ਐਸ ਘਰ ਨੂੰ ਕੱਪੜਾ ਨੇੜਾ ਹੀ ਬਾਹਰੋਂ ਉਹੀ ਭੇਜ ਦਿੰਦਾ ਆਪਾਂ ਇਤਰੀ ਯੂਕੇ ਬਣਾ ਰੱਖੀ ਹੈ ਖੁੱਲਾ ਖਾਈਦਾ ਪੀਦਾ ਕਿੱਦਾਂ ਅਸੀਂ ਵੀ ਯੂਕੇ ਦੇ ਕਿਤੇ ਜੰਕ ਫੂਡ ਖਾ ਖਾ ਕੇ ਤੰਗ ਆਏ ਹੋ ਆ ਇੱਥੇ ਤਾਂ ਕਿੱਦਾਂ ਹੁਣ ਸਾਗ ਨੂੰ ਗੇੜਾ ਦੇਣਾ ਹੀ ਆ ਲੈ ਭੋਰਾ ਚਿੰਤਾ ਨਾ ਕਰੋ ਸਾਗ ਖਵਾ ਖਵਾ ਕੇ ਥੋੜੀ ਧੁੰਨੀ ਹਰੀ ਕਰ ਦਾਂਗੇ ਚਾਹੇ ਪਰਤਿਆ ਲਿਓ ਧੁੰਨੀ ਪਰਤਿਆ ਲਿਓ ਓ ਆਈ ਨੋ ਲੋਕਲ ਲੈਂਗੁਏਜ ਯੂ ਨੋ ਓਕੇ ਦੇਸੀ ਆ ਹਾਲੇ ਵੀ ਦੇਸੀ ਅੱਛਾ ਉਹ ਕੀ ਕਿਦੇ ਮਿੱਠੇ ਮੈਂ ਪੁੱਛ ਮੇਰਾ ਨਾਮ ਮੋਣੀ ਹੈ ਮਿੱਠੋ ਮੇਰੀ ਘਰ ਵਾਲੀ ਦਾ ਨਾਮ ਹੈ ਜੀ ਉਹ ਕਹੋ ਦੱਸੋ ਕੀ ਹੈ ਸੋ ਸੌਰੀ ਕਿਦੇ ਮੈਂ ਪੁੱਛਣਾ ਮੰਗਦਾ ਸੀ ਕਿਦਾਂ ਗੱਲਾਂ ਨਾਲ ਹੀ ਸਾੜਨਾ ਆ ਕਿ ਸਾਨੂੰ ਰੂਮ ਵੀ ਦੇਣਾ ਆ ਕੋਈ ਓ ਭਲੇ ਨੂੰ ਚੇਤੇ ਕਰਾਤਾ ਸ਼ੇਰੇ ਸਮਾਂ ਚੱਕ ਵੀ ਬਾਈ ਹੋਰਾਂ ਦਾ ਕਮਰਾ ਦਿਖਾ ਇਹਨਾਂ ਨੂੰ ਨਾ ਨੂੰ ਲੋ ਜਾ ਕੇ ਫੇਰ ਭੜਕਾਉਨੇ ਆ ਗਲਾਸੀਆਂ ਆਪਾਂ ਹੈ ਸਕਾਚ ਕਿਹੜੀ ਲੈ ਕੇ ਆਇਓ ਸਕਾਚ ਉਹ ਕਿਹੜਾ ਬੈਗ ਸਾਡਾ ਕਸਟਮ ਵਾਲੇ ਨੇ ਰੋਕਿਆ ਹੈ ਨਾ 에ਅਰਪੋਰਟ ਤੇ ਕਿੱਦਾਂ ਉਹਦੇ ਜੀ ਆ ਸਕਾਚ ਕਿੱਦਾਂ ਪਰਸੋਂ ਨੂੰ ਆਉਂਦੀ ਆ ਇਹ ਕਸਟਮ ਵਾਲੇ ਖਤਮ ਤਾਂ ਨਹੀਂ ਕਰ ਦੇਣਗੇ ਪੀ ਕੇ ਆਹੋ ਬਈ ਹਾਂ ਨਾ
मैं तो किते डट खोल के उन्हां दे सामने किते जूठी करके छड़ के आया हां किते जूठी नूं हाथ नहीं लाउंदे आओ यार थोड़े चक्करां दे विच मैं उंगलां मार मार देसी भी कढ़ती स्कॉच वाले एयर फोर्स ते तुरी फिरदी है ठीक है आ शेर दे मगर मगर नूं हलो ओए सी यू गाइस तेरी नजर लगी है काली जीभ वाली है ਕਿਵੇਂ ਟੁੱਟੇ ਜੇ ਸਾਈਕਲ ਤੇ ਤੁਰੇ ਫਿਰਦੇ ਹੋ ਤੁਸੀਂ ਬੰਦੇ ਹੋ ਕਿ ਝਾਵੇਂ ਉਹ ਸੀਂਡਲਾ ਮੈਂ ਰੈਟਾ ਮਾਰਨਾ ਛੱਡਵਾ ਤੇਰੇ ਕੰਮ ਤੇ ਕਿਤੇ ਸੀਂਡਲ ਵੀਰ ਨਾਈਸ ਬੋਲੀਦਾ ਆ ਕਿਤੇ ਪਤਾ ਹੋਣਾ ਚਾਹੀਦਾ ਬੋਲਣ ਦਾ ਕਿੱਦਾਂ ਪਹਿਲਾਂ ਚਮਕੀਲੇ ਵਾਲਾ ਸੁਰ ਚੱਕਿਆ ਸੀ ਹੁਣ ਹੋਰੂ ਜਿਹਾ ਬੋਲਦਾ ਕੋਈ ਨੀ ਫੇਰ ਦੇਖਾਂਗੇ ਲੈ ਵੀ ਕਾਕਾ ਕਰ ਲੈ ਦਰਸ਼ਨ ਹੋਣ ਵਾਲੇ ਸਹੁਰਿਆਂ ਦੇ ਬੜੀਆਂ ਉਮੀਦਾਂ ਲੈ ਕੇ ਆਏ ਆ ਹੀਰ ਦੇ ਬਾਬਲਾ ਖਾਲੀ ਹੱਥ ਨਾ ਮੋੜੀ ਹੱਸਣਾ ਜਿੱਥੋਂ ਜੂਣ ਦਾ ਰਾਹ ਮਿਲਦਾ ਹੋਏ ਉੱਥੇ ਸਰ ਝੁਕਾਉਣ 'ਚ ਕੋਈ ਹਰਸ ਨਹੀਂ ਬੱਲੇ ਤੇ ਰਾਹ ਨਹੀਂ ਦਿਸ਼ਾ ਕਿੱਦਾਂ ਸੇਮ ਹੀ ਆ ਕਰੈਕਟਰ 'ਚ ਆ ਜਾਓ ਜਾਂ ਬਣ ਜਾ ਫਿਰ ਕਿੱਦਾਂ ਯੂਕੇ ਵਾਲਾ ਬਣ ਜਾ ਕਿੱਦਾਂ ਰੂਪ ਡੂ ਯੂ ਸੀ ਦਿਸ ਹਾਊਸ ਮੈਂ ਲਾਈਕ ਕੀਤਾ ਆ ਇਹਦਾ ਕਿੱਦਾਂ ਡਿਜ਼ਾਈਨ ਬਹੁਤ ਵਧੀਆ ਆ ਯੇ ਆਈ ਲਾਈਕ ਇਟ ਟੂ ਅਬਰਾਡ ਦੇ ਕਿਸੇ ਨਕਸ਼ੇ ਦੀ ਕਾਪੀ ਕੀਤੀ ਲੱਗਦੀ ਆ ਨੋ ਨੋ ਮੈਨੂੰ ਕਿਤੇ ਕਾਪੀ ਨਹੀਂ ਲੱਗਦਾ ਮੈਨੂੰ ਓਰੀਜਿਨਲ ਲੱਗਦਾ ਆ ਕਿਸੇ ਨੇ ਆਪ ਬਣਾਇਆ ਆ ਤੇ ਆਪਾਂ ਅੰਕਲ ਨੂੰ ਪੁੱਛ ਲੈਨੇ ਆ ਯੇ ਆਈ ਡੋਨਟ ਮਾਈਂਡ ਅੰਕਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਅੰਕਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕਿਦਾਂ ਅੰਕਲ ਤੁਸੀਂ ਸਾਡਾ ਫੈਸਲਾ ਕਰਾ ਸਕਦੇ ਆ ਮੈਂ ਕਹਿੰਦਾ ਇਹ ਤੁਹਾਡੇ ਨਾਈਸ ਹਾਊਸ ਦਾ ਕਿਤੇ ਡਿਜ਼ਾਈਨ ਇੰਡੀਅਨ ਆ ਮੈਂ ਕਹਿੰਦਾ ਕਿਦਾਂ ਇਹ ਬਾਹਰ ਦਾ ਆ ਓਏ ਡਿਜ਼ਾਈਨ ਤਾਂ ਜੱਟ ਦਾ ਪਰਸਨਲੀ ਹੈ ਪਰ ਹੈ ਬਾਹਰਲੇ ਸਟਾਈਲ ਦਾ ਆਈ ਲਵ ਬ੍ਰੌਡ ਆਰਕੀਟੈਕਚਰ ਵਾਓ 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 ਓਏ ਕਾਕਾ ਤੈਨੂੰ ਕਿਤੇ ਦੇਖਿਆ ਲੱਗਦਾ ਅੰਕਲ ਮੈਂ ਤਾਂ ਕਿਤੇ ਫਸਟ ਟਾਈਮ ਇੰਡੀਆ ਆਇਆ ਆ ਹੁਣੇ ਲੈਂਡ ਕੀਤੀ ਅਸੀਂ ਕਿਦਾਂ ਮੈਂ ਯੂਕੇ ਬੌਣੀ ਆ ਕਿਦਾਂ ਮੈਂ ਇੱਕ ਪਿੱਕ ਲੈ ਸਕਦਾ ਪਿੱਕ ਫੋਟੋ ਪਿਕਚਰ ਸਨੈਪ ਪਿਕਚਰ ਤਾਂ ਲੈ ਲਓ ਪਰ ਤੁਸੀਂ ਡਿਜ਼ਾਈਨ ਦੀ ਨਕਲ ਨਹੀਂ ਮਾਰ ਸਕਦੇ ਜੱਟ ਦਾ ਪਰਸਨਲ ਡਿਜ਼ਾਈਨ ਹੈ ਥੈਂਕਸ ਥੈਂਕਸ ਅ ਲੋਟ ਕਿਤੇ ਤੂੰ ਵੀ ਵਿੱਚ ਆ ਜਾ ਕਿਤੇ ਤੈਨੂੰ ਵੀ ਵਿੱਚ ਕੱਢ ਲੈਣਾ ਮੈਂ ਆਈਏ ਆਓ ਆਓ ਚਾਹ ਪਾਣੀ ਪੀਓ ਆਓ ਥੈਂਕ ਯੂ ਸੋ ਮਚ ਅੰਕਲ ਅੱਛਾ ਬੈਲਾ ਇਹ ਦੱਸੋ ਮੁੰਡਿਓ ਚਾਹ ਪੀਓਗੇ ਕਾਫੀ ਪੀਓਗੇ ਲੱਸੀ ਪੀਓਗੇ ਕਿ ਜੂਸ ਪੀਓਗੇ ਕਿਦਾਂ ਚਾਹ ਹੀ ਲੋਟ ਰਹੂ ਲੋਟ ਰਹੂ ਆਓ ਕਿਦਾਂ ਰੂਪ ਲਵਸ ਪੰਜਾਬੀ ਯੂ ਨੋ ਕਿਦਾਂ ਮਦਰ ਟੰਗ ਹੈ ਨਾ ਕੀ ਕਿਹਾ ਸੀ ਤੁਸੀਂ ਕਿੱਥੋਂ ਆਏ ਹੋ ਅਸੀਂ ਯੂਕੇ ਦੇ ਅੰਕਲ ਕਿਦਾਂ ਬੋਰਨ ਬਰੋਟ ਅਪ ਹਾਂ ਯੂਕੇ ਦੇ ਵਾਹ ਬਈ ਵਾਹ ਮੁੰਡਿਓ ਭਾਗਾ ਵਾਲਿਓ ਜਿਹੜਾ ਉੱਥੇ ਜੰਮੇ ਪਲਿਓ ਇੰਡੀਆ ਦਾ ਬੰਦਾ ਬਸ ਹਾਜ਼ਰੀ ਲਾਉਣ ਲਈ ਜੰਮਦਾ ਕਿਦਾਂ ਬਾਹਰ ਹੀ ਅੱਕੇ ਲੱਗਦੀ ਹੋ ਇੰਡੀਆ ਤੋਂ ਤੁਸੀਂ ਤਾਂ ਬਾਹਰ ਦੇਖਿਆ ਹੀ ਹੈ ਇੱਥੇ ਵੀ ਦੇਖ ਲਓਗੇ ਕੋਈ ਬਰਾਬਰੀ ਥੋੜੀ ਹੀ ਹੈ ਕਿੱਥੇ ਉਹ ਸਵਰਗ ਕਿੱਥੇ ਸਾਡਾ ਨਰਕ ਉਹ ਤੇ ਆ ਪਰ ਇਹ ਵੀ ਨਾਈਸ ਆ ਕੋਈ ਨੀ ਹੌਲੀ ਹੌਲੀ ਦੇਖ ਲਓਗੇ ਤੁਸੀਂ ਨਵੇਂ ਨਵੇਂ ਆਏ ਹੋ ਭਰਾ ਹੋ ਤੁਸੀਂ ਨੋ ਕਿਦਾਂ ਸੀ ਫਰੈਂਡ ਹੀ ਹੈ ਬਟ ਲਾਈਕ ਬ੍ਰਦਰਸ ਯੂ ਨੋ ਕਿਦਾਂ ਕੱਲਾ ਪੋਤੇ ਆ ਘਰਦਿਆਂ ਦਾ ਟੂ ਮੱਚ ਵਿਗੜਿਆ ਯਾਰ ਵਿਗੜਿਆ ਮੀਨਸ ਕਹਿੰਦਾ ਮੈਂ ਕਿੱਦਾਂ ਵਿਆਹ ਕਰਾਉਣਾ ਕਿੱਦਾਂ ਤੇ ਇੰਡੀਆ ਜੀ ਕਰਾਉਣਾ ਹੈ ਨਹੀਂ ਤੇ ਕਿੱਦਾਂ ਵਿਆਹ ਹੀ ਨਹੀਂ ਕਰਾਉਣਾ ਹੈ ਉਹ ਮੈਂ ਕਿ ਕਿੱਦਾਂ ਡਾਕਟਰ ਹਾਵ ਜੀ ਜੀਤ ਮੇਰੀ ਮੋਮ ਦੀ ਵਿਸ਼ ਆ ਤੇ ਮੈਂ ਪੰਜਾਬ ਚ ਵਿਆਹ ਕਰਾਉਣਾ ਮੰਗਦਾ ਹਾਂ ਇਹ ਤੇ ਕਿੱਦਾਂ ਮੁੰਡਾ ਬਹੁਤ ਸਰਕਾਰੀ ਆ ਸੰਸਕਾਰੀ ਹੁੰਦਾ ਪੁੱਤ ਸੰਸਕਾਰੀ ਛੇਵੇਂ ਹੀ ਆ ਕਾਕਾ ਮੈਨੂੰ ਪੱਕਾ ਲੱਗਦਾ ਆਪਾਂ ਮਿਲੇ ਆ ਕਿਤੇ ਨਾ ਕਿਦਾਂ ਅੰਕਲ ਮੈਂ ਤਾਂ ਫਸਟ ਟਾਈਮ ਇੰਡੀਆ ਆਇਆ ਆ ਯੂਕੇ ਤੋਂ ਹੋ ਸਕਦਾ ਕਿਤੇ ਯੂਕੇ ਗਏ ਹੋਵਾਂਗੇ ਉੱਥੇ ਕਿਤੇ ਦੇਖਿਆ ਹੋਣਾ ਆ ਮੈਨੂੰ ਫੈਡੇ ਨੂੰ ਨਾ ਯੂਕੇ ਤਾਂ ਨਹੀਂ ਮੈਂ ਜਰਮਨ ਰਿਹਾ 2.5 ਸਾਲ 1969 ਚ ਫਿਰ ਆ ਜ਼ਮੀਨ ਦੇ ਚੱਕਰ ਚ ਵਾਪਸ ਮੁੜ ਹੀ ਨਹੀਂ ਹੋਇਆ ਉਹ ਕਿਦਾਂ ਕਿਦਾਂ ਮੈਨੂੰ ਹੁਣ ਸਮਝ ਆਈ ਆ ਕਿਦਾਂ ਸੀ ਕਲੋਨੇ ਮਿਲੇ ਹੋਣੇ ਆ ਲੈ ਕਲੋਨਾ ਤਾਂ ਕੈਨੇਡਾ ਚ ਨਹੀਂ ਜਾਂ ਕਿਦਾਂ ਕੈਨੇਡਾ ਵੀ ਹੋਊਗਾ ਜੀ ਪਰ ਕਿਦਾਂ ਜਰਮਨ ਹੈਗਾ ਜਾਂ ਕਲੋਨਾ ਮੈਂ ਤਾਂ ਬੰਦੇ ਭੇਜੇ ਆ ਉੱਥੇ ਕਿਦਾਂ ਲੰਡਨ ਚ ਮੇਰਾ ਬਿਜ਼ਨਸ ਹੈ ਨਾ ਬਹੁਤ ਵੱਡਾ ਕਿਦਾਂ ਬੰਦੇ ਮੈਂ ਸਟਾਫ ਦੇ ਉੱਥੇ ਕਿਦਾਂ ਭੇਜਦਾ ਹੀ ਫਿਰ ਆਪਣੇ ਰਹਿਣਾ ਚੰਗਾ ਜੀ ਕਿਦਾਂ ਸੀ ਚੱਲਦੇ ਆ ਨਾ ਕਾਕੇ ਜੀ ਤਾਂ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜਾਂਦੇ ਹੈ
ਕਿਤੇ ਫੇਰ ਪੀ ਲਵਾਂਗੇ ਹੁਣ ਤਾਂ ਕਿਤੇ ਆਉਂਦੇ ਹੀ ਰਹਿਣਾ ਢਿਆਡੇ ਵਾਲਾ ਸੀ ਅੱਛਾ ਜੇ ਕਿਤੇ ਆਉਣ ਜਾਣ ਲਈ ਗੱਡੀ ਦੀ ਲੋੜ ਪਵੇ ਤਾਂ ਸੰਗੇ ਹੋ ਨਾ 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 ਕਿਦਾਂ ਅਸੀਂ ਜ਼ਰੂਰ ਦੱਸਣਾ ਹੈ ਜੀ ਕਿਦਾਂ ਹਾਂ ਚੱਲਦੇ ਅੱਛਾ ਸਤਿ ਸ੍ਰੀ ਅਕਾਲ ਅੱਛਾ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਈ ਆ ਮੁੰਡਾ ਤਾਂ ਮੈਨੂੰ ਬਹੁਤ ਜਚਿਆ ਤੇਰਾ ਕੀ ਖਿਆਲ ਹੈ ਨਾ ਤੁਹਾਨੂੰ ਤਾਂ ਬਾਹਰਲੇ ਸਾਰੇ ਹੀ ਚੰਗੇ ਲੱਗਦੇ ਆ ਨਹੀਂ ਦਿਸ਼ਾ ਨੂੰ ਵੀ ਮੈਨੂੰ ਲੱਗਦਾ ਹੈ ਬਹੁਤ ਚੰਗਾ ਲੱਗੂ पहला मेनू स्कॉच चढ़ा तू सोरिया नौ बत्तियां आला पी रहे क्यों तुसी स्वाद खराब कर रहे हो मोनी तू ना दिलीप सिंह ढिल्लों नू जानदा है ओ जर्मन वाला हां जानदा ओ केहो जिहा बंदा है बंदा ठीक है वधिया जमीन जायदाद बहुत है कली कुड़ी है ओदी पर इक्को ही गल ते अड़िया होया कहंदा कुड़ी नू बाहर भेजणा है मुंडा लभ्या जिद्दां उहनू पता नहीं कहंदा बाहर ओए तुसी भी तां बाहर ने हो थोड़ी ग्राम गल नहीं कल्ले तेरी पर ओ भी तां जे स्कॉच मिलू ओए स्कॉच दी केड़ी गल तू मुंडे दी गल तोर स्कॉच वे इसे नु गोते दे देंगे स्कॉच दे विच बुलबुल करके निकलूंगा बाहर तेला लोग दारू पी के अंग्रेजी बोलदे आ पहले बंदे आ जेड़े देसी बोली जांदे आ ले पेशेंट हो जाओ थोड़ा कम हो जाऊंगा कुछ बोतल ओए जो सरदारां दा हुक्म हेलो पापा हाउ आर यू ऑल गुड बेटा तू सुना बस तुम ते मम्मा नु मिस कर रही है बस आ जा फिर सवेरे हैं तेनु मिलाना है किसी नाल कोई एनआरआई तो नहीं मिल गया किदे नाल मिलाना पापा बेटा दो मुंडे आया यूके दे ਉਹਨਾਂ ਵਿੱਚੋਂ ਇੱਕ ਤੇਰੇ ਲਈ ਪਰਫੈਕਟ ਮੈਚ ਹੈ ਓ ਗੋਡ ਪਾਪਾ ਤੁਹਾਨੂੰ ਤਾਂ ਸਾਰੇ ਅਨਰਾਈ ਚੰਗੇ ਲੱਗਦੇ ਨੇ ਨਹੀਂ ਪੁੱਤ ਮੇਰੇ ਕਹੇ ਤੇ ਤੂੰ ਇੱਕ ਵਾਰੀ ਉਹਨੂੰ ਮਿਲ ਲੈ ਓਕੇ ਆ ਜਾਉਂਗੀ ਆ ਜਾ ਪੁੱਤ ਟਾਈਮ ਸਿਰ ਆ ਜੀ ਆ ਜਾਉਂਗੀ ਪਾਪਾ ਰੱਖ ਦਿਆ ਹੁਣ ਬਾਏ ਜੀ ਗੁਰ ਆਪਾ ਤਾਂ ਹਾਂ ਕਰਨੀ ਨਹੀਂ ਪਾਪਾ ਨੂੰ ਕਾਸ਼ ਮੇਰੇ ਡੈਡੀ ਵੀ ਕੋਈ ਅਨਰੇ ਮੁੰਡਾ ਟੁੰਡਣ ਕਿੰਦਰ ਤਾਂ ਬਿਨਾਂ ਦੇਖੇ ਹਾਲ ਕਰ ਦੂਗੀ दो आए ने पापा ने तो मेरे लिए एक ही पसंद किया है मर के किंदर करा दे दूसरे ना सेटिंग मैं तो कहा इंडियन बाय बाय टफर तेरा दिमाग सेट था मुंडा देखा नहीं किया नहीं एवं किवें व्याह करा लेंगी देखो नु की है 6 फुट नहीं ते 5 दा होगा ज्यादा सोना नहीं ते काट होगा किंदर नु कोई फर्क नहीं पैंदा आपन तो बस बाहर जाना तेरा फंडा तो बड़ा क्लियर आ चली मेरे नाल पिंड मेरा तो की होना तेनु सेट करा देंगे हां मैं तो कहंदी तू भी हां कर दी ਕਿੱਥੇ ਜਾਵਾਂਗੀ ਅੰਬਾਰ ਕਿੰਦਰ ਤੇਰਾ ਮਨ ਲੱਗ ਕੇ ਰੱਖਿਆ ਕਰੇਗੀ ਲੈ ਹੁਣੇ ਤੇਰੀ ਸਿਫਾਰਿਸ਼ ਕਰ ਦੇਣਾ ਕਿੰਦਰ ਕੋਰੇ ਗੁੱਡ ਆਫਟਰਨੂਨ ਸਰ ਗੁੱਡ ਆਫਟਰਨੂਨ ਸਤਿ ਸ਼੍ਰੀ ਅਕਾਲ ਬੇਟਾ ਕੀ ਗੱਲ ਬਾਹਰ ਬੈਠੇ ਧੁੱਪਾਂ ਪੈ ਸਕਨੇ ਹੋ ਕਦੇ ਅੰਦਰ ਜਾ ਕੇ ਲਾਇਬ੍ਰੇਰੀ ਦੀਆਂ ਠੰਡਕਾਂ ਵੀ ਮਾਲਿਆ ਕਰੋ ਬੇਟਾ ਬਸ ਜਾ ਹੀ ਰਹੇ ਸੀ ਡੈਡ ਸਰ ਕਿੰਦਰ ਕਹਿੰਦੀ ਸੀ ਕਿ चल छड़ो शर्मांदे का यो पुत्र दसो ना के गल है नहीं डैडी एक कहंदी सी जेकर किंदर ले कोई एनआरआई मुंडा ढूंढ दे ती किंदर डैडी हां कहनगे नॉटी बड़ा नॉटी है असन दा किंदर पुत्र ओए देसी होवे भावे एनआरआई असन नु कोई फर्क नहीं पैंदा पर लबड़ा तुसा नु आप ही पैना असन दे कोल टाइम है नहीं है यस हाय नी किंदरे काश मेरे पापा भी तेरे पापा वर्गे हुंदे ते हिस्ट्री पढ़ांदे हुंदे सुन तेनू मुंडा पसंद आई ना है अपनी पक्की हां है चल तू भी की याद रखेगी ले चल दियां तेनू पेंड अगे तेरे पागल अच्छी है सो नाइस ऑफ यू हण देखी किंदर दा निशाना जे जांदे यू केवल ना फुणता दा सानू किंदर की ने कहना वाह क्या पंजाबी बोलिया फुणता तेनू की लगदा दिशो मंजू की कह सकदे आ पहली बारी तो मिले हले हाँ
ਤੁਹਾਨੂੰ ਨਾ ਪਹਿਲੇ ਕਿਤੇ ਦੇਖਿਆ ਲੱਗਦਾ ਹੈ। ਮੀ ਯੈਸ ਮਾਤਾ ਜੀ ਤਾਂ ਪਹਿਲੀ ਵਾਰੀ ਇੰਡੀਆ ਆਇਆ ਆ। ਓਕੇ ਆ ਮੇ ਵੀ ਤੁਹਾਡੀ ਸੋਚ ਨੇ ਮੇਰੀ ਪਿਕਚਰ ਬਣਾ ਲਈ ਹੋਏ ਜੇ ਤਾਂ ਕਹਿ ਲਾਂ ਜੀ। ਵੈਰੀ ਫਨੀ ਕਿੱਥੋਂ ਦੇ ਹੋ? ਗਿੱਲਾਂ ਦੇ। ਗਿੱਲਾਂ ਦੇ ਆ ਜਿੱਦਾਂ ਗਿਲਫਰਡ ਸਟਰੀਟ ਹੈ ਲੰਡਨ ਚ ਸਾਡੇ ਸਰਕਲ ਦੇ ਲੋਕੀ ਗਿੱਲਾਂ ਦੀ ਬੀਹੀ ਕਹਿੰਦੇ ਆ ਜਿੱਦਾਂ। ਓਹੋ ਲੰਡਨ ਰਹਿੰਦੇ ਹੋ ਯੂ ਮੀਨ? ਯਾ ਕਿੰਦਨ ਦਾ ਜੀ ਥੋੜੀ ਪੱਗ ਸੋਹਣੀ ਲੱਗੀ ਹੈ। ਇਹਦੇ ਬਾਈ ਦਾ ਵੀ ਕਿੰਦੜ ਕੌਣ ਹੈ? ਮੈਂ ਤੁਹਾਡੇ ਸਾਹਮਣੇ ਆਓ। ਇਸ ਦਾ ਯੂ ਕਿਤੇ ਤੁਹਾਡਾ ਨਾਂ ਹੈ ਕਿੰਦੜ? ਉਹ ਮੈਂ ਲਾਈਕ ਕੀਤਾ ਜਾਂ ਕਿਤੇ ਬਹੁਤ ਸੋਹਣਾ ਨਾਂ ਹੈ ਕਿੰਦੜ, ਪਰ ਕਿਤੇ ਤੁਸੀਂ ਮਾਈਂਡ ਨਹੀਂ ਕਰਦੀ ਤਾਂ ਮੈਂ ਕਿੰਦੜ ਦੀ ਥਾਂ ਤੇ ਤੁਹਾਨੂੰ ਕਿੰਦੀ ਕਹਿ ਸਕਦੀ ਹਾਂ। ਤੁਸੀਂ ਕਿੰਦੀ ਕਹੋ ਚਾਹੇ ਪਿੰਡੀ ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਕੁਝ ਕਹੋ। ਤੁਹਾਡਾ ਨਾਮ ਕੀ ਹੈ? ਡੀਜੇ। ਕੰਮ ਨਹੀਂ ਨਾਮ? ਨਹੀਂ ਕਿਤੇ ਮੇਰੇ ਨਾਮ ਹੈ ਡੀਜੇ, ਦਲਜੀਤ ਤੋਂ ਬਣਿਆ ਆ ਡੀਜੇ। ਸੋਹਣਾ ਨਾਮ ਹੈ। ਕਿਤੇ ਬਾਹਰ ਤਾਂ ਏਦਾਂ ਹੀ ਨਾਂ ਰੱਖ ਲੈਂਦੇ ਜਿੱਦਾਂ ਡੀਜੇ, ਏਜੇ, ਐਸਜੇ, ਕਿਦਾਂ ਕਿਸੇ ਨੂੰ ਕੁਛ ਵੀ ਚੰਗਾ ਲੱਗਦਾ ਹੈ ਉਹੀ ਕਿਤੇ ਨਾਮ ਰੱਖ ਲੈਂਦੇ ਹੈ। ਸੋਹਣਾ ਨਾਮ ਹੈ। ਸਾਡਾ ਤਾਂ ਕਿਦਾਂ ਨਾਮ ਹੀ ਸੋਹਣਾ ਹੀ ਹੈ। ਕਿੰਦਰ ਤਾਂ ਕਿਦਾਂ ਸਾਰੀ ਬੜੀ ਸੋਹਣੀ ਹੈ। ਥੈਂਕ ਯੂ। ਜਿੱਦਾਂ ਮੈਂ ਪੰਜਾਬ ਦੇਖਣਾ ਮੰਗਦਾ ਹਾਂ। ਮੰਗਣ ਦੀ ਕੀ ਲੋੜ ਆ? ਅੱਜ ਜਿਹੜਾ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ ਨਾ, ਆਹੀ ਪੰਜਾਬ ਹੈ। ਪਰ ਜਿੱਦਾਂ ਇਹ ਐਗਰੀਕਲਚਰ ਆ ਤੇ ਇਹ ਘਰ ਆ, ਮੈਂ ਤਾਂ ਪੰਜਾਬ ਦਾ ਪਿਓਰ ਕਲਚਰ ਵੇਖਣਾ ਮੰਗਦਾ ਹਾਂ। ਓ ਓਕੇ, ਯੂ ਮੀਨ ਜਿੱਦਾਂ ਕਿ ਗੱਜੇ, ਖੂਹ, ਜਿੱਦਾਂ ਓਲਡ ਟਾਈਪ ਪੰਜਾਬ, ਰਾਈਟ? ਜਿੱਦਾਂ ਤੁਸੀਂ ਕਾਪੀ ਪੇਸਟ ਬਹੁਤ ਗੁੱਡ ਕੀਤਾ ਹੈ, ਪਰ ਮੈਂ ਹਜੇ ਵੀ ਉਹੀ ਪੰਜਾਬ ਵੇਖਣਾ ਮੰਗਦਾ, ਓਲਡ ਇਜ਼ ਗੋਲਡ। ਜਿੱਦਾਂ ਤੁਸੀਂ ਨਾ ਥੋੜਾ ਜਿਹਾ ਲੇਟ ਹੋ ਗਏ, ਆਈ ਮੀਨ 40-50 ਸਾਲ ਪਹਿਲਾਂ ਆਉਣਾ ਸੀ, ਹੁਣ ਤਾਂ ਪੰਜਾਬ ਮਾਡਰਨ ਹੋ ਗਿਆ। ਹਾਈ ਟੈਕ, ਯੂ ਨੋ। ਜਿੱਦਾਂ ਅਪ ਟੂ ਡੇਟ ਤਾਂ ਅਸੀਂ ਵੀ ਆਪਣੇ ਆਪ ਨੂੰ ਫੁੱਲ ਰੱਖੀਦਾ ਆ। ਕੈਨ ਆਈ ਆਸਕ ਯੂ ਸਮਥਿੰਗ ਵੈਰੀ ਪਰਸਨਲ? ਡੋਨਟ ਮਾਈਂਡ। ਯਾ ਸ਼ੂਰ। ਕਿੰਨੇ ਕੁ ਗਰਲਫ੍ਰੈਂਡਸ ਨੇ ਤੁਹਾਡੀਆਂ? ਨਾਓ ਕਿੱਦਾਂ ਕੱਚੀਆਂ ਆਈਆਂ? ਹੈਲੋ ਹਾਈ ਵਾਲੀਆਂ ਨੇਬਰਹੁੱਡ ਚ ਆ ਕਿੱਦਾਂ ਸਾਰੀਆਂ? ਉਹ ਤਾਂ ਪੱਕੇ ਹੈ ਨਹੀਂ ਕੋਈ ਵੀ। ਤੇ ਫਿਰ ਤੁਸੀਂ ਕਹਿੰਦੇ ਨਾ ਆਪਣੀ ਪੱਕੀ ਗਰਲਫ੍ਰੈਂਡ ਬਣਾ ਲੈਣਾ। ਯੂ ਸ਼ੂਰ? ਓ ਮਾਈ ਗਾਡ, ਕੀ ਹੋਇਆ? ਤੁਹਾਡੇ ਹੱਥ ਬੜੇ ਸਖਤ ਨੇ ਨਾ। ਉਹ ਕਿਤੇ ਜੋਬਾਂ ਕਰਦੇ ਨਾ, ਹਾਰਡ ਵਰਕ ਕਰਨਾ ਪੈਂਦਾ ਹੈ, ਕਿਤੇ ਟਰਾਲਾ ਚਲਾਉਂਦਾ ਹੈ, ਸਟੀਅਰਿੰਗ ਨਾਲ ਹੱਥ ਹਾਰਡ ਹੋਏ ਹੋ ਆ। ਕਿਦਾਂ ਹੱਥ ਹੀ ਸਖਤ ਆ, ਦਿਲ ਤਾਂ ਨਰਮੇ ਹੀ ਆ, ਸਪੰਜ ਵਰਗਾ। ਕਿੰਦੇ ਨੇ ਵੀ ਹੁਣ ਪਾਣੀ ਬਣ ਕੇ ਸਪੰਜ ਸਮਾ ਜਾਣਾ। ਇਦਾਂ ਨਾ ਕਰ, ਕਿਦਾਂ ਮੈਂ ਕੋਠੇ ਨੂੰ ਛਾਲ ਮਾਰ ਦੇਣੀ ਆ। ਕਿਦਾਂ ਛਾਲ ਤੁਸੀਂ ਮਾਰਨੀ ਆ, ਮਾਰ ਕਿੰਦੇ ਨੇ ਜਾਣਾ। ਅਸੀਂ ਤੁਹਾਡੇ ਕਾਲਜ ਚ ਆ ਸਕਦੇ ਹਾਂ ਜਿੱਦਾਂ ਗੈਸਟ ਟਾਈਪ? ਕਾਲਜ? ਯਾ ਜ਼ਰੂਰ ਆਇਓ ਕਾਲਜ, ਪਰ ਇੱਕ ਰਿਕੁਐਸਟ ਹੈ, ਨਾ ਨਾ ਕਰਿਓ। ਲੈ ਰਿਕੁਐਸਟ ਕਰਕੇ ਸਾਡੀ ਬੇਇੱਜ਼ਤੀ ਨਾ ਕਰੋ, ਆਪ ਜੀ ਹੁਕਮ ਕਰੋ। ਮੈਂ ਨਾ ਮੈਂ ਆਪਣੇ ਦੋਸਤਾਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਹਾਂ, ਜਦੋਂ ਤੁਸੀਂ ਮੈਨੂੰ ਮਿਲਣ ਲਈ ਆਇਓ ਤਾਂ ਗੱਡੇ ਤੇ ਆਇਓ। ਗੱਡਾ ਗੱਡੇ ਤੇ ਹੁਣ ਤੁਸੀਂ ਨਾ ਕਹੋਗੇ ਨਾ? ਨਹੀਂ ਨਹੀਂ ਨਹੀਂ, I love gadda. Really? Yeah, gadda. Great. Gadda ji ke to milu tai aayega vlatiye. Ki lor si ami bharan di kudi khedda kardi hai sade naal, karde hain kuch gaad. O yaar gadde te kal ja ke jaloos kadona si, ਗੱਡੇ ਬਣਾ ਪਤਾ ਨਹੀਂ ਕਿਹੜਾ ਗੱਡਾ ਆੜਿਆ ਖੜਾ ਯਾਰ ਉਹਦਾ। ਪਰਖਦੀ ਹੈ ਸਾਨੂੰ, ਚੱਟ ਨੇ ਵੀ ਫੇਲ ਨਹੀਂ ਹੋਣਾ। ਨਾਲੇ ਮੇਰਾ ਕੰਮ ਤਾਂ ਹੋ ਗਿਆ, ਤੂੰ ਬੜਾ ਔਖਾ ਹੈ, ਤੂੰ ਨਿਕਲ ਜਾ ਕਰ ਆਪਣਾ ਕੰਮ। ਅੱਛਾ, ਐ ਵਿਚਾਲੇ ਛੱਡ ਕੇ ਕਿਵੇਂ ਨਿਕਲ ਜਾ? ਯਾਰੀ ਪਗਾਉਂ ਪੂਰੀ। ਮੈਨੂੰ ਪਤਾ ਹੈ ਤੂੰ ਕਿਹੜੀ ਯਾਰੀ ਨਿਭਾਉਣ ਦੀ ਗੱਲ ਕਰ ਰਿਹਾ। ਫਿਰ ਮੁੜਨ ਨੂੰ ਕਿਉਂ ਕਹਿਣਾ? ਹਾਂ ਸਮਝੀਦਾ ਹੁੰਦਾ ਵੀਰੇ, ਤੇਰੇ ਵੀ ਤੋਤੇ ਉੱਡ ਗਏ ਵੀਰੇ। ਬਸ ਕਿੰਡੀ ਨੇ ਦਿਲ ਚ ਫੂਕੀ ਐਸੀ ਮਾਰੀ, ਦਿਲ ਦੇ ਤੋਤੇ ਫੁਰ। ਇਹ ਕਿਹਨੂੰ ਕਿਹਾ ਬਈ? ਤੂੰ ਧਾਰਾਂ ਲੈਣੀਆਂ ਹੈ ਮੁਨੀ ਵੀਰੇ, ਆਜਾ ਬਹਿ ਜਾ,
असि तेरे वांगू बोलन की प्रैक्टिस करते पे हां जिद्दां असि पंजाब आए हां कुछ सिख के जाना मंगदे हां ਚਿੰਗਾਰਿਆ ਮਿਲੂ ਬਲਦਾਂ ਦੇ ਨਾਲ ਬੋਲ ਲੈ ਇਹ ਤਾਂ ਕਿਦਾਂ ਗੱਲ ਬਣ ਗਈ ਆਪਣੀ ਆਏ ਕਿਵੇਂ ਬਣ ਗਈ ਗੱਲ ਮੇਰੀ ਸਕਾਚ ਆ ਲੈ ਸਕਾਚ ਦੀ ਕਿਹੜੀ ਗੱਲ ਬੋੜੀਆਂ ਪੜ ਦੇਣੀਆਂ ਤੈਨੂੰ ਸਕਾਚ ਦੀਆਂ ਫੇਰ ਭਾਵੇਂ ਨਹੀਂ ਚੱਲੀ ਲੈ ਫੇਰ ਬਣ ਗਈ ਗੱਲ ਰੱਬ ਨੇ ਦਿੱਤੀਆਂ ਗਾਜਰਾ ਵਿੱਚ ਹੀ ਰੰਬਾਰਕ ਤੈਨੂੰ ਆ ਵੀ ਆਉਂਦਾ ਕਿੱਦਾਂ ਮਜੇ ਟੰਗ ਤੇ ਕਿੱਦਾਂ ਸਭ ਦੀ ਸੇਮ ਹੀ ਆ ਹੱਸੀ ਬਾਅਦ ਚ ਪਹਿਲਾਂ ਗੱਡਾ ਕਾਲ ਕਰ ਠੀਕ ਹੈ ਕਾਲ ਕਰ ਠੀਕ ਹੈ ਦਿਸ਼ੂ ਜੇ ਤੂੰ ਹੁਣ ਮੈਰਿਜ ਦਾ ਡਿਸੀਜਨ ਨਹੀਂ ਲੈਂਗੀ ਤੇ ਕਿੰਦਰ ਪੁੱਛਣਾ ਚਾਹੁੰਦੀ ਹੈ ਫੇਰ ਕਦੋਂ ਲੈਂਗੀ ਤੂੰ ਮੈਰਿਜ ਨੂੰ ਕੀ ਪੀਐਚਡੀ ਦੀ ਡਿਗਰੀ ਬਣਾਈ ਫਿਰਦੀ ਹੈ ਕਿੰਦਰ ਯੂ ਕਿਉਂ ਕੋ ਮੈਂ ਕਿੰਦੀ ਵਾਟ ਯੂ ਕਿਉਂ ਆਨੇ ਨੇ ਖਿਆਲ ਰਹਿਣਾ ਉਹ ਤੇਰੀ ਪਹਿਲੀ ਮੁਲਾਕਾਤ ਹੀ ਨਹੀਂ ਅੱਗੇ ਨਿਕਲ ਗਏ ਤੇਰਾ ਕੁਝ ਨਹੀਂ ਹੋਣਾ ਕਿੰਦਰ ਮੇਰੇ ਜੀ ਫਰੈਂਡ ਨੇ ਨਾ ਹੋਣ ਵੀ ਨਹੀਂ ਦੇਣਾ ਕੀ ਲੋੜ ਸੀ ਗੱਡੀ ਦੀ ਸ਼ਰਤ ਰੱਖਣ ਵਾਸਤੇ ਨਾ ਉਹਨਾਂ ਨੂੰ ਗੱਡਾ ਮਿਲੇ ਤੇ ਨਾ ਉਹਨਾਂ ਨੇ ਆਉਣਾ ਆਹੀ ਤਾਂ ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਗੱਡਾ ਨਾ ਮਿਲੇ ਤੇ ਉਹ ਨਾ ਆਉਣ ਇਹਨੇ ਚੰਗੇ ਮੁੰਡੇ ਹੱਥ ਚ ਨਿਕਲ ਜਾਣੇ ਆ ਉਹ ਰਹਿੰਦੇ ਵਾਓ ਗ੍ਰੇਟ ਨਿਕਲ ਜਾਣੇ ਸੀ ਕੀ ਹੋਇਆ ਉਹ ਦੇਖ ਦੇ ਉਹ ਦੇਖ ਓ ਗੋਡ ਬੰਦੇ ਤਾਂ ਬੜੇ ਟੀਟ ਹੈ ਟੀਟ ਨਹੀਂ ਕਮਿਟਡ ਯੂ ਕਿ ਦੇ ਮੁੰਡੇ ਕਮਿਟਡ ਆ ਸ਼ਰਮ ਰੁਕ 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 ਓਏ ਆ ਕੀ ਆ ਬਈ ਹੈਲੀਕਾਪਟਰ ਹੈ ਦਿਸਦਾ ਨਹੀਂ ਗੱਡਾ ਓਏ ਉਹ ਤਾਂ ਮੈਨੂੰ ਪਤਾ ਹੈ ਪਰ ਅੰਦਰ ਕਿਵੇਂ ਚਲਾ ਕੇ ਲੈ ਕੇ ਆਏ ਆ ਧੱਕਾ ਦੇ ਕੇ ਤਾਂ ਨਹੀਂ ਲੈ ਕੇ ਆਏ ਦੱਸ ਮੈਂ ਅੱਗੇ ਜਾਣ ਲੈਣੇ ਇਹਨੂੰ ਪਾਰਕਿੰਗ ਲਾ ਕੇ ਆਓ ਗੱਡਾ ਪਾਰਕਿੰਗ ਚ ਲਈਦਾ ਹੁੰਦਾ ਵੀਰ ਜੀ ਵੀਰ ਜੀ ਤੁਸੀਂ ਫਿਕਰ ਨਾ ਕਰੋ ਕੋਈ ਗੜਬੜ ਨਹੀਂ ਹੋਏਗੀ ਪ੍ਰੋਫੈਸਰ ਚਾਵਲਾ ਦੇ ਗੈਸਟ ਨੇ ਉਹ ਤਾਂ ਠੀਕ ਹੈ ਜੀ ਜੇ ਬਾਦਨ ਨੇ ਅੰਦਰ ਗੰਦ ਪਾਤਾ ਚੱਕੂ ਕੌਣ ਆ ਬਾਦਨ ਦੇ ਕਿੱਦਾਂ ਹੁਣ ਡਾਇਪਰ ਲਾ ਦਿਓ ਬਾਦ ਕਿੱਦਾਂ ਤੁਹਾਨੂੰ ਗੰਦ ਪਾਉਂਦੇ ਦੁੱਖਦੇ ਇੱਥੇ ਇੰਡੀਆ ਦੇ ਵਿੱਚ ਮੈਂ ਦੇਖਿਆ ਜੇ ਕਿੱਦਾਂ ਲੋਕਾਂ ਨੇ ਕੰਧਾਂ ਨਾਲ ਖੜ ਖੜ ਕੇ ਕੰਧਾਂ ਦੇ ਪਲਸਤਰ ਝਾੜਿਓ ਆ ਹੇ ਸਤਿ ਸ਼੍ਰੀ ਅਕਾਲ ਹਾਈ ਦਿਸ਼ਾ ਜੀ ਜਿੱਦਾਂ ਅਸੀਂ ਥੱਲੇ ਆ ਜੀ ਨਾਈਸ ਰਹੂਗਾ ਯੈਸ ਯੈਸ ਆਫ ਕੋਰਸ ਪਲੀਜ਼ ਚਲੀ ਜੀ ਹੈਲੋ ਕਿੱਦਾਂ ਯੋ ਕੇ ਸੀ ਦੋ ਬਲਦਾਂ ਕਿ ਸਿੰਗਲ ਵਾਲਾ ਚਾਹੀਦਾ ਸੀ ਪੈਸੇ ਐਡੀ ਵੀ ਗੱਲ ਨਹੀਂ ਮੈਂ ਤਾਂ ਜੀ ਟੋਟਲੀ ਇੰਪ੍ਰੈਸ ਹੋ ਗਈ ਇਹ ਗਿੱਡੇ ਵਾਲੀ ਗੱਲ ਤੋਂ ਕਿੱਥੋਂ ਲੈਂਦਾ ਤੁਸੀਂ ਅਜੇ ਤਾਂ ਜੀ ਕਿੱਦਾਂ ਬੜੇ ਟੱਕੇ ਖਾ ਖਾ ਮਿਲੇ ਆ ਪਹਿਲਾਂ ਤਾਂ ਅਸੀਂ ਮਿੰਤਾ ਕੀਤੀਆਂ ਗੱਡੇ ਵਾਲੇ ਦੀਆਂ ਫੇਰ ਕਿਤੇ ਬੋਲਦਾਂ ਦੇ ਪੈਰੀ ਪਏ ਜਾ ਕੇ ਜੀ ਫੇਰ ਕਿਤੇ ਗੱਲ ਬਣੀ ਆ ਪਰ ਉਹ ਕਹਿੰਦੇ ਹੁੰਦੇ ਆ ਨਾ ਜੀ ਕਿ ਇਸ਼ਕ ਮਿੰਤਿਹਾਨ ਛੋਟਾ ਕਿਆ ਔਰ ਵੱਡਾ ਕਿਆ ਆਪਕੇ ਲਈ ਤਾਂ ਬੰਬੂ ਕਾਟ ਹਾਜ਼ਰ ਹੈ ਇਹ ਗੱਡਾ ਕਿਆ ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕੀਤਾ ਸੀ ਤੁਸੀਂ ਤਾਂ ਦਿਲ ਨੂੰ ਹੀ ਲਾ ਗਏ ਯੂ ਆਰ ਰਾਈਟ ਜਿਹਦੇ ਕਿ ਅਸੀਂ ਦਿਲ ਨੂੰ ਲਾ ਲਈ ਤੇ ਦਿਲ ਨੂੰ ਲੱਗੀ ਸਿੱਧਾ ਤੌਰ ਤੱਕ ਜਾਂਦੀ ਆ ਓਹੋ ਬੜੇ ਰੱਟੇ ਲਾਈਨੇ ਡਾਇਲੌਗਸ ਦੇ ਟੈਲ ਮੀ ਸਮਥਿੰਗ ਆਜ ਕੀ ਕੋਈ ਕੋਚਿੰਗ ਲੈ ਰਹੇ ਹੋ ਨਹੀਂ ਨੋ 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 ਪਿਆਰ ਦੀ ਤਾਂ ਇੱਕੋ ਇੱਕ ਹੀ ਪੜ੍ਹਾਈ ਆ ਜਿਹੜੀ ਬੰਦੇ ਨੂੰ ਆਪ ਸਿੱਖਣੀ ਪੈਂਦੀ ਆ ਓ ਗੈਟ ਇਟ ਇਹ ਕੀ ਹੋ ਰਿਹਾ ਹੈ ਕੌਣ ਤਬਖਤ ਲੈ ਕੇ ਹੈ ਬੈਲ ਗੱਡੀ ਡੈਡੀ ਜੀ ਯੂਕੇ ਵਾਲੇ ਆ ਅਸੀਂ ਬੁਲਾਏ ਨੇ ਓ ਇਹ ਤੇ ਦੋ ਨੇ ਪੁੱਤਰ ਤੂੰ ਸਾਲਾ ਕਿਹੜਾ ਹੈ ਪਾਗ ਵਾਲਾ ਸੋਨਾ ਡੀਜੇ ਮੇਰੇ ਡੈਡੀ ਹਾਈ ਡੈਡ ਕੀ ਸਾਸੀ ਕਾਲ ਅੰਕਲ ਸਾਸੀ ਕਾਲ ਸਾਸੀ ਕਾਲ ਬੇਟਾ ਗੱਡੇ ਤੇ ਕਿਉਂ ਆਏ ਜੇ ਅੰਕਲ ਕਿਤੇ ਅਸੀਂ ਮਹਿੰਗੀਆਂ ਗੱਡੀਆਂ ਦੀ ਸਟੇਅਰਿੰਗ ਤੇ ਗੇਅਰਾਂ ਤੋਂ ਤੰਗ ਆਏ ਹੋ ਜਸਟ ਫੋਰ ਚੇਂਜ ਯੂ ਨੋ ਵੈਸੇ ਵੀ ਅਸੀਂ ਕਿਤੇ ਪੰਜਾਬ ਦੇ ਵਿਰਸੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ ਬਹੁਤ ਅੱਛੇ ਬਹੁਤ ਅੱਛੇ ਵੈਸੇ ਪੈਟਰੋਲ ਵੀ ਮਹਿੰਗਾ ਹੋ ਗਿਆ ਨਾ ਤੁਸੀਂ ਕਰੋ ਗੱਪਸ਼ਪ ਮੈਂ ਚੱਲਦਾ ਵੈਸੇ ਕਾਕਾ ਬਹੁਤ ਸੋਹਣਾ ਹੈ ਅੱਛਾ ਅੰਕਲ ਕਿਤੇ ਅੰਕਲ ਮੇਰੇ ਬਾਰੇ ਗੱਲ ਕਰਦੇ ਹਾਂਜੀ ਅੱਛਾ ਦੱਸੋ ਕੀ ਪੀਓਗੇ ਚਾਹ ਕਾਫੀ ਵਗੈਰਾ ਕੁਝ ਤੁਸੀਂ ਦੱਸੋ ਜਿੱਦਾਂ ਪਹਿਲਾਂ ਰਾਈਡ ਲੈਣੀ ਆ ਗੱਡੇ ਦੀ ਰਾਈਡ ਗੱਡਾ ਲਿਆਂਦਾ ਆ ਠੀਕ ਹੈ ਜੇ ਰਾਈਡ ਦੇਣੀ ਆ ਤਾਂ ਇੱਕ ਸ਼ਰਤ ਹੈ ਹੁਣ ਕੋਈ ਸ਼ਰਤ ਨਹੀਂ ਰੱਖਣੀ ਆਹ ਤੇ ਹੋਰ ਸ਼ਰਤਾਂ ਕਿਤੇ ਸ਼ਰਤਾਂ ਨਾਲ ਕਿਤੇ ਪਿਆਰ ਪਿੰਦਾ ਆ ਦੱਸ ਉਹ ਜਿੱਦਾਂ ਤੁਸੀਂ ਕੁਝ ਕਹਿਣਾ ਮੰਗਦੇ ਸੀ ਬੈਟ ਸ਼ਰਤ ਓ ਰਾਈਟ ਤੁਸੀਂ ਨਾ ਆਈ ਕਰਿਓ ਕੱਲ ਨੂੰ ਪੂੰਡ ਲੈ ਕੇ ਆਇਓ ਪੂੰਡ ਯਾ ਪੱਬਾ ਪੂੰਡ ਤਿੰਨ ਟਾਇਰਾਂ ਵਾਲਾ ਥ੍ਰੀ ਟਾਇਰਸ
You know, black and yellow, desi cab. Oh, that they ride lavange. Oh, yeah. Okay? Done. DJ, let's go. Sorry, kidda hun jana pena hi hai. See you. Chika ji. Bye. Phir jidda poont te milte hain. Yeah. Okay. See you. Let's go, Baba ji. वैसे मैं साहब लाड़े ना तेलां च तेल है नहीं कल नु कहो कि रेल गड्डी ते आ जा किथों लेना बिछाउंदे फिरेंगे हुण तां पावे पंडुब्बी चौन नु कदे मैं तां लेके आऊंगा बाय येह आई लव यू टू हो कर्म वाले पीण सकोचा मारी गिचगे देसी ते आहा बढ़िया सब्जियां कटियां जा रही हैं भाई बढ़िया तां नहीं इक्को ही आ साग बनाउण लगी आ रहण दे नी खेचल नु ਸਾਦਾ ਜਿਹਾ ਰੱਖ ਕੰਮ ਲੈ ਸਾਗ ਤੋਂ ਥੱਲੇ ਆ ਦੱਸ ਕੀ ਘਾ ਬਣਾ ਦਿਆਂ ਘਰ ਵੀ ਤਾਂ ਆਪਣੀ ਬੈਠੀ ਐ ਸਾਗ ਘੜ ਕੇ ਕੱਪੜੇ ਪਾ ਕੇ ਸਾਗ ਚੀਰਦੀਆਂ ਭਾਬੀ ਕੀ ਹਾਲ ਆ ਹਲੋ ਸਾਸਰੀ ਕਾਲ ਨਹੀਂ ਬੁਲਾ ਹੁੰਦੀ ਕਿਤੇ ਤੂੰ ਸਾਸੀ ਕਾਲ ਲਾਈਕ ਕਰਦਾ ਐ ਤੇਰੇ ਸਾਸੀ ਕਾਲ ਬੁਲਾ ਦੀ ਸਾਸੀ ਕਾਲ ਅੰਕਲ ਜੀ ਅੱਛਾ ਇਹ ਮਿੱਠੋ ਭਾਬੀ ਤੇ ਅਸੀਂ ਅੰਕਲ ਹੋ ਗਏ ਹੈ ਇਦਾਂ ਹੀ ਆ ਫੇ ਹੁੰਦਾ ਯਾ ਕਿਦਾਂ ਤੇਰਾ ਹਬੀ ਜੈਲਸ ਹੈ ਲੈ ਕਿਦਾਂ ਹੁਣ ਮਾਰ ਆਲ ਆ ਵੀ ਮੋਣੀ ਪੜਾ ਤੇਰੀ ਸਕਾਚ ਪੈ ਗਿਆ ਰਕੋਸ਼ ਐਸ਼ ਕਰ ਸਤਿ ਸ਼੍ਰੀ ਅਕਾਲ ਜੀ ਓ ਹੈਲੋ ਚਲੋ ਕਰਿਆ ਕਰ ਹੱਥ ਮਲਾਇਆ ਕਰ ਮਾਇਨ ਨਹੀਂ ਕਰੀਦਾ ਹੁੰਦਾ ਅਸ਼ੀ ਨਾਲੇ ਆ ਕੀ ਕਾ ਫੂਜਾ ਕੱਟੀ ਜਾਂਦੀ ਐ ਮੁਰਗਾ ਸ਼ਰਗਾ ਧਰ ਭਰਾਇਆ ਬਾਹਰੋਂ ਆਪਣੇ ਹੈ ਮੈਂ ਆਇਆ ਵੀ ਗਲਾਸੀਆਂ ਲੈ ਕੇ ਹੁਣ ਤਾਂ ਪਾ ਮਾਰੀ ਗਲਾਸੀ ਨਾ ਵੀ ਲੱਪੇ ਨੇ ਕਿਤੇ ਬੋਕਣ ਵਾਲੀ ਪੀ ਲੈਣੀ ਆ ਓ ਤੇਰੀ ਓ ਇਹਨਾਂ ਦਾ ਬੋਕ ਬਾਰੇ ਵੀ ਪਤਾ ਹੈ ਇੰਟੈਲੀਜੈਂਟ ਨੇ ਵੀ ਮੁੰਡੇ ਹੈ ਸ਼ੇਰਿਆ ਆਪਾਂ ਟੋਰਾਂਟੋ ਚ ਕੋ ਵਧੀਆ ਜੀ ਭਈਆ ਰਾਣੀ ਦੇਖ ਕੇ ਨਾ ਤੇਰੇ ਸ਼ੇਰੇ ਨੂੰ ਕੈਨੇਡਾ ਸੈੱਟ ਕਰ ਦੇਣਾ ਪਹਿਲਾਂ ਆਪ ਤਾਂ ਸੈੱਟ ਹੋ ਜੀ ਹਲੇ ਸੈੱਟ ਹੋਈ ਨਹੀਂ ਸੁਣੋ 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 ਸਾਡੀ ਮਿਸਿਸ ਰੁਪਿੰਦਰ ਗਰੇਵਾਲ ਨੇ ਫਰਮਾਇਸ਼ ਕੀਤੀ ਹੈ ਕਿ ਉਹਨਾਂ ਨੂੰ ਭੂੰਡ ਦੀ ਰਾਈਡ ਚਾਹੀਦੀ ਹੈ ਵਾਹ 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 ਓਏ ਗੱਲ ਸੁਣੀ ਦੀ ਹੁੰਦੀ ਹੈ ਉਹ ਜਿਗਰ ਮੁਰਾਦਾਬਾਦੀ ਦੇ ਸ਼ੇਰ ਸੁਣਾਉਂਦਾ ਤਾਂ ਵਾਹ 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 ਗੱਲ ਸੁਣ ਜੀ ਹੁਕਮ ਕਰੋ ਓ ਦੇਸ਼ਾ ਜੀ ਨੂੰ ਭੂੰਡ ਚਾਹੀਦਾ ਹੈ ਲੈ ਇਹਦੇ ਜੇ ਨੂੰ ਕੀ ਕਹਿਣਾ ਇਹ ਤਾਂ ਆਪ ਹੀ ਸਵੇਰੇ ਜਾ ਕੇ ਪਾਥੀਆਂ ਜੋ ਫੜ ਲੈਣਾ ਆਪਾਂ ਸਵੇਰ ਕੀ ਨੇ ਦੇਖਿਆ ਓਏ ਹੁਣੀ ਮੰਗਾ ਦਨੇ ਆਪਾਂ ਜੇਰੇ ਭੂੰਡ ਫੜ ਕੇ ਲੈ ਕੇ ਆਵੇ ਓਏ ਉਹ ਵਾਲਾ ਭੂੰਡ ਨਹੀਂ ਓਏ ਤਿੰਨ ਟੈਰਾਂ ਵਾਲਾ ਭੂੰਡ ਕਾਲਾ ਪੀਲਾ ਬਲੈਕ ਯੈਲੋ ਸਵਾਰੀਆਂ ਵਾਲਾ ਓਕੇ ਉਹ ਜਿਹਦੇ ਚ ਸਾਰੀ ਸੱਤ ਦੀ ਥਾਂ ਹੁੰਦੀ ਹੈ 70 ਸਵਾਰੀਆਂ ਵਿੱਚ ਬਿਠਾਈਆਂ ਹੁੰਦੀਆਂ ਕਹਿੰਦਾ ਹੋਰ ਬਹਿ ਜਾ ਹੋਰ ਬਹਿ ਜਾ ਅੱਛਾ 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 ਰਾਮੇ ਵਾਲਾ ਭੂੰਡ ਗਾਓ ਫੇਰ ਹੁਣ ਹੁਣੀ ਮੰਗਾ ਦਿੰਦੇ ਆਪਾਂ ਕੀ ਗੱਲ ਮੋਣੀ ਵੀਰਾ ਜਿੰਦਾਬਾਦ ਮੋਣੀ ਵੀਰਾ ਜਿੰਦਾਬਾਦ ਹੈਲੋ ਮੋਣੀ ਹੈਲੋ ਮਾਣੀ ਵੀਰਾ ਜਿੰਦਾਬਾਦ ਬੋਲਦਾ ਓਏ ਰਾਮੇ ਮੇਰੇ ਨਾਲ ਰੱਬ ਵਰਗੇ ਵੀਰ ਆਇਆ ਓਏ ਲੰਡਨ ਤੋਂ ਲੰਡਨ ਤੋਂ ਕੌਣ ਆਇਆ ਆਇਆ ਹੋਊਗਾ ਕੋਈ ਆਪਾਂ ਵੀ ਲੈਣਾ ਹਾਂ ਸਾਨੂੰ ਵੀ ਸਾਲਾ ਸਾਲ ਤੁਰਿਆ ਫਿਰ ਉਹਨਾਂ ਨੂੰ ਯਾਰ ਭੂੰਡ ਚਾਹੀਦਾ ਤੜਕੇ ਸਾਜਰੇ ਟਾਈਮ ਸੇ ਰਾਜੀ ਪੈਸੇ ਜਿੰਨੇ ਤੂੰ ਗਏ ਉਹਨੇ ਆ ਜੀ ਬਾਕਾ ਲਵ ਯੂ ਰਾਮੇ ਲੈਵੜੀ ਜੇ ਕਰਦਾ ਤੇਰਾ ਕੰਮ ਸਹਿਸਾਨ ਕੀਤਾ ਓਏ ਸਾਡੇ ਕੰਮ ਤੂੰ ਨਹੀਂ ਕਰਦੇ ਤਾਂ ਹੋਰ ਕਿਹਨੇ ਕਰਦੇ ਆ ਕੇ ਕਿਉਂ ਮੈਂ ਤੇਰਾ ਸੀਰੀ ਲੱਗਿਆ ਓਏ ਹੋਰ ਟੋਨੀ ਬਲੇਅਰ ਦਾ ਸੀਰੀ ਰੱਖਿਆ ਹੋ ਤੂੰ ਓਏ ਮੋਹਨ ਸਿੰਘ ਨੂੰ ਹੋਏ ਕੇ ਤੂੰ ਕਿੱਦਾਂ ਰੋ ਪਾਉਣ ਲੱਗਿਆ ਸਾਰੇ ਸਾਡੇ ਜੀਰਕਪੁਰ ਆਈ ਲੱਤਾਂ ਭੰਦੂ ਤੇ ਦੀਆਂ ਲੰਡਨ ਚ ਵੀ ਜੀਰਕਪੁਰ ਹੈਗੀ ਓ ਸਾਥੀਓ ਸਾਥੀਓ ਕੰਮ ਬਣ ਚੁੱਕਾ ਹੈ ਭੂੰਡ ਦਾ ਇੰਤਜ਼ਾਮ ਹੋ ਚੁੱਕਾ ਹੈ ਸੋ ਮੋਣੀ ਵੀਰਾ ਜਿੰਦਾਬਾਦ ਮੋਣੀ ਵੀਰਾ ਮੋਣੀ ਵੀਰਾ ਉੱਠ ਕੇ ਦੇਖ ਲਈ ਮੋਣੀ ਮੋਣੀ ਹੋਈ ਪਈ ਐ ਮੋਣੀ ਲਗਾ ਸ਼ੈਟ ਹੋ ਗਏ ਸ਼ਰੇ ਦਾ ਇਸ ਕੈਸ਼ ਮੈਨੂੰ ਵੀ ਕੋਣੀ ਪਊਗੀ ਮੋਣੀ ਪਾ ਨੇ ਟੈਂਪੂ ਮੰਗਾਇਆ ਸੀ ਫੋਨ ਕਰਕੇ ਲੈ ਉਹਨੇ ਕੀ ਟੈਂਪੂ ਸਿਰ ਚ ਮਾਰਨਾ ਮੋਣੀ ਜਿੰਦਾਬਾਦ ਵੇ ਮੋਣੀ ਜਿੰਦਾਬਾਦ ਵੇ ਭੂੰਡ ਕੀ ਦੀ ਮਕਾਨ ਜਾਣ ਨੂੰ ਬੁਲਾਇਆ ਮੈਂ ਭੂੰਡ ਕੀ ਕਰਨਾ ਮੇਰੇ ਕੋਲੇ ਆਪਣੀ ਕਾਰ ਹੈਗੀ ਡੱਕਰ ਦੇ ਉਹਨੂੰ
ਚੰਗਾ ਦੇਖ ਕਿਵੇਂ ਮੁਸ਼ਕਲ ਆਇਆ ਸਾਰੇ ਘਰ ਵਿਰਾਮਿਆ ਅਸੀਂ ਤਾਂ ਕੋਈ ਟੈਂਪੂ ਨਹੀਂ ਮੰਗਾਇਆ ਤੈਨੂੰ ਐਵੇਂ ਖਾਦੀ ਪੀਤੀ ਚ ਭੁਲੇਖਾ ਲੱਗ ਗਿਆ ਤੂੰ ਜਾ ਜਾ ਕੇ ਆਪਦਾ ਕੰਮ ਕਰ ਪੈਗ ਤਾਂ ਮੈਂ ਦੂਈ ਲਾਏ ਸੀ ਹਾਂ ਵੀਰੇ ਕਿੱਦਾਂ ਭੂੰਡ ਰੈਡੀ ਆ ਕਿਹੜਾ ਭੂੰਡ ਉਹ ਕਿਹਨੂੰ ਰਾਤ ਤੂੰ ਫੋਨ ਤੇ ਨਹੀਂ ਸੀ ਗੱਲ ਕੀਤੀ ਕਿਹਨੂੰ ਸੀ ਕੌੜੀ ਲੈ ਕੇ ਜਾਣਾ ਜਾਂ ਕਿੱਦਾਂ ਉਹ ਤਾਂ ਯਾਰ ਮੇਰੇ ਦਿਮਾਗ ਚੋਂ ਨਿਕਲ ਗਈ ਮੋੜ ਤਾਂ ਮੈਂ ਓ ਸ਼ਿਟ ਹੁਣ ਤਾਂ ਵੀਰੇ ਔਖਾ ਇਹ ਤੂੰ ਕਿੱਦਾਂ ਠੀਕ ਨਹੀਂ ਕੀਤਾ ਯਾਰ ਹੋਰ ਭੁਲਾ ਲੈ ਸਕਾਚ ਇਹਨੂੰ ਕਿੱਦਾਂ ਇਹ ਤੂੰ ਯਾਰ ਮਾਰ ਕੀਤੀ ਹੈ ਕਿੱਦਾਂ ਸਾਡੇ ਨਾਲ ਤੂੰ ਪੱਛਦੀ ਨੇ ਪੀਂਦਾ ਖਾਤੇ ਆ ਤੂੰ ਬੰਦਾ ਹੈ ਚਾਵਾ ਚਾਵਾ ਨਾ ਕਹੀ ਯਾਰ ਬਾਲਾ ਦੇਸੀ ਹੋ ਜਾਂਦਾ ਯਾਰ ਅਸੀਂ ਅਸੀਂ ਤੈਨੂੰ ਸਕਾਚ ਪਲਾਈ ਆ ਕੀ ਤਾਂ ਚੈਕੋ ਆ ਕੇ ਗਲਤੀ ਹੋ ਗਈ ਭੂੰਡ ਮੰਗਿਆ ਸੀ ਤੇ ਤੋ ਕਿਤੇ ਹੋਰ ਹੀ ਚਲੇ ਜਾਂਦੇ ਚਲ ਰਾਤੀ ਪ੍ਰੋਮਿਸ ਕੀਤਾ ਸੀ ਤੂੰ ਭੂੰਡ ਕਿਉਂ ਤੁਸੀਂ ਮੈਨੂੰ ਮਖਿਆਲ ਵਾਂਗੂ ਚੰਬੜਿਓ ਆ ਫੜ ਤੂੰ ਦਾਚਣ ਕਰ ਮੈਂ ਭੂੰਡ ਲੈ ਕੇ ਆਉਣਾ ਫਿਰੇ ਮੁੱਤ ਤੇਰਾ ਕਿੱਦਾਂ ਬੋਲਦਾ ਆ ਤੈਨੂੰ ਕੀ ਲੱਗਦਾ ਲਿਆਊਗਾ ਚਿੰਤਾ ਨਾ ਕਰ ਜਿੰਨੀ ਉਹਦੇ ਨਾਲ ਕੁੱਤੇ ਖਾਣੀ ਹੋ ਗਈ ਨਾ ਇਹਦਾ ਤਾਂ ਬੁੜਾ ਵੀ ਲਿਆਊ ਹੁਣ ਭੂੰਡ ਮੈਂ ਦੇਖਿਆ ਇੰਡੀਆ ਵੀ ਤਰੱਕੀ ਕਰ ਗਿਆ ਆ ਦੇਖ ਨਾ ਕਿੱਡੇ ਸੋਹਣਾ ਬਣਦਾ ਹੀ ਆ ਪਿਆਰ ਹਮੇ ਕਿਸ ਮੋੜ ਤੇ ਲੈ ਆਇਆ ਕਿ ਦਿਲ ਕਰ ਹਰ ਹਰ ਯੂ ਗਾਈਜ਼ ਆਰ ਆਸਮ ਜੇ ਤੁਸੀਂ ਬੋਰ ਹੋ ਰਹੇ ਆ ਤਾਂ ਨੈਕਸਟ ਟਾਈਮ ਭੂੰਡ ਚ ਜਿੱਦਾਂ ਐਲਸੀਡੀ ਲਵਾ ਦੇਣੀ ਆ ਨਹੀਂ ਐਕਚੁਅਲੀ ਮੈਂ ਇਹ ਸੋਚ ਰਹੀ ਸੀ ਕਿ ਜਿੱਦਾਂ ਭੂੰਡ ਆਸ਼ਕਾਂ ਨੂੰ ਭੂੰਡ ਤੇ ਆਉਣਾ ਨਹੀਂ ਤੇ ਇਹਨਾਂ ਨੇ ਮੁੜ ਕੇ ਆਉਣਾ ਨਹੀਂ ਕਿ ਨਹੀਂ ਕਿਦਾਂ ਮੈਂ ਸੋਚਦਾ ਸੀ ਆਪਾਂ ਕਿਦਾਂ ਚੰਡੀਗੜ੍ਹ ਵੀ ਸੈਟਲ ਹੋ ਸਕਦੇ ਆ ਨੋ ਇਦਾਂ ਨਹੀਂ ਕਿ ਮੈਨੂੰ ਮੈਂ ਕਿਤੇ ਸੋਚਦਾ ਵਿਆਹ ਤੋਂ ਬਾਅਦ ਚੰਡੀਗੜ੍ਹ ਕੋਠੀ ਪਾ ਕੇ ਕਿਦਾਂ ਇੱਥੇ ਰਹਿ ਲਵਾਂਗੇ ਮੈਨੂੰ ਤਾਂ ਚੰਡੀਗੜ੍ਹ ਦਾ ਨਾਮ ਵੀ ਪੈਣਾ ਲੱਗਦਾ ਬਸ ਇਹਨੇ ਗੱਲ ਆ ਆਪਾਂ ਕਿਤੇ ਚੰਡੀਗੜ੍ਹ ਦਾ ਨਾਮ ਹੀ ਬਦਲ ਦੇਣਾ ਤੇਰੇ ਨਾਂ ਤੇ ਰੱਖ ਦੇਣਾ ਆ ਚੰਡੀਗੜ੍ਹ ਦਿਸ਼ਾ ਜੀ ਫਿਰ ਅਗਲੀ ਸ਼ਰਤ ਕਿਹੜੀ ਹੈ ਜਿੱਦਾਂ ਝਿਜ ਕੋ ਨਾ ਹੁਣ ਤਾਂ ਤੁਸੀਂ ਉਹ ਆ ਜੋ ਆ ਜਿੱਦਾਂ ਤੁਸੀਂ ਕਹਿਣਾ ਉਹੀਓ ਹੋਣਾ ਅੱਛਾ ਹਾਂਜੀ ਫਿਰ ਤੁਸੀਂ ਕੱਲ ਨੂੰ ਆਇਓ ਆ ਜਾਾਂਗੇ ਕੱਲੇ ਹਾਂਜੀ ਕੱਲੇ ਕੱਲੇ ਕੀ ਹੋ ਗਿਆ ਕੱਲੇ ਨੂੰ ਸੰਗ ਲੱਗਦੀ ਆ ਲਾ ਸੰਗ ਨਾਲੇ ਦਿਨ ਤਾਂ ਅਸੀਂ ਜੰਮੇ ਨਹੀਂ ਜਿੱਦਾਂ ਤੁਸੀਂ ਇਹ ਦੱਸੋ ਅਗਲੀ ਸਵਾਰੀ ਕਿਹੜੀ ਚਾਹੀਦੀ ਆ ਜੋ ਤੁਹਾਨੂੰ ਚੰਗਾ ਲੱਗੇ ਵੇਖ ਲੋ ਨਾਲ ਬਹਿਣਾ ਪੈਣਾ ਆ ਬਹਿ ਜਾਾਂਗੀ ਹੁਣ ਵੀ ਤਾਂ ਨਾਲ ਹੀ ਬੈਠੀ ਆ ਨਾ ਫਸ ਗਈ ਕੀ ਕਿਹਾ ਕੱਲ ਸਵੇਰੇ ਦੀ ਸੋਚਦਾ ਜਿੱਦਾਂ ਵੇ ਮੈਂ ਟੱਲੀਆਂ ਬਜਾਉਣਾ ਆਇਆ ਵੇ ਜਾ ਮੇਰੇ ਸੈਕਲ ਤੇ ਵੇ ਮੈਂ ਟੱਲੀਆਂ ਬਜਾਉਣਾ ਆਇਆ ਵੇ ਜਾ ਮੇਰੇ ਸੈਕਲ ਤੇ ਸਤਿ ਸ਼੍ਰੀ ਅਕਾਲ ਜੀ ਵੇਖਦੇ ਕੀ ਆ ਕਿੱਦਾਂ ਬੈਠੋ ਕਿੱਥੇ ਇੱਥੇ ਹੋਰ ਕਿੱਥੇ ਕੈਰੀਅਰ ਕਿੱਥੇ ਆ ਕੈਰੀਅਰ ਤਾਂ ਜਿੱਦਾਂ ਹੁਣ ਤੁਹਾਡੇ ਨਾਲ ਹੀ ਬਣੂਗਾ ਝੱਟ ਤਾਂ ਜੇ ਮੈਂ ਨਾ ਬੈਠਾਂ ਪਹਿਣਾ ਤਾਂ ਪਹਿਣਾ ਆ ਜਿੱਦਾਂ ਮੈਂ ਗੱਦਾ ਲੈ ਕੇ ਆਇਆ ਪੂੰਡ ਲੈ ਕੇ ਆਇਆ ਆਪਣੀ ਟਰਨ ਆਈ ਤੇ ਮੈਂ ਨਹੀਂ ਐਡੀ ਵੀ ਗੱਲ ਨਹੀਂ ਬਹਿ ਜਾਂਦੀ ਹਾਂ ਪ੍ਰੋਮਿਸ ਜੋ ਕੀਤਾ ਸੀ ਦੱਸੋ ਦਿਸ਼ਾ ਜੀ ਕਿਹੜੀ ਦਿਸ਼ਾ ਚ ਜਾਣਾ ਮੰਗਦੇ ਆ ਲੌਂਗ ਡਰਾਈਵ ਤੇ ਪਹਿ ਤਾਂ ਗਈ ਆ ਜਿੱਥੇ ਮਰਜ਼ੀ ਲੈ ਚੱਲ ਸਦਕੇ ਕਿਹਦੇ ਸ਼ਕਲ ਬਣਾਉਣ ਵਾਲੇ ਦੀ ਤੇਰੇ ਹੀ ਨਾਲ ਮੈਂ ਤੇਰੇ ਹੀ ਨਾਲ ਮੈਂ ਤੇਰੇ ਹੀ ਨਾਲ ਮੈਂ ਲਾਈਆਂ ਤੇਰੇ ਹੀ ਨਾਲ ਮੈਂ ਤੇਰੇ ਹੀ ਨਾਲ ਮੈਂ ਤੇਰੇ ਹੀ ਨਾਲ ਮੈਂ ਲਾਈਆਂ ਤੇਰੇ ਹੀ ਨਾਲ ਮੈਂ ਤੇਰੇ ਹੀ ਨਾਲ ਮੈਂ ਮੁੰਡੇ ਤਾਂ ਕੁੜੀਆਂ ਨੂੰ ਕੈਫੇ 'ਚ ਲੈ ਕੇ ਜਾਂਦੇ ਆ ਤੂੰ ਮੈਨੂੰ ਖੇਤਾਂ 'ਚ ਲੈ ਆਇਆ ਕੀ ਕਰੀਏ ਰੂਹ ਤਾਂ ਜਿੱਦਾਂ ਸਾਡੀ ਖੇਤਾਂ 'ਚ ਹੀ ਵੱਸਦੀ ਆ ਕਮਾਲ ਹੈ ਬਾਹਰ ਰਹਿ ਕੇ ਵੀ ਖੇਤਾਂ ਨਾਲ ਇੰਨਾ ਪਿਆਰ ਚੱਟਾਂ ਨੂੰ ਤਾਂ ਖੇਤ ਤੇ ਲੋਟ ਆਉਂਦੇ ਆ ਲੋਟ
ਬਾਹਰ ਰਹਿੰਦੇ ਹੋਏ ਵੀ ਕਿੰਨਾ ਦੇਸੀ ਬੋਲਦਾ। ਕੀ ਹੋਇਆ ਜੇ ਅਸੀਂ ਪੰਜਾਬ ਚ ਨਹੀਂ ਰਹਿੰਦੇ? ਕਿਤੇ ਦਿਲ ਤਾਂ ਸਾਡਾ ਪੰਜਾਬੀ ਹੋਇਆ। ਸ਼ੁਕਰ ਆ ਇੱਥੇ ਨਹੀਂ ਰਹਿੰਦਾ, ਨਹੀਂ ਤਾਂ ਇੱਥੋਂ ਦੇ ਮੁੰਡੇ ਇੰਨੇ ਵਿਗੜੇ ਨੇ ਕਿ ਆਪਣਾ ਹਨੀਮੂਨ ਵੀ ਬੰਬੀ ਤੇ ਮਨਾ ਸਕਦੇ ਨੇ। ਬੁਰਾ ਨਾ ਮਨਾਇਓ, ਆਈਡੀਆ ਗੋਡਿਆ ਤੁਹਾਡਾ, ਜਿੱਦਾਂ ਮੈਂ ਵੀ ਮਨਾਉਣਾ ਮੰਗਦਾ ਬੰਬੀ ਤੇ ਹਨੀਮੂਨ। ਫਿਰ ਤੂੰ ਆਏ ਕਰੀ, ਯੂਕੇ ਵੀ ਕੋਈ ਬੰਬੀ ਲੱਭ ਲਈ ਤੇ ਜਿਹਦੇ ਨਾਲ ਵਿਆਹ ਕਰੇਗਾ ਉਹਨੂੰ ਲੈ ਜਾਈ ਉੱਥੇ। ਜਿਹਦੇ ਨਾਲ ਮਤਲਬ? ਤੂੰ ਹੀ ਆਵੀਂ ਭਰ ਦੇ। ਕਾਹਦੇ ਲਈ? ਉਹ ਬੰਬੀ ਤੇ ਹਨੀਮੂਨ ਜਿੱਦਾਂ ਵਿਆਹ। ਕਿੰਨਾ ਟੀਟ ਹੈ, ਸਿੱਧਾ ਹੀ ਕਹੀ ਜਾਣਾ। ਆ ਬਿੰਗ ਬਲ ਚ ਪਾਉਣੇ ਨੀ ਆਉਂਦੇ ਯਾਰਾਂ ਨੂੰ, ਦਿਲ ਦੀ ਗੱਲ ਸਿੱਧੀ ਕਹੀਦੀ ਆ। ਅਸੀਂ ਕਹਿਤੀ ਆ, ਆਪ ਜੀ ਦੱਸੋ। ਸੋਚਾਂਗੇ। ਚਲੋ। ਅਸੀਂ ਜਲੰਧਰ ਤੋਂ ਆਇਆ ਜੀ, ਕੈਨੇਡਾ ਵਾਲੇ। ਸਮਝ ਗਿਆ ਜੀ, ਕਹਿਣ ਦੀ ਲੋੜ ਹੀ ਨੀ, ਪਿੰਡ ਦਾ ਗੁਹਾਰਿਆਂ ਦਾ ਪਤਾ ਲੱਗ ਜਾਂਦਾ ਹੈ। ਓ ਫੇਰ ਤਾਂ ਜੀ, ਕਿਸੇ ਨੂੰ ਕਹਿ ਕਹਾ ਕੇ ਸਾਰੇ ਸਾਈਨ ਬੋਰਡ ਉਤਰਵਾ ਦੋ ਤੇ ਗੁਹਾਰੇ ਫਿੱਟ ਕਰਵਾ ਦੋ। ਹਿਊਮਰ ਸੈਂਸ ਗੁੱਡ ਹੈ ਜੀ। ਸੌਰੀ ਬੋਏ, ਇਹ ਮੇਰਾ ਕਜ਼ਨ ਹੈਗਾ ਜੀ, ਮਿੰਟੂ। ਮਿੰਟੂ? ਹਾਂਜੀ, ਮਿੰਟੂ ਇਜ਼ ਮਾਈ ਹਾਊਸ ਨੇਮ ਐਕਚੁਅਲੀ, ਪਰਮਾਨੈਂਟ ਨੇਮ ਇਜ਼ ਮਹਿੰਦਰਪਾਲ ਸਿੰਘ। ਲੌਟਸ ਆਫ ਹੈਪੀ ਵਿਦ ਯੂ ਇਨ ਫਰੰਟ ਆਫ ਯੂ। ਗੁੱਡ ਜੀ, ਥੈਂਕ ਯੂ। ਅਸੀਂ ਐਕਚੁਅਲੀ ਇੰਡੀਆ ਇਹਦੇ ਵਿਆਹ ਲਈ ਆਏ ਆ। ਓ ਕੰਗ੍ਰੈਚੁਲੇਸ਼ਨ। ਇਹ ਤਾਂ ਹੈ ਜੀ। ਜੀ ਆਇਆਂ ਨੂੰ ਜੀ, ਪਹਿਲਾਂ ਆਪਾਂ ਕੁਝ ਖਾ ਪੀ ਲਈਏ, ਫੇਰ ਬਹਿ ਕੇ ਗੱਲ ਕਰਦੇ ਆ। ਪਲੀਜ਼ ਪਲੀਜ਼ ਪਲੀਜ਼, ਯੂ ਵਿਲ ਬੀ ਸਿੱਟ, ਅਸੀਂ ਠੀਕ ਆ। ਨਹੀਂ, ਅਸੀਂ ਕਦੋਂ ਕਿਹਾ ਤੁਸੀਂ ਗੱਲ ਤੋਂ? ਓ ਨੋ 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 ਨੋ, ਹੀ ਮੀਨਸ ਠੀਕ ਆ ਐਸ ਇਨ ਨਾ ਸੀ ਓਕੇ ਆ, ਕੁਝ ਖਾਣ ਪੀਣ ਦੀ ਲੋੜ ਨਹੀਂ, ਬਸ ਤੁਸੀਂ ਸਾਡੇ ਮਿੰਟੂ ਨੂੰ ਵੇਖ ਪਰਖ ਲਓ। ਮੀ ਪਰਮਾਨੈਂਟ ਕੈਨੇਡੀਅਨ ਫਰੋਮ ਲੋਟਸ ਆਫ ਇਅਰਸ। ਵਾਹ, ਸ਼ੁਕਰੀਆ ਜੀ। ਯੂ ਕੈਨ ਇੰਟਰਵਿਊ ਮਾਈ ਸੈਲਫ, ਫਿਰ ਜੇ ਤੁਹਾਨੂੰ ਰਾਈਟ ਲੱਗੇ ਤਾਂ ਆਪਦੀ ਗਰਲ ਨਾਲ ਮਿਲਵਾ ਦਿਓ। ਵੈਰੀ ਸਿੰਪਲ। ਰਾਈਟ ਹੈ ਜੀ, ਯੂ ਆਰ ਗੁੱਡ। ਕੁੜੀ ਦੇ ਕਾਲਜ ਵਿੱਚ ਬਿਜ਼ੀ ਹੋਣ ਕਰਕੇ ਉਹ ਆ ਨਹੀਂ ਸਕੀ, ਆਪਾਂ ਛੇਤੀ ਦੂਜੀ ਮੀਟਿੰਗ ਰੱਖਾਂਗੇ। ਨੋਟ ਪ੍ਰੋਬਲਮ, ਵੀ ਕਮ ਅਗੇਨ ਐਂਡ ਅਗੇਨ, ਪਰ 30 ਡੇਜ਼ ਓਨਲੀ ਇਨ ਇੰਡੀਆ। ਓ ਆਈ ਸੀ। ਐਕਚੁਅਲੀ ਸਾਡੀ ਮਨਸਾ ਤੇ ਸੰਗਰੂ ਵੀ ਗੱਲ ਚੱਲ ਰਹੀ, ਪਰ ਅਸੀਂ ਚਾਹੁੰਦੇ ਆ ਕਿ ਸਾਡੇ ਮਿੰਟੂ ਦਾ ਵਿਆਹ ਤੁਹਾਡੀ ਕੁੜੀ ਨਾਲ ਹੋਵੇ। ਆਈ ਥਿੰਕ ਸ਼ੀ ਇਜ਼ ਸੋ ਪ੍ਰੀਟੀ, ਆਈ ਲਵ ਹਰ ਪਿਕ। ਤਾਂ ਅਸੀਂ ਉਹਨੂੰ ਪਿਕ ਕਰਨਾ ਚਾਹੁੰਦੇ ਆ। ਲਵਲੀ ਇਜ਼ ਦ ਬਿਊਟੀ ਯੂਅਰ ਗਰਲ ਇਜ਼। ਤੁਹਾਡਾ ਘਰ ਬਹੁਤ ਸੋਹਣਾ, ਬਿਊਟੀਫੁਲ ਹਾਊਸ, ਬਸ ਆਹੀ ਦੇਖਣ ਆਏ ਸੀਗੇ ਜੀ। ਮੇਰਾ ਮਤਲਬ ਅਸੀਂ ਇੱਦਾਂ ਦੀ ਬਣਾਉਣੇ ਚਾਹੁੰਦੇ ਆ ਬਹੁਤ ਸਾਰੇ ਘਰ ਕੈਨੇਡਾ ਦੇ ਵਿੱਚ, ਨਾਟ ਇਨ ਇੰਡੀਆ। ਥੈਂਕ ਯੂ। ਤੇਰੇ ਕੋਲ ਆ, ਫੋਨ ਆ ਗਿਆ ਜੀ। ਹੈਲੋ, ਹਾਂਜੀ, ਮਿੰਟੂ ਕੈਨੇਡਾ ਸਪੀਕਿੰਗ। ਯੈਸ ਯੈਸ, ਵਿਦ ਇਨ ਘੰਟਾ ਆਈ ਰੀਚ ਯੂ। ਓਕੇ ਬਾਏ। ਉਹ ਬਸ ਅੰਕਲ ਨੇ $50,000 ਭੇਜੇ ਨਾ ਜੀ ਬਾਹਰੋਂ, ਏਜੰਟ ਦਾ ਫੋਨ ਸੀ, ਕਹਿੰਦਾ ਹੁਣੀ ਕਰੈਕਟ ਕਰ ਲਓ। ਕਲੈਕਟ ਕਰੈਕਟ, ਫਿਰ ਤਾਂ ਸਾਨੂੰ ਜਾਣਾ ਪੈਣਾ। ਆਈ ਐਮ ਸੋ ਸੌਰੀ ਬਟ ਵੀ ਹੈਵ ਟੂ ਗੋ। ਮਨ ਤਾਂ ਬਹੁਤ ਲੱਗਿਆ ਸੀ ਜਾਣ ਨੂੰ, ਜੀ ਨਹੀਂ ਕਰਦਾ ਜੀ, ਪਰ ਹੁਣੀ ਨੂੰ ਕੌਣ ਟਾਲ ਸਕਦਾ ਜੀ। ਇਹ ਕਿਵੇਂ ਹੋ ਸਕਦਾ ਜੀ, ਤੁਸੀਂ ਤਾਂ ਨਾ ਚਾਹ ਨਾ ਪਾਣੀ ਕੁਝ ਖਾਧਾ ਨਾ ਪੀਤਾ। ਕੋਈ ਨਾ ਜੀ, ਜੇ ਸਾਡੇ ਗੁੱਡ ਭਾਗ ਹੋਏ ਨਾ ਤਾਂ ਨੈਕਸਟ ਟਾਈਮ ਫਿਰ ਆਪਾਂ ਲੋਟਸ ਆਫ ਸਵੀਟਸ ਤੇ ਲੋਟਸ ਆਫ ਡਰਿੰਕ ਦਾ ਪ੍ਰੋਗਰਾਮ ਬਣਾ ਕੇ ਆਵਾਂਗੇ ਜੀ, ਕੋਈ ਚੱਕਰ ਹੀ ਨਹੀਂ ਜੀ। ਪਰ ਜਿਵੇਂ ਮਰਜ਼ੀ ਹੈ ਤੁਹਾਡਾ ਹਾਊਸ ਨਾ, ਸੋ ਕਰਪਟ, ਆਈ ਲਾਈਕ ਇਟ। ਕਰੈਕਟ, ਐਨੀਵੇਅਰ ਥਿੰਗ ਸਾਨੂੰ ਚੱਲਣਾ ਚਾਹੀਦਾ। ਯੈਸ, ਲੈਟਸ ਗੋ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਲੈਟਸ ਗੋ। ਮੈਨੂੰ ਤਾਂ ਠੀਕ ਜਾ ਨਹੀਂ ਲੱਗਿਆ ਮੁੰਡਾ, ਨਾਲੇ ਚਲਦੀ ਤਾਂ ਹੈ ਰੂਪ ਨਾਲ ਗੱਲ। ਬਹੁਤ ਦੇਰ ਤੋਂ ਮਗਰ ਪਏ ਸੀ, ਹਾਲੇ ਆਪਾਂ ਨਾ ਨਹੀਂ ਕਰਨੀ, ਹੋਲ ਤੇ ਰੱਖਦੇ ਆਂ, ਕੀ ਪਤਾ ਕਦੋਂ ਲੋੜ ਪੈ ਜੇ। ਜਿਵੇਂ ਪਤੰਦਰਾਂ ਨੇ ਘਰ ਵਾਲੇ ਚਿਪਕੜ ਰੱਖਿਆ ਨਾ, ਕੁੜੀ ਵੀ ਪਟਾਕਾ ਹੀ ਹੋ ਇਹਨਾਂ ਦੀ। ਤੂੰ ਚੁੱਪ ਚੁੱਪ ਕਰ ਤੇ ਕੰਸੈਂਟਰੇਟ ਕਰ, ਵੱਡਾ ਪਟਾਕੇ ਬਹੁਤ ਪੈਣੇ ਤੈਨੂੰ। ਤੂੰ ਤਾਂ ਮਾਈਂਡ ਹੀ ਕਰ ਗਈ ਕੰਬਲੀਏ, ਤੇਰਾ ਤਾਂ ਮੈਂ ਹੈਗਾ ਹੀ ਆ। ਚੱਲ, ਮੇਰਾ ਮਤਲਬ ਮੈਂ ਤੇਰੇ ਵੱਲੋਂ ਆਪਣੇ ਆਪ ਨੂੰ ਕਹਿ ਰਿਹਾ ਵੀ ਮਿੰਟੂ ਚੱਲ ਗੱਡੀ ਚਲਾ, ਚਲੋ ਬੈਠਾ ਪਲੀਜ਼, ਬੈਠੋ ਬੈਠੋ। ਕੁੜੀ ਤਾਂ ਪਟਾਕਾ ਹੀ ਹੋ। ਜੁਗਾੜੀ, ਗੇਮ ਹੁਣ ਹੱਥ 'ਚ, ਗਰਾਊਂਡ ਸੈੱਟ ਹੈ। ਮੈਂ ਸੋਚਦਾ ਮੌਕਾ ਦੇਖ ਕੇ ਦਿਸ਼ਾ ਨੂੰ ਸਾਰਾ ਕੁਝ ਦੱਸ ਦੂੰ।
ਕੀ ਕੁਸਰ ਮੁਸਰ ਹੋ ਰਹੀ ਆ ਬਈ ਹੈ ਨਾ ਕਹ ਸੁਣੀ ਵੀਰੇ ਕਿੱਦਾਂ ਰੂਪਵੀੜਾ ਕਹਿੰਦਾ ਸੀ ਪਲਿਆਸ ਲੱਗੀ ਆ ਹੈ ਪਲਿਆਸ ਪਰਨੋਟ ਬਾਗੀਆਂ ਹੈ ਕਿੱਦਾਂ ਮੈਂ ਸਮਝਿਆ ਨੀ ਬਾਏ ਬਾਏ ਦਲਜੀਤ ਸਿੰਘ ਜਗਾੜੀ ਜੀਰਕਪੁਰ ਟ੍ਰੈਫਿਕ ਕੁਛ ਘਟਿਆ ਕਿ ਨਹੀਂ ਬਈ ਕਿੱਦਾਂ ਸਾਨੂੰ ਕੀ ਪਤਾ ਆ दसो रुपिंदर सिंह गरेवाल जी सपुत्र सरदार हरजीत सिंह गरेवाल पिंड ते डाकखाना गिल कलां जिला फतेहगढ़ साहब किदा ही है केड़ा कहंदा किदा पिन कोड भी दसा इनू किदा किसी ने चक्या लगदा साडे खिलाफ चक्कण नू मैं टोकरा तलाशी लई है थोड़े बैगां दी नाले दलजीत सिंह जगाड़ी बाय बाय इंडिया तेरी ही कंपनी है ना मैं तो कहता सी रूप नू रूप नी रुपिंदर सिंह गरेवाल मैं तो किधर रुपिंदर नू पहला किधर जिधर छाड़ दे मैं तो रुपिंदर सिंह नू पहला ही कहता यार भाई आप मोनी वीर नू सारा कुछ दस दिए ते कहता भी पहला देख लिए बंदा कच्चा के पक्का पहला परख कर लिए ते बाकी मान गए तुसी दूध दा दूध ते पानी दा पानी कर छड़ा सच्ची भाजी असली गल ते आओ देखो जी असी केड़ा इत्थे कोई ठगी मारन आए हां जी इश्क हो गया अगे थोनू पता ही है जदों इश्क हुंदा है गल्ला नाल नहीं सारना आए करो सौदा करो मेरे नाल आ जगाड़ी नू कह भी मैनू ते मेरी घर दी नू बाहर भेज दे यूके बस ऐनी गल आ तां यूके खड़िया यूके ते भावें कल दी टिकट करा लो तुसीं देख लै भुल ना जाई वे अपने दिन भुल गया जदों मेरे ते ट्राइयां मारन लई पिंड च हट्टी पा के बह गया सी लै आ गई भाभी ਹੁਣ ਭਾਬੀ ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਹੈ ਦੱਸੋ ਹੈਂ ਤੂੰ ਬੰਦਾ ਬਣ ਜਾ ਨਹੀਂ ਤਾਂ ਤਕਲੇ ਵਰਗਾ ਸਿੱਧਾ ਕਰ ਦੂੰ ਦੇਖ ਕਿਵੇਂ ਨਿਆਣਿਆਂ ਦੇ ਮਗਰ ਪਿਆ ਜਿਉਂਦਾ ਰਹਿ ਜਿਉਂਦਾ ਰਹਿ ਮੰਨ ਜਾ ਗੁਰੂ ਗੋਰਖਨਾਥ ਪਾ ਦੇ ਹੀਰ ਰਾਂਝੇ ਦੀ ਝੋਲੀ 'ਚ ਗੋਰਖਨਾਥ ਵੇ ਤੈਨੂੰ ਤਾਂ ਕੋਈ ਤਮਾਸ਼ੇ 'ਚ ਜਮੂਰਾ ਨਹੀਂ ਬਣਾਉਂਦਾ ਇਹ ਤਾਂ ਫੇਰ ਵੀ ਗੋਰਖਨਾਥ ਬਣਾ ਰਹੇ ਨੇ ਹੋਰ ਕੀ ਨਾਸ਼ਪਾਤੀਆਂ ਭਾਲਦਾ ਲੈ ਮਰਦਾਨ ਦੇਣ ਤੋਂ ਪਹਿਲਾਂ ਹੀ ਘੰਟੀ ਵੱਜ ਗਈ हेलो ना कोई फोन ना मैसेज जिद्दा मेनू लगा कि ते मैं आप जी ने डिस्टर्ब ना करा जिद्दा जे कोई डिस्टर्ब होना मंगे फिर किद्दा ठीक है फिर आज ही फेसबुक ते स्टेटस पा देने हैं वी दिशा ते नो रुपिंदर गल दी हो गई आ ते होर कोई हुन ट्राई मारन दी खेचल ना करे जिद्दा इना ओवर कॉन्फिडेंट नहीं होइदा मैं केड़ा लिख के दित्ता किद्दा लिख के दे दियो फिर ओके फिर मुंडिया यूके वालिया जल्दी तो भी पहला आजा साडे कोल किसे नाल मिलाउणा है ऑलराइट है किदा ओनु के किंदर वाले ने भी लेके आई आबे सर वाले ने भी नाल ले आई किदा ओ तो ऑलरेडी तैयार है गड्डी च बैठने लई तुसी फोन ऑफ करो ते असी गड्डी ऑन कर दें किदा किदा कौन है जिदे नाल मिलाउणा सी काला क्यों पहना है मिला देनिया हाय दिशा हाय सॉरी आई एम लेट इट्स ओके ए मेरी बेस्ट फ्रेंड ज्योति ज्योति है किंदर हाय DJ from UK. ਤੇ ਇਹ ਰੂਪ ਰੂਪ ਕਿਦਾ ਸਤਿ ਸ਼੍ਰੀ ਅਕਾਲ ਹਾਈ ਸਤਿ ਸ਼੍ਰੀ ਅਕਾਲ ਕਮ ਸਿਟ ਯਾ ਰੂਪ ਓ ਜੈਸਾ ਨਾ ਵੈਸੀ ਲੁੱਕ ਮੇਰੇ ਵੱਲੋਂ ਪਾਸਿਆ ਕਿਦਾ ਬਗੈਟ ਟੈਸਟ ਤੋਂ ਪਾਸਿਆ ਅਸੀਂ ਅੱਖਾਂ ਨਾਲ ਹੀ ਸਕੈਨਿੰਗ ਕਰ ਲਈ ਦੀ ਹੈ ਜੋਤੀ ਮਾਈਂਡ ਨਾ ਕਰਿਓ ਬਹੁਤ ਬੋਲਦੀ ਆ ਨੋ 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 ਮਾਈਂਡ ਨੈਵਰ ਮਾਈਂਡ ਮੁੰਡੇ ਕਿਦਾਂ ਕੁੜੀਆਂ ਦਾ ਬੋਲਣਾ ਮਾਈਂਡ ਨਹੀਂ ਕਰਦੇ ਸਪੈਸ਼ਲੀ ਇਨ ਯੂਕੇ ਐਂਡ ਐ ਓ ਗॉड ਮੈਂ ਤਾਂ ਤੁਹਾਨੂੰ ਦੱਸਣਾ ਹੀ ਭੁੱਲ ਗਈ ਜੋਤੀ ਵੀ ਯੂਕੇ ਤੋਂ ਹੈ ਓ ਯੇ ਆਹ ਦਿਸ਼ਾ ਟੋਲਡ ਮੀ ਤੁਸੀਂ ਸਾਊਥ ਹਾਲ ਰਹਿੰਦੇ ਆ ਮੈਂ ਐਸ਼ਲੀ ਰੋਡ ਰਹਿੰਦੀ ਆ 28 ਨੰਬਰ ਹਾਊਸ ਹੈ ਮੇਰਾ ਤੇ ਤੁਹਾਡਾ ਵਟ ਪੈਂਦਾ ਮੇਰੇ ਮੈਨੂੰ ਕਿਤੇ ਜਾਣਾ ਪੈਣਾ ਆ ਮੈਂ ਕਿੱਦਾਂ ਤੇਰੇ ਵੱਟ ਕੇ ਮਾਰਨਾ ਆ ਯੂ ਕੈਨ ਲੀਵ ਮੀ ਅਲੋਨ ਮੈਂ ਕੱਲੇ ਇੱਥੇ ਕੰਨੇ ਚੁੱਪੜੇ ਮੈਂ ਪੁੱਛਿਆ ਤੁਸੀਂ ਰਹਿੰਦੇ ਕਿੱਥੇ ਆ ਅਸੀਂ ਗੈਲਫੋਰਡ ਗਲਾਸੀ ਜੰਕਸ਼ਨ ਓਏ ਮੈਂ ਡਰਿੰਕ ਟਾਈਮ ਨਹੀਂ ਪੁੱਛਿਆ ਮੈਂ ਤੁਹਾਡਾ ਪਰਮਨੈਂਟ ਰੈਜ਼ੀਡੈਂਸ ਪੁੱਛ ਰਹੀ ਆ ਓ ਹੋਏ ਪੁੱਛਦੀ ਆ ਕਰਤਾ ਨਹੀਂ ਹੁੰਦੀ ਐਕਚੁਅਲੀ ਇਹਦਾ ਹਸਬੰਡ ਵੀ ਥੋੜਾ ਸ਼ੱਕੀ ਆ ਹੈਲੋ ਦੈਟਸ ਨਾਈਸ ਕਿੱਦਾਂ ਸੀ ਨਾ ਉੱਥੇ ਕਿੱਦਾਂ ਗੁਰਦੁਆਰੇ ਕੋਲ ਰਹਿੰਦੇ ਆ ਉਹ ਤਾਂ ਠੀਕ ਆ ਪਰ ਤੁਸੀਂ ਨਾਨਕ ਸਾਹਿਬ ਗੁਰਦੁਆਰੇ ਦੇ ਕੋਲ ਰਹਿੰਦੇ ਆ ਜਾਂ ਫਿਰ ਸਿੰਘ ਸਭਾ ਗੁਰਦੁਆਰਾ ਉਹ ਸਿੰਘ ਸਭਾ ਯਾ ਸਿੰਘ ਸਭਾ ਗੁਰਦੁਆਰਾ ਜਿੱਦਾਂ ਡੇਲੀ ਜਾਈਦਾ ਉੱਥੇ ਜਾਂਦੀ ਤਾਂ ਮੈਂ ਵੀ ਆ ਉਹ ਵੀ ਡੇਲੀ 4 ਸਾਲਾਂ ਤੋਂ
पर आपा तो कदी मिले नहीं। I know. Strange. By chance, असी किधर फिर रात बराती ज्यादा जाने हैं ना जी? Oh, देने कम पे होने हैं ना? Yeah, right? It's a lot of work. Anyway, eat out ले किधर जाने हो? आप असी तो ज्यादा किधर फिर गुरुद्वारे लंगर ही छकीदा? Restaurant चे जिधर असी काट जाइदा है, लंगर दे फिर दे लंगर छक लेइदा है। नाले रोटी तो ज्यादा बंदे दी थिंकिंग इंपॉर्टेंट होंदी है किदा तुसी सोच दे की आ नो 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 फिलॉसफी दसना ता पैणा ही है थोड़ा टेस्ट भी तो पता चले टेस्ट ई ता किदा तुसी पास करन तो बाद भी टेस्ट लेन लग गए ये किदा नो फेयर नो फेयर दस दो ना प्लीज आप उठी जाया करेंगे कमाल है तुसी जवाब ही नहीं देंदे चलो रुक ए दसो की सब तो पहला लंदन विच साडी सेली नु किथे लेके जाऊंगी ओ जिद्दा स्टैचू ऑफ लिबर्टी ले जाऊंगी की लंडन चेहरी गल हनीमून मनाने न्यूयॉर्क जाना पैना है बाय द वे मैं ट्यूब विच जॉब करती हूं लै ट्यू लंदन विच रह के थानू ट्यूब दा नहीं पता अपने लंदन विच एक नदी वगदी है ना की ना है ओदा लंदन विच एक नदी वगदी है ते ओदा नाम है थेम्स ऑक्सफोर्ड स्ट्रीट ते एक पंजाबी बीकानेरी रेस्टोरेंट है ओथे तो जांदे रहंदे होवोगे ना ओह या वेरी ऑफन जिथे जिथे गोलगप्पे खाईदे आ किन्ने स्वाद होंदे आ तिक्खे ओथे ते बैठे रहिदा आ किदा एस ना दा रेस्टोरेंट पूरे इंग्लैंड विच नहीं है गोलगप्पे किथे खाईदे सी आपा किथे बंद होया या ओ बंद हो गया होगा फिर आ फिर किदा नाउ स्टॉप दिस ड्रामा सॉरी दिशा ए बंदे फेलियर मेरे टेस्ट विचो की मतलब मैं समझी नहीं फ्रॉड या तो एक कदी यूके गए नहीं मैं भी कहा इना ता जिड्डा किड्डा मैं नहीं बोलदी जिन्ना इना नु रठिया होया जो ते की कह रही है तू बोलदा क्यों नहीं रू नहीं मैं किद्दा दस ज्योति ठीक कह रही है दिशा मैं गिल्ला तो रुपिंदर दरअसल जब मैं पहली बार शराब कुछ बोलन दी लोड़ नहीं इन्ना वड्डा धोखा मैं तेनू प्यार करता दिशा मेरा नाम ना ले अपनी जुबान तो प्यार नू मजाक बना के रखे अज दी मंडीर ने अज तो बाद मैं अपनी शक्ल ना दिखाई दफा हो जाए जी समान सिर ते रख दे भरावा ओ ते क्यों औखा ने फेल ते असी अपनी गलती नाल होया इश्क दी डिग्री ता फेल हो कई मिलदी है भाई फेल हो जांदे ता कोई गल नहीं सी यार ए ता सारा नकल दा केस पै गया तेले दी भी कदर हुंदी है सो कदर ना गवायो भाई सियाणी गल कीती है मिठो ने उम्मीद नहीं छड्डी दी चंगा पापी चंगा भाई जे कदे लगया थोड़े काम आ सकदे है की होया जे ओ रिश्ता नहीं जुड़िया पर थोड़े नाल ता उम्र भर दा रिश्ता बन गया बाकी भाभी साडे कोलों कोई गलती हो गई होवे ता सानू माफ करना नहीं भरावो तुसी ता हीरे वीरे हो मैनू सारी गल दसती मोड़ी ने पर उन आला काम ना कर भाभी फिर मैं साडा भी मन खराब हुंदा सरदार जी छोजे बिना जी नहीं लगना ओए आपा शहर मिले आया करांगे इन्ना नू इत्थे ने बैठो वीरे
लवली ओ को खेड़ी वाले ढिलों का फोन आया कि नहीं? नहीं कोई फोन नहीं आया। मेरी तो किस्मत ही पिछले 6 महीने तो बर्फ च लगी पई है। तेरी तो पिछले 6 महीने तो लगी है। मेरा बैड लक था उस दिन शुरू हो गया सी जिस दिन मेरी तेरे नाल मैरिज हुई। तू थकदी नहीं रोज रोज इको गल करके? होर नहीं तकी तेरे मॉम डैड ने ता जमीन दा झूठ बोल के तेरे वर्गा अनपढ़ गवार मेरे पल्ले पाता। हुण फिर तेनू धोखा देण दे जुर्म च लोकां नाल भी धोखे मैं ही कर रहा। अच्छा ते जेड़ा मेरा मनी तू कैनेडा दे कैसीनोज विच उड़ाया है ओ मैं तेरे थ्रू पूरा करांगी ना। घर वाले नु कजन बना के है ना। लगदा अपने दिन भोग गए हुण। सुन ले जे एहो कंडीशन रही ना मैं कनेडा वापस चले जाना। मैं कनेडा वापस चले जाना। बड़िया फैक्ट्रिया चलदिया ना तेरिया उथे ना। इथे ता तू मेरे लिए नौ छाप दी मशीन लवाई ना। फिर ओ लाइयो सी हां खेड़ी वालेयां दी कुड़ियों नी काबू आई। एक का बाय बाय इंडिया वाला दलजीत एदी पता नहीं किवें गुड्डी चढ़ गई। यही बैठा अपने जोड़ा च। ए बाय बाय इंडिया वाले दा पता करना पैणा। करांगे पर सेफ रह के। लिटिल मिस्टेक सिद्धा गो जेल। प्लीज तू अपनी अंग्रेजी ते काबू पा ले। तू हुण कजन बन के रहना। मैं पिछे हटा नी प्यार करदा इहदे नाल। झूठा है तू। Why did you lie to me? I loved you. मैं तेनू कदी माफ नहीं करांगी। की होया दिशा? सारा दिन अपने कमरे च पई रहिंदी है। मैं कीती सी गल कहिंदी एग्जाम दी टेंशन है। मैनू ओदे व्याह दी टेंशन है। जे ओ मुंडे रूप ने किते होर हां हूं करती फिर की करांगे? मैं करदी आ ना गल ओदे नाल। मैं कहना ओदी मंगनी हुणे कर देनी चाहिदी है। मेरी मन्नो ता कुड़ी ते प्रेशर ना पाओ। ओनू आप डिसीजन लेन दियो। मेरी ना मन्नी कदे तू अपनी मारी जाई। मर्जी है तुहाडी। प्रेशर ना पाओ। इन्ना सोहणा मुंडा मिलिया जे हथों निकल गया फिर? एहो जे मुंडे रोज रोज नहीं मिलदे। उपरों NRI ਇਹਨੂੰ ਕੀ ਫਰੋਲੀ ਜਾਂਦਾ ਹੈ? ਦਿਮਾਗ ਨੂੰ ਫਰੋਲ, ਸੋਚ ਕੁਛ। ਕੀ ਫਰੋਲਾ ਦਿਮਾਗ ਦਾ? ਦਿਮਾਗ ਦੇ ਤਾਂ ਸ਼ਟਰ ਬੰਦ ਹੈ, ਜੰਦਰੇ ਲੱਗੇ ਆ। ਦਿਲੋਂ ਦਿਮਾਗ 'ਚ ਕਰਫਿਊ ਲੱਗੇ, ਕੁਛ ਨਹੀਂ ਦਿਸਦਾ ਇਸ ਵੇਲੇ। ਇੱਕ ਕੰਮ ਕਰ, ਕਿੰਦਰ ਨੂੰ ਫੋਨ ਲਾ। ਕਿੰਦੀ ਜੋ ਵੀ ਹੈ ਉਹਨੂੰ ਕਹਿ ਇੱਕ ਵਾਰੀ ਦਿਸ਼ਾ ਨਾਲ ਗੱਲ ਕਰਾ ਦੇ। ਮੇਰੇ ਤੋਂ ਨਹੀਂ ਲਾਇਆ ਜਾਂਦਾ ਕਿੰਦੀ ਨੂੰ ਫੋਨ। ਉਹ ਵਾਰ ਵਾਰ ਬੇਇੱਜ਼ਤੀ ਕਰਦੀ, ਇੰਨੀ ਬੇਇੱਜ਼ਤੀ ਨਹੀਂ ਮੇਰੇ ਤੋਂ ਕਰਾਈ ਜਾਂਦੀ। ਆਹ ਲਾ ਲਾ ਜਿਹਨੂੰ। ਪਾਗਲ ਕਿਉਂ? ਹੈਲੋ ਹੈਲੋ, ਤੁਸੀਂ ਕਿਉਂ ਫੋਨ ਕਰਦੇ ਰਹਿੰਦੇ ਕਿੰਦਰ ਨੂੰ? ਬਦਤਮੀਜ਼ ਹੈ, ਝੂਠਾਂ ਦੀ ਪੰਡ, ਸਟੂਪਿਡ। ਲੈ ਲੈ ਪ੍ਰਸ਼ਾਦ, ਹੁਣ ਫ੍ਰੀ ਬਣਦੀ ਅਗਲੀ। ਪ੍ਰਸ਼ਾਦ ਲੱਗਦੀ ਨਹੀਂ ਗਾਲਾਂ, ਫੋਨ ਨਾ ਕਰਨਾ ਕਦੀ ਵੀ। ਮਰ ਗਈ ਕਿੰਦਰ? ਨਾ ਕਿੰਦਰ, ਸੌਰੀ ਕਿੰਦੀ, ਇਦਾਂ ਨਾ ਕਹਿ ਪਲੀਜ਼। ਹੈ ਫੋਨ ਰੱਖ ਦਿਓ, ਜਮ ਮੈਂ ਕਟਾ। ਦੇ ਪਤਾ ਕੀ ਹੈ ਕਿੰਦੀ, ਉਹ ਨਾ ਆਪਣੀ ਸਹੇਲੀ ਨਾਲ ਇੱਕ ਵਾਰੀ ਰੂਪ ਨੂੰ ਮਿਲਾ ਦੇ। ਵਿਚਾਰਾ ਬੈਠਾ ਮੇਰੇ ਕੋਲ, ਬਹੁਤ ਬੁਰਾ ਹਾਲ ਹੈ, ਮਰ ਜਾਣਾ ਵਿਚਾਰੇ ਨੇ। ਜਿਹਦਾ ਨਾਂ ਵੀ ਲਿਆ ਨਾ ਦਿਸ਼ਾ ਕੋਲ, ਉਹਨੇ ਮੈਨੂੰ ਮਾਰ ਦੇਣਾ। ਉਹਨੂੰ ਪੁੱਛ ਇਹ ਦੱਸ ਦੇ, ਚੱਲ ਇੰਨਾ ਹੀ ਦੱਸ ਦਿਓ, ਹੈ ਕਿੱਥੇ ਇਸ ਵੇਲੇ ਦਿਸ਼ਾ? ਮੈਂ ਕੀ ਦੱਸਾਂ, ਮੈਨੂੰ ਫੋਨ ਨਾ ਕਰਨਾ ਹੁਣ ਮਿਸਟਰ ਜੁਗਾੜੀ। ਫਰਾਡ ਨਾ ਹੋਵੇ ਤਾਂ ਓਕੇ। ਲੈ ਲੈ ਛਣਕਣਾ, ਤੂੰ ਅੱਜ ਹੀ ਜਾ ਕੇ ਕਿੰਦੀ ਨੂੰ ਮਿਲ। ਮੇਰਾ ਦਿਲ ਕਹਿੰਦਾ ਤੂੰ ਉਹਨੂੰ ਮਨਾ ਲੇਗਾ। ਆਇਆ ਮਤਲਬ ਟੈਲੀਫੋਨ ਤੇ ਬੇਇੱਜ਼ਤੀ ਘੱਟ ਹੋਈ ਹੈ, ਹੁਣ ਲਾਈਵ ਜਾ ਕੇ ਬੇਇੱਜ਼ਤੀ ਕਰਾਵਾਂ। ਮਾੜੇ ਵਕਤ ਚ ਯਾਰੀ ਆਣ ਦੇ ਕੰਮ ਆਉਂਦੇ ਆ। ਸਿਰਫ ਕੈਂਡੀ ਮੈਨੂੰ ਦਿਸ਼ਾ ਨਾ ਮਿਲਾ ਸਕਦੀ ਹੈ। ਲਾਸਟ ਟਾਈਮ
ਇਦੋਂ ਬਾਅਦ ਬੇਇੱਜ਼ਤੀ ਕਰਾਉਣ ਦੀ ਨੌਬਤ ਆਈ ਤੂੰ ਕਰਾਏਂਗਾ ਜਾ ਕੇ ਮੈਂ ਨਹੀਂ ਕਰਾਉਂਦਾ ਥੈਂਕ ਯੂ ਵੀਰੇ ਕਿੰਦੇ ਦੇਖ ਲੈ ਯਾਰ ਬੰਦਾ ਤਾਂ ਮੈਂ ਉਹੀ ਆ ਨਾ ਬਸ ਯੂਕੇ ਵਾਲਾ ਟੈਗ ਹੀ ਨਕਲੀ ਸੀਗਾ ਇਹੀ ਤਾਂ ਗੜਬੜ ਹੈ ਮੇਰੇ ਚ ਕੋਈ ਗੜਬੜ ਤਾਂ ਨਹੀਂ ਨਾ ਮੈਂ ਬੰਦਾ ਤਾਂ ਨਹੀਂ ਨਾ ਮਾੜਾ ਹੈਗਾ ਬੰਦਾ ਤੂੰ ਚੰਗਾ ਹੈ ਪਰ ਹੈ ਇਧਰ ਨਾ 100% ਇਧਰ ਪਰ ਮੈਨੂੰ 100% ਐਨਆਰ ਚਾਹੀਦਾ ਮੈਂ ਤਾਂ ਤੈਨੂੰ ਪਿਆਰੀ ਤਾਂ ਹੀ ਕੀਤਾ ਸੀ ਬੰਦਾ ਤੂੰ ਚਾਹੇ ਜਿਹੋ ਜਿਹੀ ਮਰਜ਼ੀ ਹੁੰਦਾ ਪਰ ਉਹ ਤਾਂ ਲਾਉਣਾ ਚਾਹੀਦਾ ਸੀ ਮਤਲਬ ਕਲੀਅਰ ਕੱਟ ਫੰਡਾ ਹੈ ਕਿੰਦਰ ਦਾ ਪਿਆਰ ਤੇ ਵਿਆਹ ਉਹਦੇ ਨਾਲ ਹੋ ਜਿਹੜਾ ਉਹਨੂੰ ਬਾਹਰ ਲੈ ਕੇ ਜਾਓ ਆਹੀ ਮਸਲਾ ਹੈ ਆਹੀ ਨਹੀਂ ਸਿਰਫ ਇਹੀ ਲੈ ਇਹ ਕਿਹੜੀ ਗੱਲਾਂ ਚੋਂ ਗੱਲ ਹੈ ਸਾਲ ਦਾ 150 ਬੰਦਾ ਮੈਂ ਬਾਹਰ ਨੂੰ ਭੇਜਦਾ ਆਪਾਂ ਆਪ ਜਾ ਕੇ ਵੀ ਬਾਹਰ ਸੈਟਲ ਹੋ ਜਾਾਂਗੇ ਬਾਅਦ ਚ ਕਿਹੜੀ ਗੱਲਾਂ ਚੋਂ ਗੱਲ ਹੈ ਤੂੰ ਝੂਠ ਤਾਂ ਨਹੀਂ ਬੋਲ ਰਿਹਾ ਨਾ ਨਾ ਆ ਦੇਖ ਮੇਰੇ ਆ ਮਾਂ-ਬਾਪ ਦੀਆਂ ਰੂਹਾਂ ਮੈਨੂੰ ਉਪਰੋਂ ਵੇਖ ਰਹੀਆਂ ਪੁੱਛ ਲੈ ਮੈਂ ਕਦੇ ਜ਼ਿੰਦਗੀ ਝੂਠ ਬੋਲਿਆ ਸੌ ਲੱਗੇ ਭਾਵੇਂ ਪਾਪਾਈ ਦੀ ਕਦੇ ਝੂਠ ਬੋਲਿਆ ਨੈਵਰ ਠੀਕ ਹੈ ਮੈਂ ਤੈਨੂੰ ਇੱਕ ਵਾਰੀ ਮਾਫ ਕੀਤਾ ਪਰ ਗੱਲ ਤਾਂ ਬਣੂ ਜੇ ਤੂੰ ਮੈਨੂੰ ਬਾਹਰ ਲੈ ਕੇ ਜਾਏਂਗਾ ਤਾਂ ਚਾਹ ਪੀਏਂਗਾ ਪੀਤੀ ਤੇ ਨਹੀਂ ਕਦੀ ਵੈਸੇ ਪਰ ਅੱਜ ਮੈਂ ਮਨਾ ਨਹੀਂ ਕਰ ਸਕਦਾ ਪੀ ਲਾਂਗੇ ਚੱਲ ਦਿਸ਼ਾ ਮੈਂ ਮੰਨਦਾ ਮੈਂ ਗਲਤ ਕੀਤਾ ਪਰ ਜੋ ਵੀ ਕੀਤਾ ਤੈਨੂੰ ਪਾਉਣ ਲਈ ਕੀਤਾ ਦਿਸ਼ਾ ਦਿਸ਼ਾ ਮੇਰੀ ਗੱਲ ਤਾਂ ਸੁਣ ਦਿਸ਼ਾ ਪਲੀਜ਼ ਇੰਨੀ ਵੱਡੀ ਸਜ਼ਾ ਤਾਂ ਨਾ ਦੇ ਮੈਨੂੰ ਪਲੀਜ਼ ਪਲੀਜ਼ ਦਿਸ਼ਾ ਦਿਸ਼ਾ ਤੂੰ ਪਹਿਲੀ ਤੇ ਆਖਰੀ ਕੁੜੀ ਹੈ ਜਿਹਦੇ ਮੈਂ ਹਾੜੇ ਕੱਢ ਰਿਹਾ ਮੈਡਮ ਯੈਸ ਪਿਆਰ ਕਰਨਾ ਕੋਈ ਬੁਰੀ ਗੱਲ ਹੈ ਨਹੀਂ ਨਹੀਂ ਕੌਣ ਕਹਿੰਦਾ ਸੁਣਿਆ ਦਿਸ਼ਾ ਬਾਈ ਜੀ ਕਿਸੇ ਨੂੰ ਪਾਣੀ ਝੂਠ ਬੋਲਣਾ ਪਾਪ ਹੈ ਛੋਟਾ ਮੋਟਾ ਤਾਂ ਝੂਠ ਚੱਲਦਾ ਹੈ ਕਾਕਾ ਮੈਡਮ ਜੇ ਦਿਲੋਂ ਕੋਈ ਸੌਰੀ ਕਵੇ ਮਾਫ ਕਰਨਾ ਚਾਹੀਦਾ ਕਿ ਨਹੀਂ ਮੈਂ ਤਾਂ ਕਰ ਦਾਂਗੀ ਸੁਣਿਆ ਸੁਣਿਓ ਬਾਈ ਜੋ ਸੁਣ ਸਕਦਾ ਹੈ ਬਾਈ ਜੀ ਪਲੀਜ਼ ਬੇਨਤੀ ਸੁਣੋ ਮੈਡਮ ਇਸ ਬੀਬੀ ਨੂੰ ਮੈਂ ਪਿਆਰ ਕਰਦਾ ਇੱਕ ਛੋਟਾ ਜਿਹਾ ਝੂਠ ਬੋਲਿਆ ਸੀ ਮੈਂ ਕਿਸੇ ਲਾਲਚ ਚ ਨਹੀਂ ਇਹਨੂੰ ਪਾਉਣ ਲਈ ਉਹ ਵੀ ਇਹਦੇ ਡੈਡੀ ਕਰਕੇ ਤੇ ਅੱਜ ਮੈਂ ਤੋਂ ਮਾਫੀ ਮੰਗਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਲੈ ਆ ਲੈ ਮਾਫ ਕਰ ਦੇ ਮੈਨੂੰ ਮੈਂ ਤੇਰਾ ਗੁਨਾਹਗਾਰ ਹਾਂ ਬਹੁਤ ਹੋ ਗਿਆ ਹੁਣ ਤੂੰ ਇਹ ਡਰਾਮਾ ਬੰਦ ਕਰੇਗਾ ਕਿ ਨਹੀਂ ਹੱਦ ਹੈ ਯਾਰ ਮੇਰੀ ਜ਼ਿੰਦਗੀ ਦਾ ਸਵਾਲ ਹੈ ਤੂੰ ਡਰਾਮਾ ਕਹੀ ਜਾਨੀ ਤੂੰ ਚਾਹੁੰਦਾ ਕੀ ਹੈ ਤੈਨੂੰ ਚਾਹੁੰਦਾ ਤੇ ਆਪਣੀ ਗਲਤੀ ਦੀ ਮਾਫੀ ਚਾਹੁੰਦਾ ਝੂਠਾ ਹੈ ਤੂੰ ਡਰਾਮੇਬਾਜ਼ ਹੈ ਧੋਖਾ ਦਿੱਤਾ ਮੈਨੂੰ ਮੇਰੇ ਕੋਲ ਕੋਈ ਹੋਰ ਚਾਰਾ ਨਹੀਂ ਸੀਗਾ ਮੇਰੇ ਘਰਦੇ ਨਾਲ ਗੱਲ ਕਰ ਲੈਂਦਾ ਮੇਰਾ ਹੱਥ ਮੰਗਦਾ ਬੰਦਿਆ ਮੰਗਿਆ ਸੀ ਮੇਰੇ ਡੈਡ ਨੇ ਤੇਰੇ ਡੈਡ ਨੂੰ ਫੋਨ ਵੀ ਕੀਤਾ ਸੀ ਉਹ ਕਹਿੰਦੇ ਸਾਨੂੰ ਐਨਆਰਆਈ ਮੁੰਡਾ ਚਾਹੀਦਾ ਝੂਠ ਬੋਲਦਾ ਤੂੰ ਸੌਣ ਲੱਗੇ ਮੈਨੂੰ ਮੈਨੂੰ ਮੇਰੀ ਮਾਂ ਦੀ ਸੌਂ ਉਡੀਕਾਂਗਾ ਕੱਲ ਤੈਨੂੰ ਬੰਬੀ ਤੇ ਮੈਨੂੰ ਯਕੀਨ ਸੀ ਮੇਰੀ ਉਡੀਕ ਖਾਲੀ ਨਹੀਂ ਜਾਊਗੀ ਮੈਨੂੰ ਅਜੇ ਵੀ ਤੇਰੇ ਤੇ ਯਕੀਨ ਨਹੀਂ ਹੈ ਜੇ ਯਕੀਨ ਨਾ ਹੁੰਦਾ ਤੂੰ ਇੱਥੇ ਨਹੀਂ ਆਉਂਦੀ ਮੈਂ ਸਿਰਫ ਆਪਣਾ ਫੈਸਲਾ ਸੁਣਾਉਣਾ ਹੀ ਹਾਂ ਤੂੰ ਤੇ ਮੈਂ ਕੌਣ ਹੁੰਦੇ ਫੈਸਲਾ ਕਰਨ ਵਾਲੇ ਸਾਡਾ ਫੈਸਲਾ ਤਾਂ ਰੱਬ ਨੇ ਕਰਤਾ ਹੈ ਸਾਰੀ ਉਮਰ ਇਕੱਠਿਆਂ ਰਹਿਣ ਦਾ ਮੈਂ ਇੱਦਾਂ ਮਗਰ ਲੱਗਣ ਵਾਲੀ ਨਹੀਂ ਹਾਂ ਤੈਨੂੰ ਮਗਰ ਲੱਗਣ ਨੂੰ ਕੌਣ ਕਹਿੰਦਾ ਹੈ ਅਸੀਂ ਹੈਗੇ ਹਾਂ ਤੇਰੇ ਪਿੱਛੇ ਪਿੱਛੇ
कलन दा पीर है तू, झूठा है, सिरे दा ड्रामेबाज। बहुत रुवाया मैनू। तू कल्ली तो नहीं रोई, मैं भी तो रोया तेरे नाल। एक बार तो मन चाया मरी जावा, हुण जो की करदा। तू दस मैं की करदा। तेरे डैडी नू एक किनारे मुंडे ही चाहिदा सी। जे मैनू कुछ हो जांदा ऐ थोड़ा कल्लियां जान देना सी तेनू। बहुत रोया मैनू, हुण छड़ के ना जाई। चंगी पली कुड़ी नू बिगाड़ के रखता इस बदमाश ने। जो मर्जी कह ले, हुण तू साडी बेगम ते असी तेरे चाकर। इथे तुसी अपना नेम फिल करना, इथे एड्रेस, ओके? आ गई ना समझ? ओके मैम। एक्सक्यूज मी सर। सर एक मैडम ते एक सर थानू मिलन लिए आए बैठे ने थोड़े ऑफिस। मैडम ते सर जी, एदा मतलब किंडी अपने डैडी नु लेके पहुंच भी गई है। हां, बड़ी इंटेलिजेंट है यार। काम करो। ओके ओके सर। हाँ जी, दसो। सत श्री अकाल। हो गई, अगे दसो। हेलो रेगी सी, टेक माई हेलो एंड लॉट्स ऑफ इंट्रो। दास नू मिंटू कहंदे है। कौन कौन कहंदा, दसो, आपा गल कर लेने। केड़ी गल? ओ नॉट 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 मी मिंदरपाल सिंह, दादी जी प्यार नाल मैनू मिंदू मिंदू कहंदे है। वैसे व्हेन आई वाज वेग देन पुआ सेड मी जो इस कारोबार चाहे हो, नुकसान बहुत हुआ है। द लॉट्स ऑफ डिफिकल्टीज इन ऑन फ्रंट ऑफ अस एक्चुअली। यस, आइलेट्स तो ताजे ताजे फेल होए लगदे। डेढ़ बैंड आ गया सी कि नहीं? एक्चुअली इना ते कहना मतलब है कि आपा मिलके लॉट्स ऑफ मनी अर्न कर सकते हैं। व्हाट डू यू थिंक? 50-50, lots of profit. मतलब? मतलब है कि 10 तो दो बार भेजेंगे, बाकी राम नाम सत्य है। सिंपल। नहीं, तुसी की सोच के मेरे ऑफिस दे विच? आही भी सरदार नु मिला लेंगे, डील ही फील गुड हो जू होती। यस। नहीं, डील दा तो मेनू पता नहीं, पर जब मैं लॉट्स ऑफ जुतियां मारियां ना तेरे, तू बड़ा बैड फील करेगा। आ लवली बीबी दा लिहाज कर रहा मैं, वरना तेरे वर्गा ते हुण तक गंजा कीता हुंदा मैं। ओ हेलो सरदार, कैंट बनने की कोशिश ना कर, ब्रेन यूज कर, लॉट्स ऑफ नुकसान हो जाना तेरा। अपनी लक नु कदे भी अपने हथी लॉक नहीं लाईदा हुंदा। हां मतलब तू हाथ हौला कराए बिना इथों जाना नहीं। कूल मिस्टर, कूल कूल, जे डील मंजूर नहीं तां ना सही। चल मैं तू ऐसी चल दिया। काली भी कादी है, तुसी ऐ करो चाह मंगा लो, कई बंदे दा ना मन बदल जांदा है। नो प्रॉब्लम। बैल बड़ी थल्ले लवाई है तेरे वास्ते, तो पहले दो चपाती पवा ही लवा मैं। ओ यू लव क्रिकेट है ना, चलो बॉल लेके आइए, किसी दिन फिर खेडांगे वीर जी। नाइस मीटिंग। You come sometime, huh? Me permanent. Follow me. Chal. Shut up, sweet. Ow. Ow. Hanji, Sardar ji. ਕਿੱਥੇ ਪਹਿਲਾਂ ਪਈ ਜਾਂਦੇ ਹੋ? ਪਹਿਲਾਂ ਸਵਾਹ ਪਾਣੀ ਹੈ, ਤੇ ਖੰਭ ਚੜੇ ਪਏ ਨੇ, ਤੈਨੂੰ ਪਤਾ ਹੀ ਹੈ। ਬੈਟਰੀ ਚਾਰਜ ਕਰ ਲੈ ਹਾਰਡ ਦੀ, ਗੱਡੀ ਰਾਹ ਤੇ ਚੜ ਗਈ ਹੈ, ਸਭ ਕੁਝ ਸੈਟਲ ਹੋ ਗਿਆ ਹੈ। ਕੀ ਸੌਖਾ ਵੱਡੇ ਬਾਬੇ ਦੀ? ਉਹ ਦਮ ਰੱਖ, ਮਿਲ ਕੇ ਦੱਸਦਾ ਸਾਰਾ ਕੁਝ। ਇਨਵੀਟੇਸ਼ਨ ਆਇਆ ਜੋਤੀ ਦੀ ਮੈਰਿਜ ਐਨਵਰਸਰੀ ਦਾ। ਇਹ ਜੋਤੀ ਉਹੀ ਨਹੀਂ ਜਿਹਦੇ ਕਰਕੇ ਆਪਣੀ ਗਾਨੀ ਦੇ ਮਣਕੇ ਖਿੰਡ ਗਏ ਸੀ? ਆਹੋ ਉਹੀ, ਅੱਜ ਉਹਦੇ ਹੀ ਫੰਕਸ਼ਨ ਤੇ ਸਾਰੇ ਮਣਕੇ ਦੁਬਾਰਾ ਤੋਂ ਪਰੋ ਦੇਣੇ ਆ। ਤੇ ਗੱਲ ਸੁਣ, ਟੌਰ ਕੱਟ ਕੇ ਆਈ, ਐਵੇਂ ਨਾ ਕਿਤੇ ਲੱਸੀ ਕਰਾ ਦੇ। ਓ ਜੀ, ਉਹ ਪੁੱਤਰਾ ਖੁਸ਼ ਕੀਤਾ ਈ। ਇਹਨਾਂ ਮਜ਼ਾ ਆ ਰਿਹਾ ਸੀ ਨਾ, ਮੈਨੂੰ ਲੱਗ ਰਿਹਾ ਸੀ ਜਿੱਦਾਂ ਮੈਂ ਆਪਣੇ ਵਿਆਹ ਦੇ ਵਿੱਚ ਹੀ ਭੰਗੜਾ ਪਾ ਰਿਹਾ। ਸੱਚ ਦੱਸਾਂ, ਫੀਲਿੰਗ ਮੈਂ ਵੀ ਇਹੀ ਲੈ ਰਹੀ ਸੀ। ਚੱਕੋ ਫਿਰ ਤਿਆਰੀ, ਪ੍ਰੋਬਲਮ ਕੀ ਹੈ? ਓ ਯਾਰ, ਕਿਉਂ ਮੈਡਮ, ਕਦੋਂ ਪਾਣਾ ਹੈ ਸ਼ਗਨਾਂ ਦਾ ਜੋੜਾ? ਇੰਨਾ ਸੌਖਾ ਨਹੀਂ। ਕਿਉਂ, ਹੁਣ ਕੀ ਪ੍ਰੋਬਲਮ ਹੈ? ਹਾਈ ਕੋਰਟ ਰੈਡੀ ਹੈ ਤੇ ਪਰ ਸੁਪਰੀਮ ਕੋਰਟ ਨਹੀਂ ਰੈਡੀ। ਸੁਪਰੀਮ ਕੋਰਟ? ਮੇਰੇ ਪਾਪਾ। ਚੱਕ ਕੇ ਦੱਸ ਦੇ ਆਪਣੇ ਪਾਪਾ ਨੂੰ ਸਾਰਾ ਕੁਝ। ਮੈਂ ਆਪਣੇ ਪਾਪਾ ਨੂੰ ਤੁਹਾਡੇ ਬਾਰੇ ਦੱਸਾਂ? ਹੋਰ ਤੁਹਾਡਾ ਤਾਂ ਪਤਾ ਨਹੀਂ, ਮੈਨੂੰ ਕੈਨੇਡਾ ਤੋੜ ਦੇਣਾ ਪਾਪਾ ਨੇ। ਕਿਹੜਾ ਕੈਨੇਡਾ? ਕੋਈ ਹੈ ਕੈਨੇਡਾ ਤੋਂ,
पापा ने उन्हें भी होल्ड रखे हुआ है। बड़ा स्कीमी है तेरा बुड़ा। एक्सक्यूज मी, तमीज नाल। ओके सॉरी, आप जी प्लीज जाके अपने पापा जी नु मनाओ, ऐ गल नहीं बननी। तुसी कुछ करो ना, मेनू डर लगता, मैं नहीं कर सकती। ले असी किवें जाके दस सकदे हां तेरे पापा नु कि असी फ्रॉड कीता है उन्हां दे नाल। ਇਹਨੇ ਮੁੰਡੇ ਵਾਲੇ ਵੈਸੇ ਵੀ ਜਾਂਦੇ ਨਹੀਂ ਚੰਗੇ ਲੱਗਦੇ, ਨਾਲੇ ਜਿੱਦਾਂ ਦਾ ਗੁੱਸਾ ਹੈ ਨਾ ਤੇਰੇ ਡੈਡੀ ਦਾ, ਉਹਨਾਂ ਤੇ ਡਾਂਗ ਦੀ ਲੋੜ ਨਹੀਂ, ਉਹਨਾਂ ਮੁੱਛਾਂ ਨਾਲ ਹੀ ਕੁੱਟ ਕੁੱਟ ਕੇ ਮਾਰ ਦੇਣਾ ਸਾਨੂੰ। ਤੇ ਹੋਰ ਸਾਰਾ ਦਿਨ ਅਖਬਾਰ ਚ ਵੜੇ ਰਹਿੰਦੇ ਹੋ ਨਾ, ਕਦੇ ਕੁੜੀ ਦੀ ਵੀ ਸਾਰ ਲੈ ਲਿਆ ਕਰੋ, ਮਸੇ ਇੱਕ ਦਿਨ ਵਾਸਤੇ ਆਈ ਹੈ ਮੇਰੀ ਧੀ। ਕਿੱਥੇ ਮੇਰੀ ਦਿਸ਼ੂ? ਉੱਥੇ ਕਿਉਂ ਖੜੀ ਪੁੱਤ, ਆ ਜਾ ਇੱਥੇ, ਆ ਜਾ ਬਹਿ ਜਾ। ਐ ਕਮਲੀ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਪਾਪਾ ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਉਹ ਤੇਰੀ ਸੁਣਦੇ ਆ, ਪਹਿਲਾਂ ਆ ਦੇਖ ਅਖਬਾਰ ਦੀ ਸੁਣ, ਆ ਦੇਖ ਦੁਨੀਆ ਦਾ ਹਾਲ। ਵਿਦੇਸੀ ਲਾੜਾ ਨਿਕਲਿਆ ਦੇਸੀ ਹੈ ਕਿਵੇਂ, ਔਰ ਰੂਪਨਗਰ ਚ ਕਿਸੇ ਨੇ ਕੁੜੀ ਦਾ ਵਿਆਹ ਕੀਤਾ, ਕਹਿੰਦੇ ਜੀ ਮੁੰਡਾ ਅਮਰੀਕਾ ਤੋਂ ਹੈ ਪਰ ਨਿਕਲਿਆ ਮੋਹਾਲੀ ਤੋਂ। ਵਾਹਿਗੁਰੂ ਵਾਹਿਗੁਰੂ, ਨਾ ਇਹੋ ਜਿਹਾ ਨੂੰ ਤਾਂ ਥਾਣੇ ਦੇਣਾ ਚਾਹੀਦਾ। ਥਾਣੇ? ਮੈਂ ਗੋਲੀ ਮਾਰ ਦਿੰਦਾ ਸਾਲੇ ਇਹੋ ਜਿਹਾ ਨੂੰ। ਸ਼ਰਮ ਆਈ ਛੱਡਤੀ ਲੋਕਾਂ ਨੇ, ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਖਰਾਬ ਕਰਨ ਵੇਲੇ ਸੋਚਦੇ ਹੀ ਨਹੀਂ ਕੁਛ, ਧੀ ਵਾਲੇ ਵੀ ਰਿਸ਼ਤਾ ਕਰਨ ਵੇਲੇ ਅੱਖਾਂ ਮੀਚ ਲੈਂਦੇ ਆ। ਚੱਲ ਛੱਡ, ਤੂੰ ਦੱਸ ਤੂੰ ਕੀ ਕਹਿ ਰਹੀ ਸੀ। ਮੈਂ ਕਹਿ ਰਹੀ ਸੀ ਕਿ ਤੁਸੀਂ ਨਾ ਮੇਰੀ ਟੈਨਸ਼ਨ ਨਾ ਲਿਆ ਕਰੋ। ਉਹ ਤਾਂ ਤੂੰ ਤਾਂ ਮੇਰੀ ਟੈਨਸ਼ਨ ਦੂਰ ਕਰਤੀ। ਦੱਸ ਕਦੋਂ ਬੁਲਾਵਾਂ ਯੂਕੇ ਵਾਲਿਆਂ ਨੂੰ? ਜਿਵੇਂ ਤੁਹਾਨੂੰ ਠੀਕ ਲੱਗੇ ਪਾਪਾ, ਤੁਹਾਡੀ ਮਰਜ਼ੀ। ਮੈਂ ਕੀ ਕਹਿ ਸਕਦੀ ਹਾਂ ਪਾਪਾ, ਅਬ ਚਾਹ ਪੀਓਗੇ? ਮੈਂ ਤੁਹਾਡੇ ਲਈ ਚਾਹ ਭੇਜਦੀ ਹਾਂ। ਆਈ ਦੇਖਿਆ ਕਿੰਨੀ ਸਿਆਣੀ ਹੈ ਮੇਰੀ ਧੀ, ਸਿੱਖ ਲੈ ਕੁਝ ਉਦੋਂ। ਨਾ ਕਦੇ ਆਪ ਵੀ ਸਿੱਖ ਲੋ ਕੁਛ, ਸਾਰੀ ਉਮਰ ਦੂਜਿਆਂ ਨੂੰ ਸਿਖਾਉਣ ਚ ਕੱਢਤੀ। ਤੂੰ ਸਿੱਧੀ ਗੱਲ ਨਾ ਕਰੀ ਕਦੇ, ਤੇਰੇ ਕਰਕੇ ਮੈਂ ਜਰਮਨ ਛੱਡ ਦਿੱਤਾ, ਪਰ ਤੂੰ ਆਪਣੀ ਕੀ ਕਢਾਇਆ ਨਾ ਛੱਡੀ। ਆਪਣੇ ਤੋਂ ਅਮੀਰ ਕੁੜੀ ਨਾਲ ਵਿਆਹ ਕਰਨਾ ਹੀ ਨਹੀਂ ਚਾਹੀਦਾ ਜੀ, ਸੁਣਦੀ ਹੀ ਨਹੀਂ। ਮੈਂ ਆਪਣੇ ਪਾਪਾ ਨੂੰ ਅਸਲੀਅਤ ਨਹੀਂ ਦੱਸ ਸਕਦੀ, ਉਹਨਾਂ ਨੇ ਤੁਹਾਨੂੰ ਦੋਨਾਂ ਨੂੰ ਗੋਲੀ ਮਾਰ ਦੇਣੀ ਹੈ। ਦੋਵਾਂ ਨੂੰ ਕਿਹੜੀ ਗੱਲੋਂ? ਗਲਤੀ ਇਹਦੀ, ਮੈਂ ਤੇ ਐਵੇਂ ਹੀ ਵਿੱਚ ਲਪੇਟੇ ਜੀ ਆ ਗਿਆ। ਟੱਪੀ ਜਾਣਾ ਹੈ, ਆਈਡੀਆ ਤਾਂ ਤੇਰਾ ਹੀ ਸੀ ਨਾ, ਯੂਕੇ ਵਾਲੇ ਬਣ ਕੇ ਜਾਓ, ਲੱਗ ਮੂਰੇ ਹੁਣ। ਸੌਰੇ ਜਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਬਾਂਦਰੀ ਕਿਹਨੂੰ ਕਿਹਾ? ਉਹ ਹਰ ਗੱਲ ਨੂੰ ਸੀਰੀਅਸਲੀ ਨਹੀਂ ਲਈਦਾ ਹੁੰਦਾ, ਕਹਾਵਤ ਹੈ, ਆਪਣੇ ਤੇ ਨਹੀਂ ਲਈਦੀ ਹੁੰਦੀ ਗੱਲ। ਲਿਸਨ, ਜੇ ਤੁਸੀਂ ਫਾਲਤੂ ਦੀਆਂ ਗੱਲਾਂ ਕਰਨੀਆਂ ਨੇ ਤਾਂ ਮੇਰੇ ਕੈਨੇਡਾ ਜਾਣ ਤੋਂ ਬਾਅਦ ਕਰਿਓ। ਉਹ ਯਾਰ, ਇੱਕ ਤਾਂ ਤੇਰਾ ਬੁੜਾ ਵੀ ਨਾ, ਡੈਡ ਤੇਰਾ। ਚੱਲ ਨਹੀਂ ਵੇਸ, ਅੱਗੇ ਦੱਸ ਹੁਣ ਕੀ ਬਣੂ? ਬਣਨਾ ਉਹੀ ਆ ਜੋ ਪਹਿਲੇ ਬਣੇ ਸੀ, ਯੂਕੇ ਵਾਲੇ ਬਣੇ ਰਹੋ। ਤੂੰ ਆਪਣੇ ਘਰ ਵਾਲਿਆਂ ਨੂੰ ਨਾਲ ਲੈ ਕੇ ਮੇਰੇ ਘਰ ਰਿਸ਼ਤਾ ਲੈ ਕੇ ਆ ਜਾ, ਮੌਕਾ ਆਉਣ ਤੇ ਆਪਾਂ ਪਾਪਾ ਨੂੰ ਸਾਰੀ ਗੱਲ ਕਲੀਅਰ ਕਰ ਦਾਂਗੇ। ਆਪਣੇ ਘਰਦਿਆਂ ਨੂੰ ਲੈ ਕੇ ਆਵਾਂ ਤੇਰੇ ਘਰੇ? ਲੈ ਦੱਸ। ਹਾਂ, ਜਾਲੀ ਯੂਕੇ ਵਾਲੇ ਬਣਾ ਕੇ। ਉਹ ਇਹ ਨਹੀਂ ਹੋ ਸਕਦਾ, ਇਹ ਹੋ ਹੀ ਨਹੀਂ ਸਕਦਾ। ਕਿਉਂ ਨਹੀਂ ਹੋ ਸਕਦਾ? ਇਹ ਜਾਣਦੀ ਨਹੀਂ ਮੇਰੇ ਡੈਡ ਨੂੰ, ਕੁੱਟ ਕੁੱਟ ਬੱਦਰੀ ਬਣਾ ਦੇਣੀ ਹੈ ਉਹਨੇ, ਕੁਝ ਹੋਰ ਸੋਚੋ। ਠੀਕ ਹੈ, ਮੇਰੇ ਕੋਲ ਤਾਂ ਰਾਹ ਹੈਗਾ ਕੈਨੇਡਾ ਦਾ, ਵੈਸੇ ਮੁੰਡਾ ਵੀ ਬੁਰਾ ਨਹੀਂਗਾ, ਤੂੰ ਕੁਝ ਸੋਚ ਲੈ। ਉਹ ਮੇਰੇ ਘਰਦਿਆਂ ਨੇ ਹਨੇਰੀ ਬੰਨ੍ਹ ਦੇਣੀ ਹੈ ਮੇਰੀ। ਜੁਗਾੜੀ ਤੂੰ ਸੋਚ ਕੁਝ। ਵਾਹ, ਸਾਰੇ ਜੁਗਾੜ ਮੇਰੇ ਕੋਲੋਂ ਹੀ ਕਰਾਈ, ਆਪ ਕੁਝ ਨਾ ਕਰੀ, ਮੈਨੂੰ ਤਾਂ ਗੂਗਲ ਹੀ ਸਮਝ ਰੱਖਿਆ ਜਾ ਰਹੇ ਨੇ, ਸਾਰੀਆਂ ਸਰਚਾਂ ਮੇਰੇ ਤੇ ਹੀ ਮਾਰਦਾ। ਆਹੋ, ਤੇਰਾ ਸਿਸਟਮ ਤਾਂ ਪਹਿਲਾਂ ਹੀ ਹੈਂਗ ਹੋਇਆ ਪਿਆ। ਦੇਖੋ ਇਹ ਜਿਹੜੇ ਪਿਆਰ ਮੁਹੱਬਤ ਹੁੰਦੇ ਨਾ, ਦਿਲਾਂ ਦੇ ਖੇਲ ਹੁੰਦੇ ਨੇ, ਗੱਲਾਂ ਨਾਲ ਥੋੜੀ ਨਿਭਦੇ ਨੇ, ਇਹਦੇ ਚ ਦਿਲ ਰੱਖਣਾ ਪੈਂਦਾ ਹੁੰਦਾ। ਕੁੜੀ ਵੇਖ ਕੇ ਮੈਂ ਡਟ ਕੇ ਖੜੀ ਹੈ, ਤੈਨੂੰ ਡਰਨਾ ਕੰਮ ਬਛੜਿਆ ਪਿਆ ਯਾਰ ਦਾ। ਲੈ, ਡਰਦਾ ਡਰਦਾ ਨਹੀਂ ਮੈਂ ਕਿਸੇ ਤੋਂ, ਇਹ ਤਾਂ ਉਹੀ ਮਾੜਾ ਜਿਹਾ ਡਰ ਚਲਾਉਂਦਾ। ਨਹੀਂ ਡਰਦਾ ਤੇ ਫਿਰ ਕਰ ਜੋ ਕੁੜੀ ਕਹਿੰਦੀ ਹੈ, ਹੈਂ ਗੱਡ ਦੇ ਝੰਡਾ ਪਾ ਦੇ ਰੌਲਾ, ਅਗਲੀ ਵੀ ਆਪਣੇ ਘਰਦਿਆਂ ਨੂੰ ਜਾ। ਨਹੀਂ ਤਾਂ ਭੁੱਲ ਜਾ ਮੈਨੂੰ। ਉਹ ਤੂੰ ਵੀਰੇ ਆਜ ਰੋਟੀ ਖਾ ਲਓ। ਹੁਣ ਮੈਂ ਤੈਨੂੰ ਲਿਖ ਕੇ ਦਵਾਂ, ਨਹੀਂ ਖਾਣੀ,
एक बारी कहता नहीं तो नहीं। रोटी ना खा ला गुस्सा वीरे, जिद ना करो, आ जाओ। तुसी रात भी नहीं खादी। सुनिया नहीं मैं की कह रहा, मगज कपाई ना कर, जा अपना कम कर, भज जा इत्थों। की हो गया, एहो जिहा मूंह क्यों बनाया होया? वीरे नूं रोटी पुछण गई सी चाची जी, कहिंदे मैं नहीं खानी, ते उत्तों मैनूं घूरिया वी। क्यों बई, क्यों नहीं खानी? पता नहीं, ते रात भी नहीं खादी रोटी। हैं, तू मैनूं दस्सिया क्यों नहीं? तबीयत तां ठीक आ उहदी, मैं करदा पता। नहीं जी, रहण दिओ, मैं जाके गल करदी रुपिंदर नाल। हां जी मालको, की बणदा है? मैं ठीक हां, मैं तां कल्ज पूरा माहौल बनाता तेरे हाथ च कि तुसीं आओगे। ਇੱਥੇ ਵੀ ਪੂਰਾ ਮਾਹੌਲ ਸੈੱਟ ਕੀਤਾ ਪਿਆ ਖਲਾਰਾ ਪਾ ਕੇ। ਜੋ ਵੀ ਕਰਨਾ ਹੈ ਜਲਦੀ ਕਰ। ਕਰਦੇ ਤਾਂ ਜੀ ਕਨਫਿਊਜ਼ ਫਿਰਦੇ ਨੇ, ਪਰ ਮੈਂ ਮਨਾ ਲੈਣਾ ਕਿਵੇਂ ਨਾ ਕਿਵੇਂ। ਮਨਾ ਲੈ ਜਲਦੀ, ਨਹੀਂ ਤਾਂ ਮੇਰੀ ਡੋਲੀ ਤੇ ਵਾੜੀ ਪਾਣ ਨੂੰ ਚੱਕਣ ਜੋਗਾ ਹੀ ਰਹਿ ਜਾਏਗਾ। ਓ ਤੂੰ ਘਬਰਾ ਨਾ, ਐ ਨਹੀਂ ਹੋਣ ਦੇਣਾ ਯਾਰਾਂ ਨੇ। ਹੈ ਕੋਈ ਆ ਰਿਹਾ ਮੈਂ ਬੈਕ ਕਾਲ ਕਰ। ਰੁਪਿੰਦਰ, ਰਾਤ ਤਾਂ ਤੂੰ ਕੁਛ ਨਹੀਂ ਖਾਤਾ, ਐ ਨਾ ਕਰ ਪੁੱਤ। ਮੈਨੂੰ ਭੁੱਖ ਨਹੀਂ। ਕੀ ਗੱਲ ਹੈ, ਕੋਈ ਗੁੱਸਾ ਗਿਲਾ ਹੈ ਤਾਂ ਦੱਸ ਨਾ, ਅੱਜ ਤੱਕ ਇਸ ਤੇਰੀ ਕੋਈ ਗੱਲ ਨਹੀਂ ਮੋੜੀ। ਪਰ ਹੁਣ ਮੋੜੋਗੇ? ਹਾਂ ਦੱਸ। ਹਾਂ ਰੂਪ, ਮੰਨ ਗਿਆ ਘਰ ਦੇ ਕਿ ਨਹੀਂ? ਨਹੀਂ, ਮੈਨੂੰ ਪਤਾ ਲੱਗ ਗਿਆ ਇਸ ਘਰ 'ਚ ਮੇਰਾ ਕੋਈ ਮੋਹ ਨਹੀਂ। ਹਾਏ ਮੈਂ ਮਾਰਸ਼ਾ। ਓਏ ਏਦਾਂ ਨਾ ਕਹੋ ਭਰਾਵਾ, ਤੇਰੇ ਗੱਡੇ ਨਾਲ ਹੀ ਮੇਰਾ ਬੱਚਾ ਬੰਨਿਆ। ਤੂੰ ਸਹੀ ਕਹਿ ਰਿਹਾ, ਸਾਨੂੰ ਸਾਰਾ ਕੁਝ ਛੱਡ ਛੜਾ ਕੇ ਨਾ ਸਾਧ ਬਣ ਜਾਣਾ ਚਾਹੀਦਾ। ਨਾ ਪੁੱਤ ਨਾ। ਮੈਂ ਤੈਨੂੰ ਕਦੋਂ ਸਲਾਹ ਦਿੱਤੀ ਹੈ ਸਾਧ ਬਣਨ ਦੀ? ਉਹ ਤੂੰ ਕਹਿ ਤਾਂ ਰਿਹਾ, ਚੱਲ ਕਰਦਾ ਮੈਂ। ਰੁਪਿੰਦਰ, ਆ ਕੀ ਕਹਿ ਰਿਹਾ ਪੁੱਤ ਤੂੰ? ਤੇਰੀ ਕਿਹੜੀ ਗੱਲ ਨਹੀਂ ਮੰਨੀ ਅਸੀਂ ਅੱਜ ਤੱਕ? ਤੂੰ ਮੈਨੂੰ ਦੱਸ, ਮੈਂ ਤੇਰੀ ਗੱਲ ਮੰਨੂ? ਪੱਕਾ? ਤੇਰੀ ਸੌਂ ਪੁੱਤ। ਪਰ ਡੈਡ ਨੇ ਨਹੀਂ ਮੰਨਣਾ। ਫਿਰ ਤੂੰ ਆਪਣੀ ਮੌਮ ਨੂੰ ਨਹੀਂ ਜਾਣਦਾ, ਉਹਨਾਂ ਨੂੰ ਮਨਾਉਣਾ ਮੇਰਾ ਕੰਮ, ਤੂੰ ਬਸ ਮੈਨੂੰ ਗੱਲ ਦੱਸ। ਹਾਂ ਬਾਈ ਸਰਦਾਰਨੀ, ਹੈ ਕਿਵੇਂ ਹੈ ਰੁਪਿੰਦਰ, ਖਾਧਾ ਪੀਤਾ ਹੋਣਾ ਕੁਛ? ਓਏ ਹੈਲੋ, ਮੈਂ ਤੈਨੂੰ ਪੁੱਛ ਰਿਹਾ, ਉਹ ਕੰਨਾਂ ਚ ਰੂਤਾ ਨੀ ਪਸਾ ਲਈ? ਤੂੰ ਤਾਂ ਯੋਗਾ ਕਰਦੀ ਨੀ, ਚੁੱਪ ਕਰਦੀ ਹੁੰਦੀ, ਅੱਜ ਕਿਵੇਂ ਮੌਨ ਤਾਰ ਲਿਆ? ਚੱਲ ਨਾ ਬੋਲ, ਨਹੀਂ ਬੋਲਣਾ ਤਾਂ। ਚੰਨੋ ਬ੍ਰੇਕਫਾਸਟ ਮੈਂ ਤਾਂ ਕਰ ਲਿਆ ਜੀ। ਓਏ ਮੈਂ ਆਪਣੇ ਲਈ ਮੰਗਿਆ। ਤੁਹਾਡੇ ਲਈ ਤਾਂ ਜੀ ਬਣਿਆ ਨੀ ਕਿਸੇ ਦਾ। ਕੀ ਮਤਲਬ? ਚਾਚੀ ਜੀ ਦਾ ਆਰਡਰ ਹੈ ਜੀ, ਵੀ ਘਰ ਵਿੱਚ ਰੋਟੀ ਨਹੀਂ ਬਣੂ ਕਿਸੇ ਦੀ। ਓਏ ਮੈਂ ਕੀ ਸੁਣ ਰਿਹਾ ਮੈਡਮ? ਓਏ ਮੈਂ ਤੇਰੇ ਨਾਲ ਗੱਲ ਕਰ ਰਿਹਾ ਸਰਦਾਰਨੀ, ਇਹ ਕੀ ਹੋ ਰਿਹਾ ਘਰ ਚ? ਭੁੱਖ ਹੜਤਾਲ ਦੇ ਨਾਲ ਨਾਲ ਮੌਨ ਵਰਤ ਵੀ ਹੈ ਚਾਚਾ ਜੀ। ਇਹ ਚੰਨੋ ਕੀ ਕਹਿ ਰਹੀ ਹੈ ਬਈ? ਇਹ ਤਾਂ ਧੱਕਾ ਹੈ ਯਾਰ, ਸ਼ਰੇਆਮ ਬਲੈਕਮੇਲ ਕਰਨ ਵਾਲੀ ਗੱਲ ਹੈ। ਓਏ ਮੈਂ ਪਾਗਲ ਹੋ ਜਾਣਾ, ਮੈਨੂੰ ਕਾਰਨ ਦਾ ਤਾਂ ਪਤਾ ਲੱਗੇ ਇਸ ਘਰੇਲੂ ਅਨਸ਼ਨ ਦਾ। ਓਏ ਹੈਲੋ ਸਰਦਾਰਨੀ ਹੈ? ਓਏ ਵਾਸਤਾ, ਓਏ ਰੱਬ ਦਾ ਮੈਨੂੰ ਹੋਰ ਨਾ ਸਤਾਓ, ਗੱਲ ਦੱਸੋ ਹੈ ਕੀ? ਬਿਨਾਂ ਸ਼ਰਤ ਤੋਂ ਕੋਰੇ ਕਾਗਜ਼ ਤੇ ਦਸਖਤ ਕਰਨਾ ਪੈਣਾ ਹੈ ਤੁਹਾਨੂੰ। ਓਏ ਕੋਰੇ ਕਾਗਜ਼ ਤੇ ਭਾਵੇਂ ਮੈਥੋਂ ਪੰਜਾ ਲਵਾ ਲਾ। ਖੇੜੀ ਵਾਲੇ ਢਿੱਲੋ ਸਾਹਿਬ ਦੀ ਕੁੜੀ ਦਿਸ਼ਾ ਨਾਲ ਵਿਆਹ ਕਰਾਉਣਾ ਹੈ ਰੁਪਿੰਦਰ ਦਾ। ਓ ਜੀ ਦੀ, ਮੈਂ ਫੋਨ ਤੇ ਲਾਪਾ ਕੀਤੀ ਸੀ, ਉਹੀ ਹੈ ਰੁਪਿੰਦਰ ਉਸ ਕੁੜੀ ਨੂੰ ਚਾਹੁੰਦਾ ਹੈ ਤੇ ਕੁੜੀ ਵਾਲੇ ਰਿਸ਼ਤਾ ਕਰਨ ਨੂੰ ਤਿਆਰ ਵੀ ਹੋ ਗਏ ਨੇ। ਤੇ ਚੱਲੋ ਫਿਰ ਜਨ ਲੈ ਕੇ, ਮੈਂ ਕਦੋਂ ਨਾ ਆਖੀਏ। ਪਰ ਉਹਦੇ ਲਈ ਨਾ ਆਪਾਂ ਦੋਨਾਂ ਨੂੰ ਯੂਕੇ ਵਾਲੇ ਬਣਨਾ ਪੈਣਾ। ਯੂਕੇ ਵਾਲੇ? ਹਾਂ। ਉਹ ਕਿਵੇਂ ਬਣੀ ਦੇ? ਉਹ ਕੀ ਹੈ ਨਾ ਜੀ, ਰੁਪਿੰਦਰ ਉੱਥੇ ਯੂਕੇ ਵਾਲਾ ਮੁੰਡਾ ਬਣ ਕੇ ਉਹਨਾਂ ਨੂੰ ਮਿਲ ਕੇ ਆਇਆ, ਇਸ ਲਈ ਸਾਨੂੰ ਵੀ ਇਹ ਡਰਾਮਾ ਆਪਣੇ ਮੁੰਡੇ ਲਈ ਕਰਨਾ ਪੈਣਾ। ਤੇਰਾ ਦਿਮਾਗ ਤਾਂ ਠੀਕ ਹੈ, ਮੈਥੋਂ ਨਹੀਂ ਹੋਣਾ ਜਾਂ ਕੁਛ। ਠੀਕ ਹੈ ਫਿਰ, ਧਰਨਾ ਜਾਰੀ ਹੈ। ਇਹ ਰੁਪਿੰਦਰ ਕਿੱਥੇ ਹੈ? ਓਏ ਰੁਪਿੰਦਰ! ਓ ਜੀ, ਤੁਹਾਨੂੰ ਮੇਰੀ ਸੌਂ ਇੰਜ ਮੁੰਡੇ ਨੂੰ ਕੁਛ ਕਿਹਾ? ਰੁਪਿੰਦਰ, ਇਹ ਕੀ ਸੁਣ ਰਿਹਾ ਮੈਂ? ਬਹੁਤ ਅਫਸੋਸ ਹੋਇਆ, ਤੂੰ ਮੇਰੇ ਕੋਲ ਗੱਲ ਕੋਈ ਆਪਣੇ ਡੈਡ ਕੋਲੋਂ? ਇੱਕ ਵਾਰ ਤਾਂ ਗੱਲ ਕਰਦਾ ਮੇਰੇ ਨਾਲ,
नाले ए तू किवें सोच लिया कि मैं तेरे नाल नहीं खड़ूंगा। सॉरी डैड, लव यू डैड। दिल नहीं छड़ीदा हुंदा, दिलों जेड़ा पंजाब नूं लाइटली लैंदा ना, हुण इहनूं दसांगे यूके आले बण के की भाव विकदी है। खड़ी की कर दी है पड़ी मान से खिच तैयारी। यस यस ऑलराइट ऑलराइट। ओ नहीं यार ये नहीं ठीक। ओ मैडम आ केड़े यब नु पढ़ाता यार मेनू। सरदार साहब जरा सिंसियरली याद करो। ओ याद ही तक करी जाने कदों दे। आ गया या नाइस नाइस। जट तो कर दू वट। चलो हुन मेरा भी सुन लो। हां ओ किद्दा मैं नूत पंजाब तो ल्याणी सी। हां नहीं नहीं मंगौनी सी। मंगौनी है अने इवन सी। हां किद्दा मैं नूत पंजाब तो ही मंगदी सी। ए मंगदी आ दे हुंदे बाहर ले। ले हुन मैथों भी सुन। हां ओ किद्दा जिया जिदा अगे नी डाउन करने ही पेंदे है। आ गया पकड़ च हुन नी आपा लई दे। आ गया दी तेरी इस तरह पहली बार हुंदी देखी जिदा। हां ले मेनू भी बोलना आ गया जिदा। इतना टाइम हो गया फेसबुक पे सेकंड प्राइम मुंडे भी पहुंच गए। वे मुंडे ओ आ लो प्रसाद। आज संगरांद है। वाहेगुरु साडा देसियां दा देसी महीना चढ़िया आज। ए भी तां देसी ही ने कड़ा बलैती आ। ਅਸੀਂ ਤਾਂ ਮੁਣੀ ਵੀਰੇ ਤੇ ਤੋਂ ਹੈਲਪ ਲੈਣੀ ਹੈ। ਤੂੰ ਸ਼ਰੇ ਆਵੇਂ ਦੱਸੀ ਜੰਨਾ। ਨਹੀਂ ਸੰਗਰਾਂਦ ਤਾਂ ਜੇ ਹੈਗੀ ਹੈ ਫਿਰ ਗੁਰਦੁਆਰੇ ਜਾ ਕੇ ਸਪੀਕਰ 'ਚ ਹੀ ਬੋਲਿਆ। ਭਾਈ ਨਗਰ ਖੇੜੇ ਨੂੰ ਬੇਨਤੀ ਕੀਤੀ ਜਾਂਦੀ ਹੈ ਦੋ ਨਕਲੀ ਯੂਕੇ ਵਾਲੇ ਪਿੰਡ 'ਚ ਫਿਰਦੇ ਆ, ਕੁੰਡੇ ਜਿੰਦੇ ਲਾ ਲਓ। ਦਲੀਪ ਸਿੰਘ ਦੀ ਕੁੜੀ ਨੂੰ ਖਤਰਾ। ਤੂੰ ਤਾਂ ਦਿਲ ਨੂੰ ਲਾ ਗਿਆ, ਮੈਂ ਤਾਂ ਚੌੜ ਕਰਦਾ ਸੀ ਯਾਰ। ਤੇਰੀ ਚੌੜ 'ਚ ਸਾਡਾ ਝੁੱਗਾ ਚੌੜ ਹੋ ਜਾਣਾ, ਟਕਿਆ ਰਹਿ। ਰੂ ਭਾਈ ਮੈਨੂੰ ਤਾਂ ਤੇਰੇ ਵਾਲੀ ਕਹਾਣੀ ਨਾ ਧੀਦੋ ਰਾਂਝੇ ਦੀ ਕਹਾਣੀ ਨੂੰ ਵੀ ਖੁੰਝੇ ਲਾਓ। ਲੈ ਕਿੱਦਾਂ ਬੈਠ ਬੈਠ ਗੱਲਾਂ ਖਾਦਾ ਆ। ਧੀਦੋ ਰਾਂਝੇ ਤਾਂ ਕਿੱਦਾਂ ਮੈਨਸਾਂ ਦੇ ਮਗਰ ਫੈਰ ਫੋੜ ਕੇ ਕਿਤੇ ਸਾਧ ਵੱਲ ਨੂੰ ਹੋਤ ਰਹੇ ਸੀ, ਅਸੀਂ ਤਾਂ ਕਿੱਦਾਂ ਵਿਆਹ ਕੇ ਲੈ ਕੇ ਜਾਣੀ ਆ ਕਿੱਦਾਂ। ਹਾਂ ਚਿੰਤਾ ਨਾ ਕਰੋ, ਗੁਰੂ ਦਾ ਪ੍ਰਸ਼ਾਦ ਮਿਲ ਤਾਂ ਗਿਆ, ਹੁਣ ਤਾਂ ਬਾਜੇ ਵਾਲਿਆਂ ਨੂੰ ਸਾਈ ਬਣਾਓ ਬਸ। ਕਦ ਬੁਲਾਈਏ ਘਰਦਿਆਂ ਨੂੰ? ਨੇ ਕੰਮ ਚ ਦੇਰ ਕਾਹਦੀ, ਹੱਥ ਨੂੰ ਹੀ ਜਾਣਾ। ਆਹ ਬਣੀ ਨਾ ਗੱਲ। ਨਾ ਨਾ ਹੱਥ ਨੂੰ ਕਾਹਨੂੰ, ਹੁਣੇ ਜਾ ਆਇਆ। ਹੱਥ ਨੂੰ ਸਹੁਰਿਆ ਤੂੰ ਜਾਣ ਜੋਗਾ ਨਹੀਂ ਰਹਿੰਦਾ। ਬਾਲਾ ਬੇਤੀ ਹੋ ਗਿਆ ਮੇਰਾ। ਕੀ ਨਾਂ ਹੈ ਬੀਬਾ ਦਾ ਜੀ? ਗੁਰਦਿਸ਼ਾ। ਗੁਰੂਦਿਸ਼ਾ, ਨਾਈਸ ਨੇਮ ਯਾ, ਜਿੱਦਾ ਕਿ ਬਹੁਤ ਹੀ ਰੇਅਰ ਨਾਂ ਰੱਖਿਆ ਹੈ ਧੀ ਰਾਣੀ ਦਾ। ਓ ਯਾ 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 ਯਾ, ਜਿੱਦਾ ਦਾ ਨਾਂ ਆ ਓਦਾਂ ਦੀ ਸੂਰਤ ਸੀਰਤ ਆ ਤੁਹਾਡੀ ਬੇਟੀ ਦੀ। ਹੁਣ ਤਾਂ ਤੁਹਾਡੀ ਹੋਈ ਬੇਟੀ ਹੈ ਜੀ, ਸਾਡੇ ਕੋਲ ਤਾਂ ਇਹ ਹੁਣ ਗੈਸਟ ਬਣ ਕੇ ਆਇਆ ਕਰੂ। ਸਾਡੇ ਵੀ ਨਹੀਂ ਭਾਵਾਂ ਦੂਜੇ ਦਿਨ ਗੇੜਾ ਮਾਰਿਆ ਕਰੇ, ਅਸੀਂ ਕਿਹੜੇ ਸਹੁਰੇ ਵਾਂਗੂ ਰੱਖਣੀ ਹੈ। ਯੂਸੀ ਯੂਸੀ ਬੋਲਦਾ ਹੈ ਨਾ 30 ਸਾਲ ਪਹਿਲਾਂ ਵਾਂਗ ਹੀ। ਯੂ ਨੋ ਮੈਂ ਮੇਰੀ ਵਾਈਫ ਨੂੰ ਕਿਹਾ ਸੀ ਕਿ ਮੈਂ ਪੰਜਾਬ 'ਚ ਦੇਸੀ ਬੋਲਣ ਦੀ ਟ੍ਰਾਈ ਕਰਾਂਗਾ, ਪਰ ਮੈਂ ਕਿਹਾ ਸੀ ਨਹੀਂ ਬੋਲ ਸਕੋਗੇ, ਭੁੱਲ ਗਏ ਹੋਗੇ। ਕਿੱਥੇ ਭੁੱਲਿਆ ਡਾਲ, ਕਿੱਥੇ ਭੁੱਲਿਆ। ਹੇ ਡੈਡ ਯੂ ਸਪੀਕ ਸੋ ਵੈਲ, ਕਿਦਾਂ ਲਾਈਕ ਇਟ ਨਾਈਸ ਯਾ। ਮੈਂ ਤਾਂ ਆਪ ਹੁਣ ਅੰਕਲ ਕੋਲੋਂ ਦੇਸੀ ਬੋਲਣ ਦੀ ਕਿਦਾਂ ਕੋਚਿੰਗ ਲੈਣੀ ਆ। ਚਲੋ ਜੀ ਇਹ ਗੱਲਾਂ ਤਾਂ ਸਾਰੀ ਉਮਰ ਹੁੰਦੀਆਂ ਰਹਿਣੀਆਂ ਨੇ, ਹੁਣ ਆਪਾਂ ਇਹ ਦੇਖੀਏ ਵੀ ਮੰਗਣੀ ਕਰਦੀ ਰੱਖਣੇ ਤੇ ਵਿਆਹ ਕਰਦਾ ਕਿਉਂ ਜੀ। ਵਿਚੋਲਾ ਤਾਂ ਵਿਹਲਾ ਹੋਣ ਨੂੰ ਫਿਰਦਾ, ਸਾਨੂੰ ਤਾਂ ਜਿਵੇਂ ਭੈਣ ਜੀ ਹੋਰੀ ਕਹਿਣਗੇ ਮਨਜ਼ੂਰ ਹੈ ਜੀ। ਦੇਖੋ ਜਿੱਦਾਂ ਅਸੀਂ ਨਾ ਸ਼ੋਅ ਆਫ 'ਚ ਬਿਲਕੁਲ ਬਿਲੀਵ ਨਹੀਂ ਕਰਦੇ, ਅਸੀਂ ਬੇਟੀ ਨੂੰ ਨਾ ਜਿੱਦਾਂ ਲਾਈਕ ਚੁੰਨੀ ਚੜਾ ਕੇ ਲੈ ਜਾਵਾਂਗੇ, ਨੋ ਫਾਲਤੂ ਮਨੀ ਵੇਸਟ ਕਰਦਾ ਜਿੱਦਾਂ। ਤੇ ਨਾ ਹੀ ਕੋਈ ਗਿਫਟ ਲੈਣਾ ਆ, ਉਹ ਅੱਜ ਕੱਲ ਕੀ ਪੰਜਾਬ 'ਚ ਰਿਵਾਜ ਆ, ਬੈਠ ਗਿਆ ਕੀ ਆਂਦੇ ਆ ਉਹਨੂੰ, ਦਾਜੇ ਜੀ। ਯਾ ਯਾ ਯਾ, ਨੋ ਦਾਜ ਨੋ ਦਹੇ, ਓਨਲੀ ਬੇਟੀ। ਮਤਲਬ ਵੀ ਵਿਚੋਲੇ ਨੂੰ ਵੀ ਛਾਂਪ ਨਹੀਂ ਪਊਗੀ? ਲੈ ਕਿੱਦਾਂ ਕਹਿੰਦੇ ਆ ਨਾ, ਚੋਰ ਨਾਲੋਂ ਪੰਡ ਕਾਲੀ ਆ, ਤੈਨੂੰ ਕਿੱਦਾਂ ਪਹਿਲਾਂ ਸੱਗੀ ਫੁੱਲ ਕਢਾ ਦੇਵਾਂਗੇ। ਹੋਰ ਕੁੜੀਆਂ ਲਈ ਹੁੰਦਾ ਡੀਜੇ, ਹੁਣ ਨਾ ਕਹਦੀ ਵੀ ਸੇਮ ਹੀ ਆ। ਕਿੱਦਾਂ ਭਰਾਵਾ ਤੂੰ ਕਹਿੰਦਾ ਏ, ਉਦਾਂ ਠੀਕ ਆ, ਤੇਰੀ ਕੰਟਰੀ ਆ। ਵੇਖੋ ਜੀ ਤਾਜ ਦਹੇਜ ਵਾਲੀ ਗੱਲ ਨਾ ਕਰਿਓ ਜਿੱਦਾਂ। ਖੁਸ਼ ਕੀਤਾ ਗਰੇਵਾਲ ਸਾਹਿਬ, ਇਹ ਹੈ ਜੀ ਬਾਹਰ ਲਿਆਂਦੀ ਸੋਚ, ਇਸੇ ਕਰਕੇ ਮੈਂ ਆਪਣੀ ਧੀ ਦਾ ਵਿਆਹ ਬਾਹਰ ਕਰਨਾ ਚਾਹੁੰਦਾ।
मैं तो कहना है फिर कमिंग संडे नु आपा सारा कुछ किदा फाइनल कर लेनी है किदा किंदी तू की कहंदी है जिने बड़े फैसला करेंगे किंद्रो में अपने डैडी नु दस देगी हो ऑलराइट या किदा संडे फाइनल कर लेने है यप या बड़ा काला होया या किदा हैं वड्या च नहीं बोलीदा हुंदा पुत्तर पर ऑलराइट या हां जी फिर संडे नु होने जी दीदा तुम्हारे को हैं सत वचन जी ਢਿੱਲੋਂ ਸਾਹਿਬ ਹੀਰ ਆਈ ਬਟ ਦੱਸੋ ਤਾਂ ਸਹੀ ਹੋਇਆ ਕੀ ਹੈ ਦੇਖੋ ਜੀ ਮੈਂ ਜਾਣਦਾ ਤੁਸੀਂ ਅੱਛੇ ਲੋਕ ਹੋ ਪਰ ਮੈਂ ਕਿਤੇ ਹੋਰ ਹਾਂ ਕਰ ਦਿੱਤੀ ਹੈ ਉਹ ਮੁੰਡਾ ਵੀ ਤਾਂ NRI ਹੈ ਡਸ ਨਾਟ ਗੁੱਡ ਲੁੱਕ ਢਿੱਲੋਂ ਸਾਹਿਬ ਪਤਾ ਮੈਂ ਲੋਟਸ ਆਫ ਕੁੜੀਆਂ ਵਿੱਚੋਂ ਇੱਕ ਵੀ ਕੁੜੀ ਨਹੀਂ ਦੇਖੀ ਬਿਕੋਜ਼ ਮੀ ਵੈਰੀ ਮੱਚ ਲੁੱਕ ਔਨ ਯੂ ਢਿੱਲੋਂ ਸਾਹਿਬ ਮੈਂ ਤਾਂ ਹੋਰ ਗੱਲ ਨਹੀਂ ਹੋ ਰਹੀ ਪਲੀਜ਼ ਟਾਕ ਟੂ ਲਵਲੀ ਗੱਲ ਕਰੇ ਤਾਂ ਮੁੱਕਰ ਗਿਆ ਢਿੱਲੋਂ ਸਾਹਿਬ ਕੀ ਹੋਇਆ ਦੇਖੋ ਲਵਲੀ ਜੀ ਅਸੀਂ ਤੁਹਾਨੂੰ ਕੋਈ ਹਾਂ ਤਾਂ ਕੀਤੀ ਨਹੀਂ ਸੀ दिशा दा फेस फेसबुक ते देखना बंद कर दे चंगा जी सत श्री अकाल हेलो हेलो कट गया हाय ओ रब्बा पता नहीं केड़ा बह गया साडे जोड़ा च आई नो बैड लक ता हुन गुड करके हटू सामी तकड़ी है सब मैं तेरे चक्करा च ना कमच पईया जे तू मेरा मनी उस कसीनो फेस ना कीता होता ता ताकि की ता फिर की गा तू इंग्लैंड दी महारानी नाल कुर्सी डाके बैठे होना सी कर दिया गल्ला पिछली छड हुन गा देख सॉरी डार्लिंग मैं गुस्से नाल थोड़ी किया सी नाले आपा दुनिया ते टेंशन लैण नहीं टेंशन देण आया कर दे कुछ बरी वी नॉट यस एक तो प्लीज अपनी अंग्रेजी मेरे तना चाड़िया कर ओ सॉरी मैं भूल गया सी तू तो मेरे घर दे घर वाली है कदे कदे तो सीरियस हो जाए कर ऑल द टाइम कॉमेडी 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 है कमली कहंदी सीरियस हो जा कर ओए आपा थोड़ी सीरियस होना है सीरियस तो लोका नु करना है तू तो ब्याह तो पहले ही किदा मेरा ATM कार्ड खाली करता है ब्याह तो बाद तो इन्हें मेरे क्रेडिट कार्ड भी रगड़ देने हैं तू तो हुने हाथ खड़े कर गया असली शॉपिंग तो मैं यूके जाके करनी है ये सारे बिल आपे पे करी जांदी है मेनू ढिल्ली नहीं करन देंदी पॉकेट फिक्र ना करो ब्याह तो बाद कैंची थोड़े पॉकेट पे चलनी है अच्छा मेनू नहीं सी किदा पर ब्याह दे विच इदा पापड़ भी लेने पिंदे हां मीन एक मिनट एक मिनट एक मिनट ब्याह तो ढिल्ली पापड़ है ओके वेट एक ड्रेस में होल लेके अमेरिका सॉरी गाइस इफ आई वाज नॉट रॉन्ग दैट गर्ल टिल्लो दी कुड़ी नहीं एक कुड़ी की तो पागल ही है ये की तो शुरू तो पागल सी की तो होना होई है जानू तो पता होना तेरी पुरानी जान हां ओए एता होई है मिंटू पर छड परा हुन सानू की लेना एक मिनट एक मिनट आ जेड़ा सरदार है ए ओही नहीं बाय बाय इंडिया वाला वैसे तो किदा मैं टूने टामने ते यकीन किदा करदा हां ओही है ਮੈਨੂੰ ਲੱਗਦਾ ਦਿਸ਼ਾ ਦਾ ਰਿਸ਼ਤਾ ਨਾ ਇੰਨੇ ਹੀ ਕਰਾਇਆ ਹੋਣਾ ਆ ਜਿਹੜਾ ਨਾਲ ਤੁਰਿਆ ਫਿਰਦਾ ਜੈਂਕੀ ਜਾਂ ਮੁੰਡਾ ਇਹਦੇ ਨਾਲ ਹੀ ਕਰਾਇਆ ਹੋਣਾ ਤਾਂ ਕਿਦ ਲੱਗਦਾ ਹੈ ਮੈਨੂੰ ਤਵੀਤ ਕਰਾ ਕੇ ਦੇਣਾ ਪੈਣਾ ਹੀ ਹੈ ਕਿਦਾਂ ਮਿੰਟੂ ਮੁੰਡਾ ਤਾਂ ਕੈਂਟ ਹੈ ਬੜੀ ਛੇਤੀ ਨੀਤ ਫਿੱਟੀ ਤੇਰੀ ਮੈਂ ਤਾਂ ਉਂਝ ਕਹਿ ਰਹੀ ਸੀ ਸਾਨੂੰ ਯਾਰ ਇਹਨਾਂ ਗੱਲਾਂ 'ਚ ਕਿਤੇ ਸਮਝ ਹੀ ਨਹੀਂ ਹੈ ਇਹ ਸਰਦਾਰ ਲੋਟਸ ਆਫ ਦੰਦੀਆਂ ਕਿਉਂ ਕੱਢ ਰਿਹਾ ਹੈ ਵਾਟ ਆਈ ਵਾਸ ਨਾਟ ਅੰਡਰਸਟੈਂਡ ਯੂ ਕੈਨ ਬੰਮ ਕਿਉਂ ਬੋਲ ਰਿਹਾ ਆਈ ਨੋ ਮਿੰਟੂ ਇਸ ਵਾਰੇ ਤਾਂ ਮੈਂ ਸੋਚਿਆ ਹੀ ਨਹੀਂ ਫਿਰ ਸੋਚ ਇਹਨੂੰ ਜਦ ਤੱਕ ਜੇ ਹੁਣ ਵਿਆਹ ਨਹੀਂ ਨਾ ਹੋ ਜਾਂਦਾ ਮੈਂ ਤੇ ਕਿਦਾਂ ਹੁਣ ਯੂਕੇ ਵਾਲੇ ਆਂ ਆਈ ਥੌਟ ਦੇ ਆਰ ਆ ਐਲੀਫੈਂਟੀ ਐਲੀਫੈਂਟੀ ਫਾਰ ਈਟਿੰਗ ਹੋਰ ਫਾਰ ਚੀਟਿੰਗ ਹੋਰ ਹਾਂ ਮਤਲਬ ਗੇਮ ਲੱਗਦਾ ਉੱਪਰ ਵਾਲੇ ਨੇ ਗੇਮ ਦੁਬਾਰੇ ਆਪਣੇ ਹੱਥਾਂ ਵਿੱਚ ਦੇ ਦਿੱਤਾ ਹੁਣ ਫਿਰ ਖੇਡਾਂਗੇ ਚੱਲ ਹਾਂ ਸ਼ੀ ਇਜ਼ देयर ਨਾਓ ਲੁੱਕ ਐਟ ਹਰ ਉਹਦੇ ਵੱਲ ਕੀ ਦੇਖੀ ਨਹੀਂ ਹੈ ਜਸਟ ਫੋਰਗੋਟ ਹਿਮ ਰਿਮੈਂਬਰ ਮੀ I am permanent. Chal, just follow me. Oh, hello, chal hona. Ki soch rahe ho Disha ji? Koi tension hai? Tension hi tension hai. Kinni der lako ke rakhange sach nu? Le, jadon tenu theek lagya ja ke dass dein apne ghar deyan nu. Main tenu kya na? Main nahi dassna. Tu dassna hai ya tere ghar deyan ne? हेलो की गल आज बड़ी काली अलामा लेन दी किद्या की मतलब कलगिया लालियां सेरे बन ले किदे तू है कौन जिने जाना सी बेउन
But you boys entered with jolly IDs. Yeah, to gal karta teri problem ki hai. Lots of clavery chaddo nakli UK wale ho. Eh meri gal Rupinder Garewal nu vi samjha di. Gilna wale nu. Main kida tere na gal. Hello. Time waste na kar Diljit Jagadi. Came to me at the spot of Mitran da tapa. Hello. ਅੱਜ ਨਵਾਂ ਸਿਆਪਾ ਕਿਹੜਾ ਪੈ ਗਿਆ ਵਿੱਚ ਯਾਰ। ਹੈਲੋ। ਹਾਂ ਰੂਪ, ਆਪਣੀ ਕੀਤੀ ਕਰਾਈ ਖੂਹ ਚ ਪੈ ਚੱਲੀ ਸਾਰੀ। ਉਹ ਕੀ ਹੋ ਗਿਆ, ਧੂਆਂ ਕਿਉਂ ਛੱਡੀ ਜਾਂਦਾ? ਬਸ ਕਬਾੜਾ ਹੋ ਗਿਆ ਆਪਣਾ, ਵਿਆਹਾਂ ਤੋਂ ਪਹਿਲਾਂ ਹੀ ਤਲਾਕ ਹੋ ਜਾਣੀ। ਦਿਮਾਗ ਠੀਕ ਹੈ ਤੇਰਾ? ਮੇਰਾ ਠੀਕ ਹੈ, ਪਰ ਕਿਸੇ ਪਤੰਦਰ ਦਾ ਸੈੱਟ ਕਰਨ ਵਾਲਾ ਹੋਇਆ। ਤੂੰ ਇਦਾਂ ਕਰ, ਫਟਾਫਟ ਮੇਰੇ ਕੋਲ ਆ ਜਾ, ਬਸ ਉੱਡ ਕੇ ਆ ਜਾ। ਓਕੇ ਮੈਂ ਆਉਂਦਾ। ਬੈਲ ਤਾਂ ਵੱਜ ਰਹੀ, ਉਹਦਾ ਹੀ ਆ ਗਿਆ ਫਿਰ ਚੱਕ। ਹਾਂ ਬਈ। ਹੈਲੋ, ਸਾਹਮਣੇ ਦੇਖ। ਉਹ ਕਿੱਥੇ ਆ ਤੂੰ? ਇਨ ਦੀ ਫਰੰਟ ਆਫ ਯੂ ਇਨ ਦਾ ਟੇਬਲ ਟੀ ਡਰਿੰਕਿੰਗ। ਪੋ ਬਈ ਪੋ, ਪੋ ਤਾਂ ਨਹੀਂ ਬੈਠਾ? ਫੁੱਲ ਗਿਆ ਲੱਗਦਾ। Yes, yes. बैठो। सही पछाण रहे हो सरदार साहब, ना जे पहला डील कर लेंदे चंगे ना रहंदे। तू चाहना की है? ढिलों की कुड़ी नू वाइफ टाइप बनाना। मैं गाटा ला देना तेरा। ना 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 ना। 302 बन जू मर्जू पुत बगाना। मैं हुणे फोन करके ढिलों नाल गल कर लेंदा। Who are you in the truth of life? एक मिंट। ਪਹਿਲਾਂ ਇਹਦਾ ਸਾਨੂੰ ਬੁਲਾਇਆ ਕਿਉਂ ਹੈ? ਡੀਲ ਕਰਨੀ ਚਾਹੁੰਦਾ, ਉਹ ਵੀ ਸਿਰਫ 1 ਕਰੋੜ ਦੇ ਵਿੱਚ। ਨਹੀਂ ਤਾਂ ਮੈਂ ਰੌਣਕਾਂ ਲਾ ਦੇਣੀਆਂ ਨੇ ਸ਼ੁਭ ਆਨੰਦ ਕਾਰਜ ਤੇ ਜਾ ਕੇ। ਕਿਵੇਂ ਕਰੀਏ? ਕਰਨਾ ਕੀ, ਦੇ ਦਿੰਦੇ 1 ਕਰੋੜ ਰੁਪਈਆ, ਇੰਨਾ ਕੁ ਤਾਂ ਬਣਦਾ ਉਹਦਾ ਅਗਲੇ ਦਾ। ਕੈਸ਼ ਪਏ ਤੇਰੇ ਕੋਲ? ਹੈਗੇ ਮੇਰੇ ਕੋਲ, ਆਫਿਸ ਪਏ। ਡੀਲ ਡਨ ਮਿੱਤਰਾ, ਪਰ ਇਹਦੇ ਵਾਸਤੇ ਮੇਰੇ ਆਫਿਸ ਚੱਲਣਾ ਪੈਣਾ ਕਿਉਂਕਿ ਪੈਸੇ ਉੱਥੇ ਪਏ ਆ। ਡੋਂਟ ਆਈ ਮਾਈਂਡ, ਕਿਤੇ ਵੀ ਲੈ ਚੱਲੋ। Full money, full deal. So sweet of you. Levi, karti teri payment. Doli turant takar gini chali. Oh, Peer ji, main ta kidding kar reha si ga. Mainu pata hai, tusi bhi kidding kar rahe ho na. 1 crore, hai? Oh, crore rupiya vadh lagda, Peer ji. Ta lakh de do. Hun, hazaaran di gal karde, tusi bhi change nahi lagde na, Peer ji. Bada basharam aadmi yaar. Peer ji, gal suno. Chahe di mainu 2005 to pehla na note de do. ਮੈਂ ਉਹ ਵੀ ਚਲਾ ਲੂੰਗਾ। ਹੋਰ ਦੱਸੋ, ਮੈਂ ਕੀ ਡਿਸਕਾਊਂਟ ਦੇਵਾਂ? ਹੋਰ ਲੱਸੀ ਚੱਲ ਰੱਸੀ ਦਾ ਪੁੱਠੇ ਹੱਥ ਹੀ ਮਾਰਾਂ ਮੈਂ ਤੇਰੇ ਬੰਦ ਤੇ। ਓ ਫਿਟੇ ਮੂੰਹ ਨਾਲਿਆ ਕਰੋ, ਕਿਤੇ ਬਿਸ਼ਰਮਾ ਕਿੰਨੀ। ਓ ਕੱਪੜੇ ਕਿੱਧਰ ਵੀਰ ਜੀ? ਗੱਲ ਤਾਂ ਹੈਲੋ ਵੀਰ ਜੀ, ਮੇਰੇ ਕੱਪੜੇ ਤਾਂ। ਓਏ ਬਕਵਾਸ ਨਾ ਕਰ, ਸਾਰੇ ਨੂੰ ਮਿਲਿਆ, ਥੋੜੇ ਜਿਹਾ ਰੱਖ ਲੈ। ਓ ਮੈਂ ਕੱਪੜੇ ਤਾਂ ਉਹ ਵਿਚਾਰਾ ਕਿੱਦਾਂ ਪਾਣੀ ਤਾਂ ਉਹ ਹੁੰਦਾ ਹੋਣਾ ਹੈ ਕਿਹੜਾ ਉੱਥੇ ਬੰਨਿਆ ਹੈ ਆਪਾਂ। ਪਤੰਦਰ ਕਿੱਦੇ ਸਾਡੇ ਨਾਲ ਸਿੰਘ ਫਸਾਉਂਦਾ ਸੀ। ਦੇਖੋ ਜੀ, ਵਿਆਹ ਹੋਵਨ ਤੇ ਇੰਜ ਹੋਵਨ, ਨਾ ਹੀ ਕੋਈ ਰੌਲਾ ਰੱਪਾ ਹੋਵੇ ਤੇ ਨਾ ਹੀ ਕੋਈ ਬਹੁਤਾ ਕੱਠ ਹੋਵੇ। ਚਾਵਲਾ ਸਾਹਿਬ, ਇੰਡੀਆ 'ਚ ਤੁਸੀਂ ਕਿਸ ਕਿਸ ਨੂੰ ਸਮਝਾਓਗੇ? ਇੱਥੇ ਤਾਂ ਸੋਸੇਬਾਜ਼ੀ ਇਜ਼ ਇਕੁਅਲ ਟੂ ਮੈਰਿਜ। ਐਕਸਕਿਊਜ਼ ਮੀ ਢਿੱਲੋਂ ਸਾਹਿਬ, ਲੇਟ ਕਾਹਨੂੰ ਕਰਨਾ ਆ? ਜੇ ਤੁਸੀਂ ਠੀਕ ਸਮਝੋ ਮੇਰੇ ਵਾਲੀ ਵੀ ਧੂੜਾਂ ਪੱਟੀ ਜਾਂਦੀ ਅੱਜ। ਹੈਲੋ ਹੈਲੋ, ਇੰਨੀ ਲੰਬੀ ਹੈਲੋ
ਲੱਗਦਾ ਕੰਮ ਬਣ ਗਿਆ ਹੈ ਨਾ ਉਹ ਮੇਰੀ ਗੇਮ ਨੀਅਰ ਟੂ ਐਂਡ ਹੈ ਕੰਮ ਕਰ ਲਈ ਮੈਨੂੰ ਡੀਜੇ ਨੇ ਆਪਣੇ ਆਫਿਸ ਬੰਦ ਰੱਖਿਆ ਛੇਤੀਆ ਓ ਮਾਈ ਗੋਡ ਡੋਨਟ ਵੇਟ ਮੈਂ ਹੁਣੇ ਓਕੇ ਡੋਨਟ ਵੇਟ ਹਾਂ ਠੀਕ ਹੈ ਇੱਕ ਗੱਲ ਸੁਣ ਕੱਪੜੇ ਨਾਲ ਚੱਕ ਕੇ ਲੈ ਗਿਆ ਹੀ ਤੇ ਮੇਰਾ ਹੈਲੋ ਹੈਲੋ ਕੱਟ ਗਿਆ ਇੱਕ ਤਾਂ ਜਨਾਨੀਆਂ ਪੂਰੀ ਗੱਲ ਵੀ ਨਹੀਂ ਸੁਣਦੀਆਂ ਉਹ ਚਾਹੀਦੀ ਘੱਟ ਗੱਲਾਂ ਮਰ ਜਾਣ ਕੰਮ ਦੀ ਗੱਲ ਨਹੀਂ ਸੁਣਨੀ ਬਸ बेटा जी आज जिदा के रिंग सेरेमनी शुरू करिए हाँ जी ए मुंदरी नी पुत सारी उम्र ले जूड़ पै चले एक मिनट एडीबी की गाड़ी है केस में उसने तो क्या है मी मायसेल्फ इन फ्रंट ऑफ यू ओए आ केड़ा जेड़ा मुंह जवानी फिरता है हु इज दिस ये कौन है मंगता जी कड्डो नु बाहर ते लो साहब कट्टो कट तुस्ता ना कहो ट्रेस मी विद केयर मी मिंटू एनआरआई फ्रॉम कनाडा ओ तू हुलिया की बनाया ओए कच्चा पागे तुरी फिरदा ब्याह च शर्म नहीं आंदी तेनू ए लॉर्ड्स ऑफ मड़ाल इना दोना ने बनाया दैट वाज सिटिंग ऑन चेयर्स मैं सच कह रहा ढिलो साहब ये मैरिज कैंसिल करो ओ तू हुंदा कौन है ओए मैरिज कैंसिल कराउन वाला थोड़े नाल धोखा होया ढिलो साहब ए मुंडे ही उक्के शुक्के तो नहीं हैगे अच्छा तेरे कजन नाल ब्याह नहीं कीता इस करके तुसी ये सरकते आ गए ए दोने एनआरआई नहीं देसी ने वन मोमेंट किदे तेरा नाम इंद्रपाल सिंह नहीं है यस साईं बास मतलब हैगा किदे तू दल्ले पिंड दा नहीं है आहो हैगा नहीं नहीं तुसी किदे दोनों आपस च हस्बैंड वाइफ नहीं है हां हैगे 100% आ लो गल गुवारी टपे यूके सवा जाना इन्होंने तू खुद फ्रॉड है दूजे नु बदनाम करदा ए तेरा जवाई गिल्लां दा रुपिंदर सिंह गरेवाल है ते जिहड़ा डीजे बनया फिरदा ए दलजीत सिंह जुगाड़ी ਜਿਹੜਾ ਜੀਰਕਪੁਰ ਦੀ ਗੰਦੀ ਜੀ ਬੀਹੀ ਦੇ ਵਿੱਚ ਬਾਏ ਬਾਏ ਇੰਡੀਆ ਨਾਮ ਦੀ ਕੰਪਨੀ ਚਲਾਉਂਦਾ ਹੈ ਜੀ ਹਾਂ ਤੇ ਸਾਰਾ ਡਰਾਮਾ ਨਾ ਇਹਨਾਂ ਦਾ ਹੀ ਰਚਿਆ ਹੋਇਆ ਤੇ ਮੈਂ ਦੱਸਾਂ ਨਾਲ ਮਾਂ ਪਿਓ ਵੀ ਰਲੇ ਹੋਏ ਨੇ ਗਰੇਵਾਲ ਸਾਹਿਬ ਚੁੱਪ ਕਿਉਂ ਮੂੰਹ ਬੰਦ ਕਰੋ ਇਹਨਾਂ ਬਦਮਾਸ਼ਾਂ ਦਾ ਬੋਲੋ ਹੁਣ ਗਰੇਵਾਲ ਸਾਹਿਬ ਕਿੱਦਾਂ ਜੂਕੀ ਵਾਲਿਆਂ ਦੇ ਦੰਦਲ ਪੈ ਗਈ ਹੁਣ ਵੇਖੋ ਢਿੱਲੋ ਸਾਹਿਬ ਗੱਲੇ ਐ ਹਾਂ ਤਾਂ ਅਸੀਂ ਗੱਲਾਂ ਦੇ ਇੱਕ ਮਿੰਟ ਤੁਸੀਂ ਉਹੀ ਗੱਲਾਂ ਤੋਂ ਗਰੇਵਾਲ ਨਹੀਂ ਨਾ ਜਿਹਨੇ ਮੈਨੂੰ ਇੱਕ ਵਾਰੀ ਫੋਨ ਕੀਤਾ ਸੀ ਸਾਡੀ ਕੁੜੀ ਲਈ ਹਾਂ ਸਾਵਾਂ ਹੀ ਆ ਮੈਂ ਤੈਨੂੰ ਜਵਾਬ ਦਿੱਤਾ ਸੀ ਕੋਰਾ ਬਈ ਮੁੜ ਕੇ ਮੈਨੂੰ ਫੋਨ ਨਾ ਕਰੀ ਪਰ ਤੂੰ ਇੰਨਾ ਘਟਿਆ ਨਿਕਲਿਆ ਸਿੱਧਾ ਜੰਨ ਲੈ ਕੇ ਆ ਗਿਆ ਲਾਣਾ ਤਾਂ ਤੇਰੇ ਤੇ ਸ਼ਰਮ ਆਉਣੀ ਚਾਹੀਦੀ ਤੈਨੂੰ ਸ਼ਰਮ ਓਏ ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਹੈ ਜਿਹਨੂੰ ਸਾਰੇ ਪੰਜਾਬ ਚ ਕੋਈ ਮੁੰਡਾ ਹੀ ਨਹੀਂ ਲੱਭਿਆ ਆਪਦੀ ਕੁੜੀ ਨੂੰ ਮੇਰੀ ਕੁੜੀ ਐ ਮੈਂ ਜਿੱਥੇ ਮਰਜ਼ੀ ਵਿਆਹਾਂ ਤੂੰ ਕੌਣ ਹੁੰਨੇ ਬੋਲਣ ਵਾਲਾ ਓਏ ਮੈਂ ਹੁੰਨਾ ਉਸ ਮੁੰਡੇ ਦਾ ਪਿਓ ਜਿਹੜਾ ਤੇਰੀ ਕੁੜੀ ਨੂੰ ਪਿਆਰ ਕਰਦਾ ਇਹਦਾ ਮਤਲਬ ਝੂਠ ਬੋਲ ਕੇ ਪਖੰਡ ਰਚ ਕੇ ਵਿਆਹ ਕਰਵਾ ਲੋ ਓ ਤੂੰ ਕੋਈ ਹੋਰ ਰਾਹ ਛੱਡੇ ਹੀ ਨਹੀਂ ਇਹਨਾਂ ਲਈ ਗਲਤੀ ਮੇਰੀ ਅੰਕਲ ਮੇਰੇ ਮਮ ਡੈਡ ਨੂੰ ਕੁਝ ਨਾ ਕਹੋ ਮੈਂ ਹੀ ਇਹਨਾਂ ਨੂੰ ਮਜਬੂਰ ਕੀਤਾ ਸੀ ਢਿੱਲੋਂ ਸਾਹਿਬ ਚਾਹੀਦੀਆਂ ਤਾਂ ਬੱਚਿਆਂ ਦੀਆਂ ਖੁਸ਼ੀਆਂ ਹੀ ਨੇ ਨਾ ਕੀ ਫਰਕ ਪੈਂਦਾ ਹੈ ਸ਼ਾਬਾਸ਼ ਇਹਦਾ ਮਤਲਬ ਸਾਰੇ ਰਲ ਕੇ ਮੈਨੂੰ ਬੇਵਕੂ ਬਣਾ ਰਹੇ ਸੀ ਮੇਰੀ ਕੁੜੀ ਨੂੰ ਵੀ ਧੋਖੇ ਚ ਰੱਖਿਆ ਨਹੀਂ ਪਾਪਾ ਮੈਨੂੰ ਸਭ ਪਤਾ ਸੀ ਮੈਂ ਕਈ ਵਾਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਪਰ ਹਿੰਮਤ ਨਹੀਂ ਕਰ ਸਕੀ ਥੋੜੀ ਤਜ਼ੀਦ ਸੀ ਨਾ ਮੈਨੂੰ ਬਾਹਰ ਵਿਆਹੁੰਦੀ ਮੈਂ ਤੈਨੂੰ ਕਿਸੇ ਬਾਹਰਲੇ ਨਾਲ ਵਿਆਹ ਲਈ ਜ਼ਬਰਦਸਤੀ ਤਾਂ ਨਹੀਂ ਕੀਤੀ ਨਾ ਹਮੇਸ਼ਾ ਤੇਰੀ ਰਾਏ ਪੁੱਛੀ ਹੈ ਮੈਂ ਚਾਹ ਕੇ ਵੀ ਤੁਹਾਨੂੰ ਦੱਸ ਨਾ ਸਕੀ ਸੋਚਿਆ ਤਾਂ ਅਸੀਂ ਮੌਕਾ ਆਉਣ ਤੇ ਤੁਹਾਨੂੰ ਦੱਸ ਦਿਆਂਗੇ ਪਰ ਅਸੀਂ ਡਰਦੇ ਹੀ ਰਹਿ ਗਏ ਹਮੇਸ਼ਾ ਆਪਣੀ ਕੀਤੀ ਹੈ ਕਦੇ ਤਾਂ ਦੂਜਿਆਂ ਦੀ ਵੀ ਮੰਨ ਲਿਆ ਕਰੋ ਬੋਲੇ ਸਭ ਦੇ ਲਈਆਂ ਸਫਾਈਆਂ ਨਾ ਜੇ ਦਿਸ਼ੋ ਮੈਨੂੰ ਦੱਸ ਦਿੰਦੀ ਬਈ ਮੁੰਡਾ ਮੈਨੂੰ ਪਸੰਦ ਹੈ ਮੈਂ ਕਿਹੜਾ ਮਨਾ ਕਰ ਦੇਣਾ ਸੀ ਮਤਲਬ ਤੇਰੀ ਹਾਂ ਹੈ ਹੁਣ वाह ओए ढिल्लो बाहर जान पिछे इन्ना कमला हो गया कि अपने वेड़े दियां खुशियां नहीं मान सकया कदे भूल ही गया
कि इत्थे भी एक दुनिया वसदी है। की समझिए, हाँ है कि ना है? ओ हुण लिख के दवां तैनू पा भई मुंदरियां। ਦਾਰਾ ਐਵੇਂ ਨਾਰਾਜ਼ ਹੋਇਆ ਖੜਾ ਹੈ, ਜੱਫੀ ਤਾਂ ਪਾਲਾ ਇੱਕ ਕਿਹਦੇ ਨਾਲ? ਯੂਕੇ ਵਾਲੇ ਨਾਲ ਕਿ ਗਿਲ ਵਾਲੇ ਨਾਲ? ਉਹ ਯੂਕੇ ਵਾਲੀ ਤਾਂ ਜਿੱਦਾਂ ਹੈਲੂ ਹੀ ਕਰਦੇ ਹੁੰਦੇ ਆ, ਜੱਫੀ ਤਾਂ ਹੁਣ ਗਿੱਲਾਂ ਵਾਲੇ ਨਾਲ ਹੀ ਪਾਉਣੀ ਪੈਣੀ ਹੈ। ਆ ਜਾ। ਹੈਲੋ ਯਾ ਓਕੇ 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 ਪੁਰਸ ਦਾ ਫੋਨ ਸੀ ਪਗਵਾੜੇ ਤੋਂ ਹੁਣੇ ਕੁੜੀ ਦੀ ਦੱਸ ਪਈ ਆ। ਬਹੁਤ ਮੋਟੀ ਸਾਮੀ ਹੈ। ਵੇਅਰ ਦਰ ਇਜ਼ ਅ ਟੀ। ਸਮਝੋ ਗੱਲ ਬਣ ਗਈ। ਕੀ? ਜਿੱਥੇ ਚਾਹ ਉੱਥੇ ਰਾਹ। ਅੰਗਰੇਜ਼ੀ ਵੀ ਨਹੀਂ ਆਉਂਦੀ ਘਟੀਆ ਲੋਕਾਂ ਨੂੰ। ਕੀ ਕੋ ਤੁਹਾਨੂੰ ਮਤਲਬ ਹੋ ਰਹੀ ਹੈ? ਕੁਛ ਨਹੀਂ ਵੀਰ ਜੀ, ਮੈਂ ਕਿਹਾ ਉੱਪਰੋਂ ਸ਼ਗਨ ਪੈਣ ਲੱਗੇ, ਇੱਕ ਵਾਰੀ ਜਾ ਕੇ ਦੇਖ ਕੇ ਆਉਂਗੇ ਵੀ 100-100 ਦੇ ਟੁੱਟੇ ਹੈਗੇ ਉਹਨਾਂ ਕੋਲੇ। ਠੀਕ ਜੀ, ਮੈਂ ਤਾਂ ਮਿਲਖਾ ਸਿੰਘ ਬਣ ਲੱਗਿਆ, ਜੇ ਤੇ ਤੂੰ ਪੀਟੀ ਊਸ਼ਾ ਬਣ ਹੁੰਦਾ ਤਾਂ ਬਣ ਲੈ। ਆ ਜਾ ਭੱਜ ਲੈ। ਮੇਰਾ ਸਪੌਂਜਰ ਦਾ ਦਿਲ ਨਾ ਕਿਦਾਂ ਤੇਰੀ ਕਾਟਨ ਵਰਗੀ ਉਂਗਲ ਦੇ ਵਿੱਚ ਰਿੰਗ ਪਾਉਣਾ ਮੰਗਦਾ ਆ। ਫੇਰ ਭਵੇਂ ਦੱਸ ਚ ਪਾਰੇ ਬੰਬੀ ਤੇ ਬੰਬੀ ਵੇਖੀ। ਮਤਲਬ ਅਸੀਂ ਯੂਕੇ ਜਾ ਰਹੇ ਹਾਂ? ਹਾਂਜੀ। ਕਿੱਦਾਂ ਹੁਣ ਤਾਂ ਯੂਕੇ ਦੇ ਮੁੰਡਿਆਂ ਦਾ ਯੂਕੇ ਜਾਣਾ ਬਣਦਾ ਆ, ਕੀ ਕਹਿੰਦੇ ਆ?